मेरे नाल एक पर्सनल एक्सपीरियंस होया 2005 6 मैं सादी खुराक दे रहा था कबूतर नूं। उस दौर च मेरा एक माइंड सैट सी, मैं कहना था कि काली मिर्च वगैरह जहर है, कबूतर नूं जाया कर दी। एक सोच सी ना, इन्ना इंसान नूं नहीं एक्सपीरियंस हुंदा, असी इस्तेमाल नहीं सी करदे काली मिर्च। हालांकि मैं अज सोचना कि काली मिर्च तो बगैर कबूतरबाजी कोई नहीं। मैं सादी खुराक दे गया, जो बाजियां दे विच दो चार दिन रह गए ना, तो ठंडा भी दुनिया का कोई ठंडा नहीं सी मैं दे रहा, सिर्फ सादे बदम बदम कोई जरूरत तो ज्यादा दे रहा था मैं। कबूतर मेरे उड़न उड़ के इस तरह लगे जो भिजे ने, बिल्कुल ही स्लो पर मरन लग पे और खराब हो गए कबूतर। मैं बड़ा परेशान हो गया कि मैं इन्होंने कोई ठंडा भी नहीं दिता, कोई ऐसी चीज भी नहीं दी, सादी खुराक दे रहा, तो थोड़े बहुत दो चार दाने वड्डी इलाची दे पाना, कबूतर मेरे यहाँ की हो गया मैनू समझ नहीं आया। फिर एक बड़े एक्सपीरियंस सी, बड़े सीनियर उस्ताद सन, उन्होंने मशवरा किया, एडवाइस है कि ठंडे तो परहेज करन। असल ना मैं एक गल की समझ नहीं आती, किसी भी चीज़ के पिछले कोई लॉजिक होंगे, कोई ना कोई गल होंगी ना पिछले कोई रीज़न होंगे। पुराने उस्ताद जो ना सीनियर, तुम कभी किसी पुराने उस्ताद को सवाल करो तो तुम दसन भी पुराने उस्ताद एक काम करते सन कि जो गर्मी ज़्यादा पैंती सी ना, कबूतर शार्ट होने लग पैंदे सी, उतों कि यार उन्हें एक दो दो चढ़न लग पैंदे, गर्मी ज़्यादा हो गई, कोई खराबी हो रही है, वो ठंडे कर देंगे सन। इसलिए कि सुबह ही बहन ठंडा कबूतर बुलंदी नहीं करेगा, चमक तक कद तक रहेगा, नस आएगा जी, जरा सेका लगेगा आके बहिएगा जल्दी 9-10 बजे बहिएगा, वो टाइम तोड़न वास्ते ठंडा करते। अब मैं दोस्तों ने एक बड़ी मजेदार गल दसन लगा, अगर दोस्त थोड़ा जहाँ नोट करना, यह हड्डी है यह जोड़ है, अगर हड्डी जोड़ इस तरह टक्कर देने ना गैप घट है वह खराबी है। हड्डी इस तरह उपर आईए जोड़ है, हड्डी ना उपर इस तरह आई है, गैप घट भी जाए कोई मसला नहीं, शाम तक ही उड़ेगा। सारी दोबारा दसना, यह हड्डी खत्म हुई कबूतर की, यह जोड़ है, देखो सामने टक्कर से, अगर यदा गैप घट है खराब है कबूतर, एक उंगल तो घट है, एक उंगल तो इन्ना घट है खराब है। हाँ यह गैप घट जाए जोड़ ऐसे टक्कर की वजह इस तरह उपर आई दुम की तरफ, फिर वो ठीक है, फिर वो ठीक है। हाँ उनकी की वजह की लॉजिक, पता क्या लॉजिक भी समझाओ ना सानू, लॉजिक तुम बाद चो दसांगे कि चीज़ को तंग करेगा, बैठ के पानी नहीं जल्दी चलाएगा, रोक लेगा पानी। अच्छा उनके पॉइंटा का भी किरदार है, सब गड्डी का किरदार है, बिल्कुल अमल दखल है जे तुसी जिंदगी च अगर कोई बंदा जो उड़ान ना लेना तो यह चीज़ जमा ले, वाजिया फर्क है, जो सख्त और फ्लाइट हड्डी का कबूतर होगा ना वो बैठ के पानी रोक लेगा, सीधा नहीं होगा जल्दी 2-3 घंटे, वो निस्बत गोल हड्डी का कबूतर जो होंगे फिर थोड़ा मुलायम होंगे वो जल्दी पानी चलाता, फिर गोल हड्डी का कबूतर प्रवास से प्रवास रहता डेली उड़ाओ नागे तो उड़ाओ ना नहीं करेगा हूँ। लेकिन इन्हें चाहना एक चीज़ जरूर है, मैं हूँ बड़ी मज़ेदार और जिम्मेदारी गल कर लगा, मुलायम कबूतर होगा ना चार तरह की हड्डियाँ उड़न गई है, एक नवी गल है। लेकिन एक फर्क है, फर्क जरूर है, जिहड़ा गोल हड्डी का कबूतर होएगा ना वह कबूतर तुहानू जिहड़ा प्रवास से प्रवास देगा, पिछे नहीं आएगा, फ्लैट हड्डी का कबूतर मुलायम होगा, प्रवास एक देगा शाम तक, लेकिन अगो लम्मे पाइएगा। कबूतर नू 2-3 चीज़ा ने, हाली असीं जदों इंज कबूतर नू फड़ के देखदे आ ना इस तरह करके, हाली उहदी अख नहीं देखदे, कुछ लोग देखते कहते घर शायद खाली अख देखी, वो गर्दन की लचक, हाँ सिर के उत्ते जो अभी हथ रखने हैड के उत्ते इस तरह हैड के उत्ते उंगल ले आती है वाली, वो वेना भी मूव कर दें थले, वेना मूव कर दें, तुम इतों तुम जज कर सकते हो कि कितना अकलमंद कबूतर है, जो अकलमंद कबूतर अपनी अख को वाइब्रेट करेगा मुतहरक अख का कबूतर होगा वो वेना भी थले हरकत करनगी है फिंगर के थले, वह हैड जोड़ा वो हैड दिया वेना मूव कर। अच्छा असलाम वालेकुम जी नाजन, की हाल चाल है तमाम दोस्तों का, मैं थोड़ा सज्जन मित्र अरबाज सादिक, अज असी मौजूद हाँ बहुत ही खूबसूरत बहुत ही नफीस परसनैलिटी को उस्ताद इमरान बकर मंडी वाले, जो कि माशाला ग्रेट और लैजेंड प्लेयर ने, परख के हवाले ना मेरे हिसाब न सब तो पहले इंटरनेट पर या यूट्यूब पर या पूरे सोशल मीडिया से अपना पटारा खोलने वाले उस्ताद मोहतरम सन, और परख के हवाले ने बहुत जी तलीम वंटी बांटी और बड़े लोगों ने इन्हों की तलीम तो फायदा चुकिया, जो कि मैं समझना कि एक शौक की खिदमत इन्होंने की है। कबूतर इन्हों को माशाला बहुत आउटस्टैंडिंग ने, प्लेयर बहुत व्डे है माशाला, पूरे लाहौर ना मुकाबला जात इन्हें लगते हैं और पूरे लाहौर ना हार जित सिलसिलाकार चलते रहे हैं, लाहौर चैंपियन भी रह चुके हैं जेठ विसाख जेठ दे नहीं विसाख दे और वन डे चैंपियन भी रह चुके हैं माशाला। कबूतर की इन्हों की अपनी ब्रीड्स हैगी ने पूरे लाहौर के रेंदे हुए शौक करते हुए, किसी लोगों ने इन्हों कबूतर इसलिए नहीं मिलते कि ज़्यादातर लाहौरी जोड़े शौकीन ने वो जाते हैं गोल्डन टैटी वाले पास,
लेकिन इस घर च थोड़ा ट्रेंड डिफरेंट है। जोंसरे कबूतरों को ज़्यादा तरजीह दी जाती है और एक हैरानकुन चीज़ भी है। फिर असी परख के हवाले ना भी कोई नवे गल्लां करांगे, नवे तजर्बात पुछांगे उस्ताद होना तो कबूतरों का शौक भी करवावांगे तो इंशाल्लाह तुहानूं बड़ा मज़ा आएगा तो बड़ा कुछ सीखने मिलेगा। तो चलिए हम उस्ताद नाल तक गुफ्तगू सिलसिला शुरू करिए। अस्सलाम वालेकुम साहब जी। वालेकुम अस्सलाम व रहमतुल्लाह। साहब मोहतरम की हाल चाल है जी? अल्लाह का फजल शुक्र, अल्लाह का अल्हम्दुलिल्लाह। कैसी कबूतरबाजी रही है सीजन की जी? अल्हम्दुलिल्लाह बड़ी बेहतरीन, शुक्र अल्लाह का। देखो कोशिश इंसान को करनी चाहिए कि हर इंसान जरा कबूतरबाजी करता ना उड़ान वाली, वो ख्वाहिश यही होंगी है कि असं अच्छे कबूतर उड़ा के दिखाइए, दुनिया उन्होंने पसंद करे, लाइक करे। ये इंसान सारी मेहनत करता, जदोजहद करता। बाकी उड़ान का मकसद नहीं होंगे कि असं किसी नीचा दिखाइए या हार के असं किसी हरा के अगले असं कमतर समझिए या अल्लाह माफ करे। असी सारे कबूतरबाजी जी साड़ी कम्यूनिटी है ना, असं एक दूसरे के दोस्त भी हाँ, भाई भी हाँ। मुखालफतबाजी अपनी जगह पर, अच्छे मुखालफ होने अच्छा शौक होंगे तो इसलिए अपने हरीफों की इज्जत करनी, उन्होंने रिस्पैक्ट करनी चाहिए सानू, बल्कि उन्होंने ज़्यादा रिस्पैक्ट है। अच्छे हरीफ होने तो अच्छा शौक होंगे तो बाकी हार जीत पार्ट ऑफ गेम है। बड़ी दफ़ा हरे भी हैं, जितते भी हैं, लेकिन कोशिश करी थी साफ सुथरा और बेहतरीन शौक करके दिखाइए, जिद कोई बदमजगी ना पैदा हो, कोई तुहाडे ते एलीगेशन ला ना लाए, कोई तुहाडी तरफ उंगली ना उठाए। सही, यानी अच्छा शौक होवे और प्यार मुहब्बत का शौक होवे, यानी जिद ਤੁਹਾਨੂੰ ਤੁਹਾਡੇ ਮੁਹੱਲ ਵੀ ਰਿਸਪੈਕਟ ਦੇਣ ਅਤੇ ਉਹਦੇ ਵਿੱਚ ਕੋਸ਼ਿਸ਼ ਇਹੀ ਕਰੀਦੀ ਕਿ ਯਾਰ ਅੱਛਾ ਸ਼ੋਅ ਕਰਕੇ ਦਿਖਾਈਏ ਔਰ ਪਿਆਰ ਮੁਹੱਬਤ ਦੇ ਨਾਲ ਮਾਮਲਾ ਤਾਂ ਉਹਨੂੰ ਅੱਛਾ ਹਿਲਾ ਕੇ ਇਨਸਾਨ ਆਪਣਾ ਰੱਖਿਆ, ਆਪਣੇ ਮੁਹਾਲਫਾਂ ਨਾਲ ਵੀ, ਦੋਸਤਾਂ ਨਾਲ ਵੀ। ਬਾਕੀ ਇਨਸਾਨ ਦੇ ਕਮੀਆਂ ਕੁਤਾਹੀਆਂ ਇਨਸਾਨ ਕੋਲ ਹੋ ਜਾਂਦੀਆਂ। ਸਹੀ ਗੱਲ ਹੈ। ਅਤੇ ਕੋਸ਼ਿਸ਼ ਤਾਂ ਇਹੀ ਕਰੀਦੀ ਕਿ ਅੱਛਾ ਸ਼ੋਅ ਕਰਕੇ ਦਿਖਾਈਏ। ਬਾਕੀ ਅਲਹਮਦੁਲਿਲਾ ਇੱਕ ਅੱਲਾਹ ਦਾ ਬੜਾ ਫਜ਼ਲ ਰਿਹਾ ਹਮੇਸ਼ਾ ਹੀ, ਕਿ ਪਿਛਲੇ 15-16 ਸਾਲ ਤੋਂ ਮੈਂ ਜਿਉਂਦਾ ਰੈਗੂਲਰ ਜੇਟ ਉਡਾਉਣ ਲੱਗਾ ਨਾ, ਮੇਰਾ ਕਹਿ ਲਓ ਕਿ 85% ਜਾਂ 90% ਰਿਜ਼ਲਟ ਹਰ ਸਾਲ ਰਿਹਾ। ਵਾਹ। ਬਿਲ ਫਰਜ਼ ਅਗਰ ਮੇਰੀ 50 ਕਰਾਂ ਦਾ ਬਾਜ਼ੀ ਲੱਗੀ ਤਾਂ 45-46-47 ਪਲੱਸ ਘਰ ਮੈਂ ਜਿੱਤੀ ਲੈਂਦਾ। ਮੈਕਸੀਮਮ ਜਾਂ ਤੁਸੀਂ ਕਹਿ ਰਹੇ 90% ਜਿੱਤੇ ਹੀ, 90% ਜਿਹੜਾ ਨਾ ਉਹ ਵਿਨਿੰਗ ਦਿੰਦਾ। ਵਾਹ। ਅਤੇ ਬਾਕੀ ਹਾਰੀ ਦਾ ਵੀ ਹੈ, ਬੜੇ ਬੜੇ ਯਾਨੀ ਬੜੀ ਜਿਹੜੀਆਂ ਕੁਛ ਛੱਤਾਂ ਬੜੀਆਂ ਟੱਫ ਨੇ, ਉਹ ਅੱਛਾ ਉਹਨਾਂ ਦਾ ਰਿਜ਼ਲਟ ਆਉਂਦਾ। ਉਹਨਾਂ ਦੇ ਨਾਲ ਇਹ ਖੁਆਹਿਸ਼ ਹੁੰਦੀ ਸਾਨੂੰ ਵੀ ਜਿੱਤਣ ਦੀ ਕਿ ਯਾਰ ਇਹਨਾਂ ਨੂੰ ਜਿੱਤੀਏ, ਕਿਉਂਕਿ ਟਾਰਗੇਟ ਹੁੰਦਾ। ਅਤੇ ਬੜੀਆਂ ਬੜੀਆਂ ਅੱਛੀਆਂ ਸਿੱਤਾਂ ਨੇ ਜਿਹੜੀਆਂ ਬੜੀਆਂ ਤੁਹਾਨੂੰ ਜਿਹੜਾ ਨਾ ਹਾਰਡ ਟਾਈਮ ਦਿੰਦੀਆਂ, ਬੜਾ ਟਫ ਮੁਕਾਬਲਾ ਕਰਦੀਆਂ ਨੇ ਅਤੇ ਪਰ ਫਿਰ ਨਾਲ ਨਾਲ ਸਿਲਸਿਲੇ ਚੱਲਦੇ ਰਹਿੰਦੇ ਨੇ। ਠੀਕ ਹੋ। ਅੱਛਾ ਉਸਾਦ ਮੋਹਤਮ, ਸਭ ਤੋਂ ਪਹਿਲੇ ਸਾਨੂੰ ਦੱਸੋ ਕਿ ਸਭ ਤੋਂ ਜ਼ਿਆਦਾ ਟਫ ਟਾਈਮ ਅੱਜ ਤੀਕਰ ਕਿਹੜੇ ਛੱਤ ਨੇ ਤੁਹਾਨੂੰ ਦਿੱਤਾ? ਦੇਖੋ ਜੀ ਬੜੀਆਂ ਸਿੱਤਾਂ ਨੇ, ਲੇਕਿਨ ਸਰੇ ਫੈਰੀਸਤ ਅਗਰ ਮੈਂ ਕਹਾਂ ਤਾਂ ਮੱਤ ਮਾਰੇ। ਅੱਛਾ। ਹਾਂ, ਉਹਨਾਂ ਦਾ 99% ਅੱਛਾ ਰਿਜ਼ਲਟ ਆਉਂਦਾ, ਬਹੁਤ ਅੱਛਾ ਰਿਜ਼ਲਟ ਆਉਂਦਾ, ਅੱਛੇ ਉਡਾਉਂਦੇ ਨੇ। 76 ਸਾਹਿਬ ਜਿਹੜੇ ਉਹਨਾਂ ਦੇ ਸਾਰ ਨੇ ਨਾ, ਬੜਾ ਅੱਛਾ ਕਬੂਤਰ ਉਡਾਉਂਦੇ ਨੇ, ਅੱਛੇ ਕਬੂਤਰ। ਕੁਛ ਉਹਨਾਂ ਦੀ ਲੱਕ ਵੀ ਬੜੀ ਹੈ। ਬੜੀ ਦਫ਼ਾ ਐਸਾ ਹੋਇਆ ਕਿ ਅਸੀਂ ਜਿੱਤਣ ਪੁਜੀਸ਼ਨ 'ਚ ਆ ਕੇ ਫਿਰ ਉਹਨਾਂ ਕੋਲ ਲੂਜ਼ ਕਰ ਜਾਂਦੇ ਰਹੇ ਹਾਂ ਬਾਜ਼ੀ। ਅੱਛਾ ਉਹਨਾਂ ਦਾ ਯਾਨੀ ਹੈ। ਬਾਕੀ ਹੋਰ ਵੀ ਬੜੀਆਂ ਸਿੱਤਾਂ ਨੇ, ਉਸਤਾਦ ਰਾਣਾ ਅਸਮਤ ਅਲੀ ਕਪੂਰ ਸਾਹਿਬ ਨੇ, ਇਸੇ ਤਰ੍ਹਾਂ ਹੋਰ ਬੜੇ ਖਿਲਾੜੀ ਨੇ ਯਾਨੀ ਅੱਛੇ ਜਿਹੜੇ ਉਡਾਉਂਦੇ ਨੇ। ਅਤੇ ਲੇਕਿਨ ਸਰੇ ਫਿਰ ਇਸ ਜਿਹੜੇ ਸਾਨੂੰ ਸਭ ਤੋਂ ਜ਼ਿਆਦਾ ਟੱਫ ਟਾਈਮ ਦਿੰਦੇ ਨੇ ਉਹ ਮੱਤ ਮਾਰੇ ਸਾਹਿਬ। ਮੱਤ ਮਾਰੇ ਦੀ ਛੱਤ। ਵਾਹ। ਅੱਛਾ ਉਸਤਾਦ ਜੀ, ਥੋੜ੍ਹਾ ਜਿਹਾ ਪਰਖ ਨੂੰ ਨਾ ਟਟੋਲਾਂਗੇ, ਜ਼ਿਆਦਾ ਡਿਟੇਲ 'ਚ ਨਹੀਂ ਜਾਵਾਂਗੇ ਕਿਉਂਕਿ ਬਹੁਤ ਦਫ਼ਾ ਇਹ ਗੱਲ ਕਰ ਚੁੱਕੇ ਹਾਂ। ਅਸੀਂ ਥੋੜ੍ਹੇ ਹੋਰ ਨਵੇਂ ਟੌਪਿਕ ਛੇੜਾਂਗੇ। ਕਬੂਤਰ ਦੀ ਨੋਕ ਦੇ ਬਾਰੇ ਕਿਹਾ ਜਾਂਦਾ, ਮੋਮੀ ਨੋਕਾਂ ਵਾਲੇ ਕਬੂਤਰ, ਕੱਚੇ ਕਬੂਤਰ ਨੇ, ਇਹ ਵੀਕ ਕਬੂਤਰ ਨੇ ਕੰਪੇਅਰ ਟੂ ਪੱਕੀਆਂ ਨੋਕਾਂ, ਲਾਲ ਨੋਕਾਂ, ਸੋਰੀ ਬਲੈਕ ਨੋਕਾਂ ਵਾਲੇ। ਤੁਹਾਡੇ ਮੁਸ਼ਾਹਿਦੇ 'ਚ ਕੀ ਆਇਆ, ਪੱਕੀ ਨੋਕ ਵਾਕਈ ਜਿਹੜੀ ਕਾਲੀ ਨੋਕ ਕਿਹਾ ਜਾਂਦਾ ਪੱਕੀ ਨੋਕ, ਉਹ ਵਾਕਈ ਅੱਛਾ ਉੱਡਦੀ ਹੈ ਜਾਂ ਦੂਸਰਾ ਵੀ ਦੂਸਰੀ ਨੋਕ ਵੀ ਕੰਮ ਕਰਦੀ? ਜੀ ਅਰਜ਼ ਹੈਗੀ ਇਸ ਤਰ੍ਹਾਂ ਕਿ ਦੇਖੋ ਨੋਕ ਦਾ ਨਾ ਉੱਡਣ ਦਾ ਤਲਕ ਨਹੀਂ ਹੈਗਾ, ਵਾਪਸੀ ਦੇ ਨਾਲ ਜਿਹੜਾ ਤਲਕ ਹੈ ਨਾ, ਤੁਸੀਂ ਇਹ ਕਹਿ ਸਕਦੇ ਹੋ ਕਿ ਮੋਸਟਲੀ ਜਿਹੜੀ ਨੋਕ ਜ਼ਿਆਦਾ ਉੱਡਦੀ ਹੈ ਉਹ ਬਲੈਕ ਹੀ ਹੈ, ਇਹਦੇ ਕੋਈ ਸ਼ੱਕ ਵਾਲੀ ਗੱਲ ਨਹੀਂ। ਲੇਕਿਨ ਇਹ ਨਹੀਂ ਤੁਸੀਂ ਕਹਿ ਸਕਦੇ ਬਾਕੀ ਨਹੀਂ ਉੱਡਦੀਆਂ। ਅਗਰ ਬਲੈਕ ਨੋਕ ਦੇ 10 ਕਬੂਤਰ ਉੱਡਦੇ ਨੇ ਨਾ, ਕਿਉਂਕਿ ਉਹਨਾਂ ਦੀ ਤਾਦਾਦ ਜ਼ਿਆਦਾ, ਕੁਆਂਟਿਟੀ ਬਲੈਕ ਨੋਕ ਵਾਲੇ ਕਬੂਤਰਾਂ 'ਚ ਜ਼ਿਆਦਾ, ਇਸ ਲਈ ਜ਼ਿਆਦਾ ਫਰੰਟ ਵੀ ਉਹੀ ਲੱਗਦੇ ਨੇ। ਉਸ ਤੋਂ ਇਲਾਵਾ ਹਰ ਨੋਕ ਦਾ ਕਬੂਤਰ ਅਸੀਂ ਉੱਡਦਾ ਦੇਖਿਆ। ਮਸਲਨ ਮਿਸਾਲ ਦੇ ਤੌਰ 'ਤੇ ਮੇਰੇ ਕੋਲ ਖੁਦ ਅਲਫ ਨੋਕੇ ਕਬੂਤਰ, ਜਿਹਨੂੰ ਅਸੀਂ ਕਹਿੰਦੇ ਨਾ ਮੋਮੀ ਨੋਕ ਹੀ ਆ ਜਾਂਦੀ, ਅਲਫ ਨੋਕੇ ਯਾਨੀ ਵਾਈਡ ਨੋਕ ਹਲਕੀ ਜਿਹੀ ਉੱਤੇ ਅਤੇ ਉਹ ਕਾਲੀ ਲਾਈਨ ਆਉਂਦੀ, ਅਸੀਂ ਇਹਨੂੰ ਅਲਫ ਨੋਕੇ ਕਹਿੰਦੇ ਹਾਂ। ਸਹੀ। ਉਹ ਅਲਫ ਨੋਕੇ ਕਬੂਤਰ ਮੈਂ ਜੇਡ 'ਚ ਖੁਦ ਸ਼ਾਮ ਤੱਕ ਯਾਨੀ 7 ਵਜੇ ਤੱਕ ਵੀ ਬਿਠਾਏ ਨੇ। ਇਸ ਤੋਂ ਇਲਾਵਾ ਸਲੇਟੀ ਕਬੂਤਰ ਨੇ, ਉਹਨਾਂ ਦੇ ਵਿੱਚ ਗ੍ਰੇ ਨੋਕ ਨਿਕਲਦੀ ਹੈ, ਉਹ ਵੀ ਸ਼ਾਮ ਤੱਕ ਉੱਡੇ ਨੇ। ਲਾਖੇ ਕਬੂਤਰ ਨੇ, ਉਹਨਾਂ ਦੇ ਵਿੱਚ ਰੈੱਡ ਨੋਕ ਆ ਜਾਂਦੀ ਹੈ ਹਲਕੀ ਜੀ, ਲਾਲੀ ਮਾਇਲ, ਉਹ ਗੁਲਾਬੀ ਟਾਈਪ ਨੋਕ ਆ ਜਾਂਦੀ, ਬਿਹਤਰੀਨ ਸ਼ਾਮਾਂ ਤੱਕ ਉੱਡੇ ਨੇ। ਲੇਕਿਨ ਇਹ ਜ਼ਰੂਰ ਹੈ ਕਿ ਮੈਜੋਰਟੀ ਬਲੈਕ ਨੋਕ ਦੀ ਹੈ, ਲੇਕਿਨ ਬਿਲਕੁਲ ਵਾਈਟ ਨੋਕ ਦੇ ਪਰਿੰਦੇ ਤੁਹਾਨੂੰ ਬਹੁਤ ਘੱਟ ਨਜ਼ਰ ਆਉਣਗੇ। ਬਿਲਕੁਲ ਜਿਹੜੀ ਵਾਈਟ ਨੋਕ ਹੈ ਨਾ, ਉਹ ਤੁਹਾਨੂੰ ਬਹੁਤ ਘੱਟ, ਵੈਸੇ ਵੀ ਹੈ ਵੀ ਘੱਟ ਨੇ, ਨਜ਼ਰ ਵੀ ਤੁਹਾਨੂੰ ਘੱਟ ਆਉਣਗੇ। ਲੇਕਿਨ ਅਲਫ ਨੋਕੇ ਜਿਸ ਤਰ੍ਹਾਂ ਗੋਲਡਨ ਕਬੂਤਰ, ਉਹਨਾਂ ਦੇ ਵੀ ਤਕਰੀਬਨ ਅਲਫ ਨੋਕ ਹੁੰਦੇ ਨੇ, ਤਕਰੀਬਨ ਉਹ ਵੀ ਸ਼ਾਮਾਂ ਤੱਕ ਉੱਡਦੇ ਨੇ। ਅਤੇ ਮੇਰੇ ਖਿਆਲ ਦੇ ਨਾਲ
सब तो जी मेन चीज़ है ना कबूतर के पॉइंट्स के बाकी ਜਿਹੜੇ ਉਹਦੇ ਵਾਪਸੀ ਦਾ ਜਿਹੜਾ ਤਲਕ ਹੈ ਨਾ ਜਾਂ ਉੱਡਣ ਦਾ ਤਲਕ ਹੈ ਉਹਦੇ ਬਾਕੀ ਅਜ਼ਾ ਦੇ ਨਾਲ ਡਿਪੈਂਡ ਕਰਦਾ ਅਤੇ ਲੇਕਿਨ ਮੇਜੋਰਟੀ ਬਲੈਕ ਨੋਕ ਹੀ ਜ਼ਿਆਦਾ ਉੱਡਦੇ ਨੇ ਲੇਕਿਨ ਉਸ ਤੋਂ ਇਲਾਵਾ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਬਾਕੀ ਨੋਕਾਂ ਦੇ ਕਬੂਤਰ ਨਹੀਂ ਉੱਡਦੇ ਜਿਹੜਾ ਅੱਛੇ ਪੁਆਇੰਟਾਂ ਦਾ ਹੋਏਗਾ ਉਹ ਕਿਸੇ ਵੀ ਨੋਕ ਦਾ ਨਹੀਂ ਉੱਡਣਾ ਹੀ ਉੱਡਣਾ ਫਿਰ ਨੋਕ ਦਾ ਤਲਕ ਉਹਦੇ ਕਲਰ ਨਾਲ ਹੁੰਦਾ ਕਬੂਤਰ ਦਾ ਜਿਹੜਾ ਬੋਡੀ ਦਾ ਕਲਰ ਹੈ ਨਾ ਯਾਨੀ ਆਪਣਾ ਉਹਦਾ ਕਲਰ ਹੈ ਉਹਦੇ ਨਾਲ ਉਹਦਾ ਤਲਕ ਹੋਣਾ ਮੇਨ ਚੀਜ਼ ਯਾਨੀ ਸਲੇਟੀ ਕਬੂਤਰ ਹੋਏਗਾ ਅਕਸਰ ਉਹ ਸਲੇਟੀ ਗ੍ਰੇ ਨੋਕ ਦੇ ਕਬੂਤਰ ਹੁੰਦੇ ਨੇ ਵਾਈਟ ਕਬੂਤਰ ਹੈ ਉਹਦੀ ਨੋਕ ਹੋਰ ਤਰ੍ਹਾਂ ਹੀ ਬਲੈਕ ਨੋਕ ਦੇ ਵੀ ਹੁੰਦੇ ਨੇ ਅਲਫ ਨੋਕੇ ਵੀ ਹੁੰਦੇ ਨੇ ਇਸੇ ਤਰ੍ਹਾਂ ਹੀ ਗੋਲਡਨ ਕਬੂਤਰ ਨੇ ਉਹ ਮੋਸਟਲੀ ਜਿਹੜੇ ਗੋਲਡਨ ਕਬੂਤਰ ਨੇ ਉਹ ਅਲਫ ਨੋਕੇ ਹੀ ਨੇ ਅਤੇ ਗੋਲਡਨ ਕਬੂਤਰ ਬਿਹਤਰੀਨ ਸ਼ਾਮਾਂ ਤੱਕ ਉੱਡਦੇ ਨੇ ਕਸੂਰੀ ਕਬੂਤਰਾਂ 'ਚ ਅਕਸਰ ਨੋਕ ਆਉਂਦੀ ਹੈ ਅਤੇ ਇਸੇ ਤਰ੍ਹਾਂ ਹੀ ਨੇ ਸਾਰੇ ਮਾਮਲਾ ਬਾਕੀ ਨੋਕ ਦਾ ਯਾਨੀ ਤੁਸੀਂ ਇਹ ਕਹਿ ਲਓ ਕਿ ਕਲਰ ਦੇ ਹਿਸਾਬ ਨਾਲ ਨੋਕ ਉਹਦੀ ਕਬੂਤਰ ਦੀ ਹੁੰਦੀ ਹੈ ਕਬੂਤਰ ਦੇ ਆਪਣੇ ਕਲਰ ਦੇ ਹਿਸਾਬ ਆਪਣੇ ਕਲਰ ਦੇ ਹਿਸਾਬ ਨਾਲ ਲਾਹੌਰ ਜੈਸੇ ਟਫ ਏਰੀਆ 'ਚ ਰਹਿ ਕੇ ਤੁਹਾਡਾ ਤਾਂ ਵੈਸੇ ਵੀ ਬੜਾ ਟਫ ਏਰੀਆ ਬੱਕਰ ਮੰਡੀ ਹੈ ਅਤੇ ਸਾਹਮਣੇ ਨਿਆਜ਼ੀ ਅੱਡਾ ਅਤੇ ਬਹੁਤ ਰਸ਼ ਮਰਸ਼ ਧੂਆਂ ਛੂਆਂ ਹਰ ਚੀਜ਼ ਸਾਹਿਬ ਮੁਸਤਫਾ ਅੱਡੇ ਵਾਲੇ ਨੇ ਵੀ ਕਿਹਾ ਸੀ ਕਿ ਬੜੇ ਟਫ ਏਰੀਆ ਅਤੇ ਸਿਰਫ ਤੁਸੀਂ ਜ਼ਿਆਦਾ ਚੌਂਸਰੇ ਕਬੂਤਰਾਂ ਨੂੰ ਤਰਜੀਹ ਦਿੰਦੇ ਹੋ ਇਹਦੇ ਪਿੱਛੇ ਕੀ ਵਜ੍ਹਾ ਦੁਨੀਆਂ ਟੈਡੀਆਂ ਦੇ ਮਗਰ ਪਈ ਯਾਦ ਤਾਂ ਹੋ ਗਿਆ ਸਾਰੇ ਅੱਛੇ ਕਬੂਤਰ ਨੇ ਇਹ ਨਹੀਂ ਹੈਗੇ ਜੌਂਸਰੇ ਅੱਛੇ ਨੇ ਜਾਂ ਦੂਸਰੇ ਨਹੀਂ ਅੱਛੇ ਗੋਲਡਨ ਟੈਡੀ ਵੀ ਅੱਛੇ ਨੇ ਚੀਨੇ ਵੀ ਅੱਛੇ ਨੇ ਕਾਲੇ ਵੀ ਅੱਛੇ ਨੇ ਜੌਂਸਰੇ ਵੀ ਅੱਛੇ ਨੇ ਮਕਸਦ ਹੈਗਾ ਕਹਿਣ ਦਾ ਕਿ ਸਿਰਫ ਨਾ ਇਨਸਾਨ ਦੀ ਕੋਸ਼ਿਸ਼ ਹੁੰਦੀ ਕਿ ਮੇਰੀ ਇੱਕ ਆਪਣੀ ਜ਼ਰਾ ਸੋਚ ਅਲੱਗ ਹੈ ਮੇਰੇ ਕੋਲ ਗੋਲਡਨ ਵੀ ਨੇ ਟੈਡੀ ਵੀ ਨੇ ਹਰ ਇੱਕ ਰੰਗ ਦਾ ਕਬੂਤਰ ਮੇਰਾ ਯਾਨੀ ਜਿਹੜਾ ਮੇਰਾ ਸ਼ੌਕ ਹੈ ਨਾ ਉਹ ਕੁਆਲਿਟੀ ਨਾਲ ਹੈ ਅੱਛੀ ਕੁਆਲਿਟੀ ਦਾ ਕਬੂਤਰ ਹੋਵੇ ਅੱਛੇ ਪੁਆਇੰਟਾਂ ਦਾ ਕਬੂਤਰ ਹੋਵੇ ਪਸੰਦ ਕਰਨਾ ਲੇਕਿਨ ਮੇਰੇ ਕੋਲ ਜਿਹੜੀ ਜ਼ਿਆਦਾ ਕੁਆਂਟਿਟੀ ਹੈ ਜਾਂ ਜਿਹੜੇ ਮੇਰੀ ਇੱਕ ਆਪਣੀ ਪਹਿਚਾਣ ਹੈ ਉਹ ਜੌਂਸਰੇ ਕਬੂਤਰਾਂ ਦੀ ਹੈ ਮੇਰੀ ਇੱਕ ਆਪਣੀ ਖੁਆਇਸ਼ ਸੀ ਕਿ ਮੈਂ ਇੱਕ ਆਪਣੀ ਬ੍ਰਾਂਡ ਬਣਾਵਾਂ ਆਪਣੀ ਪਹਿਚਾਣ ਬਣਾਵਾਂ ਆਪਣੇ ਕਬੂਤਰ ਬਣਾਵਾਂ ਉਹਦੇ ਵਿੱਚ ਤੁਹਾਨੂੰ ਇੱਕ ਮਜ਼ਾ ਬੜਾ ਆਉਂਦਾ ਹਾਂ ਅਸੀਂ ਜਦੋਂ ਦੇ ਕਬੂਤਰ ਉਡਾਉਣ ਲੱਗੇ ਤਕਰੀਬਨ 35 ਸਾਲ ਹੋ ਚੁੱਲੇ ਨੇ ਕਮੋ ਪੇਸ਼ ਸਾਨੂੰ ਬਾਜ਼ੀਆਂ ਉਡਾਉਂਦੇ ਆ ਇਸੇ ਛੱਤ 'ਤੇ ਅਸੀਂ ਤਕਰੀਬਨ 13 ਸਾਲ ਕਬੂਤਰ ਉਡਾਏ ਨੇ 15 ਸਾਲ ਕਬੂਤਰ ਇੱਥੇ ਉਡਾਏ ਨੇ ਅਤੇ 20 ਸਾਲ ਤਕਰੀਬਨ ਮੰਡੀ 'ਚ ਕਬੂਤਰ ਉਡਾਏ ਨੇ ਅਸੀਂ 2002 ਤੋਂ 2022 ਤੱਕ ਹੁਣ ਅਸੀਂ ਉਹ ਕਲੋਜ਼ ਕਰ ਦਿੱਤੀ ਨਵੀਂ ਛੱਤ ਇਨਸ਼ਾਅੱਲਾ ਬਣਾ ਰਹੇ ਹਾਂ ਅਤੇ ਇਹ 35 ਸਾਲਾਂ ਦੇ ਵਿੱਚ ਜਿਹੜਾ ਨਾ ਹਰ ਰੰਗ ਦਾ ਹਰ ਤਰ੍ਹਾਂ ਦਾ ਕਬੂਤਰ ਉਡਾਇਆ ਸੀ ਲੇਕਿਨ ਸ਼ੁਰੂ ਤੋਂ ਅਸੀਂ ਜੋੜੇ ਆਪਣੇ ਰੱਖੇ ਨੇ ਸਟਾਰਟ ਜਦੋਂ ਅਸੀਂ ਨਵੇਂ ਨਵੇਂ ਕਬੂਤਰ ਰੱਖੇ ਉਦੋਂ ਵੀ ਆਪਣੇ ਜੋੜੇ ਰੱਖੇ ਤਾਇਆ ਜੀ ਨੂੰ ਬੜਾ ਸ਼ੌਕ ਸੀ ਜੋੜਿਆਂ ਦਾ ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਆਪਣੇ ਹੀ ਕਬੂਤਰ ਉਡਾਉਂਦੇ ਹਾਂ ਕੁਛ ਸ਼ਗਿਰਦ ਸਾਡੇ ਦੋਸਤ ਨੇ ਉਹ ਵੀ ਬੱਚੇ ਦਿੰਦੇ ਨੇ ਉਹਨਾਂ ਦਾ ਵੀ ਕੋਈ ਪਰਿੰਦਾ ਅੱਗੇ ਆ ਜਾਂਦਾ ਬਾਜ਼ੀਆਂ 'ਚ ਆ ਜਾਂਦਾ ਲੇਕਿਨ ਮੋਸਟਲੀ ਅਸੀਂ ਆਪਣੇ ਕਬੂਤਰ ਹੀ ਉਡਾਉਂਦੇ ਹਾਂ ਯਾਨੀ ਪਿਛਲੇ 35 ਸਾਲ ਤੋਂ ਅਸੀਂ ਚਾਹੇ ਉਹ ਅੱਛੇ ਉੱਡਣ ਜਾਂ ਬੁਰੇ ਉੱਡਣ ਇੱਕ ਅਲੱਗ ਚੈਪਟਰ ਦੇ ਲੇਕਿਨ ਅਸੀਂ ਆਪਣੇ ਕਬੂਤਰ ਉਡਾਉਂਦੇ ਉਹਦਾ ਉਡਾਉਣ ਦਾ ਆਪਣਾ ਮਜ਼ਾ ਕਿ ਤੁਸੀਂ ਇੱਕ ਬਰੀਡ ਬਣਾਉਂਦੇ ਹੋ ਉਹਦੇ ਬੱਚੇ ਪਲਵਾਉਂਦੇ ਹੋ ਬਕਾਇਦਾ ਉਹਨੂੰ ਫਿਰ ਤੁਸੀਂ ਪੱਕੇ ਕਰਕੇ ਇੱਕ ਪੂਰੀ ਟ੍ਰੇਨਿੰਗ ਦੇ ਕੇ ਬਾਜ਼ੀਆਂ ਲੈ ਕੇ ਆਉਂਦੇ ਹੋ ਫਿਰ ਰਿਜ਼ਲਟ ਦਿੰਦੇ ਨੇ ਅਤੇ ਉਹਦੇ ਤੁਹਾਨੂੰ ਇੱਕ ਮਜ਼ਾ ਆਉਂਦਾ ਅਸਲ ਗੇਮ 'ਤੇ ਆਈ ਹੈ ਸਹੀ ਗੱਲ ਹੈ ਕਿ ਮੁਤਾਜੀ ਨਹੀਂ ਹੋਣੀ ਚਾਹੀਦੀ ਮੇਰੇ ਉਸਤਾਦ ਇੱਕ ਗੱਲ ਕਰਦੇ ਸਨ ਅੱਲਾਹ ਤਾਲਾ ਤੁਹਾਨੂੰ ਸਿਹਤ ਤੰਦਰੁਸਤੀ ਦੇਵੇ ਆਮੀਨ ਕਹਿੰਦੇ ਸਨ ਕਿ ਯਾਰ ਪੁੱਤਰ ਅਗਰ ਜੰਗ ਲੜਨੀ ਨਾ ਤਾਂ ਅਸਲੇ ਦੀ ਫੈਕਟਰੀ ਘਰ ਦੀ ਹੋਣੀ ਚਾਹੀਦੀ ਅਸਲੇ ਦੀ ਫੈਕਟਰੀ ਤੋਂ ਮੁਰਾਦ ਹੈ ਨਹੀਂ ਤੋਂ ਅੱਲਾਹ ਮਾਫ਼ ਕਰੇ ਅਸੀਂ ਕਿਸੇ ਨਾਲ ਲੜਾਈ ਕਰਨੀ ਕਬੂਤਰਬਾਜ਼ੀ ਦੀ ਜੰਗ ਕਹਿ ਰਹੇ ਸਨ ਕਿ ਅਗਰ ਤੁਸੀਂ ਅੱਛੀਆਂ ਬਾਜ਼ੀਆਂ ਉਡਾਉਣੀਆਂ ਨਾ ਤੁਹਾਡੇ ਕੋਲ ਪਰਿੰਦੇ ਆਪਣੇ ਘਰ ਦੇ ਹੋਣੇ ਚਾਹੀਦੇ ਤਾਂ ਕਿ ਮੁਥਾਜੀ ਖਤਮ ਹੋ ਜਾਏ ਮੁਥਾਜੀ ਹੁੰਦੀ ਨਾ ਤੁਹਾਡੇ ਕੋਲ ਪਰਿੰਦੇ ਨਾ ਤੁਸੀਂ ਉਹਦੇ ਕੋਲੋਂ ਮੰਗੋ ਉਹਦੇ ਕੋਲੋਂ ਮੰਗੋ ਇੱਧਰੋਂ ਲਿਆਓ ਉਧਰੋਂ ਲਿਆਓ ਇੱਕ ਪਰੇਸ਼ਾਨੀ ਦਾ ਬਾਇਸ ਬਣਦੇ ਨੇ ਤੁਹਾਡੇ ਕੋਲ ਆਪਣੇ ਪਰਿੰਦੇ ਹੋਣ ਬੱਚੇ ਬੁਲਾਓ ਤਾਂ ਉਡਾਈ ਜਾਓ ਹੁਣ ਵੀ ਅਸੀਂ ਬੜੇ ਕੌਨਫੀਡੈਂਸ ਹੁੰਦੇ ਹਾਂ ਕਿ ਯਾਰ ਅਸੀਂ ਨਵੀਂ ਛੱਤ ਬਣਾ ਰਹੇ ਹਾਂ ਅਸੀਂ 6-8 ਮਹੀਨੇ ਸਾਲ 'ਚ ਤਿਆਰੀ ਕਰ ਲੈਣੀ ਹੈ ਕਿਉਂਕਿ ਸਾਡੇ ਕੋਲ ਪਰਿੰਦਿਆਂ ਦੇ ਬੱਚੇ ਪਲਣ ਕੇ ਛੱਡਾਂਗੇ ਇਨਸ਼ਾਅੱਲਾ ਉਹ ਨਾਲ ਰਲ ਜਾਣਗੇ ਅਤੇ ਅੱਛੇ ਪਰਿੰਦੇ ਤੁਹਾਡੇ ਕੋਲ ਅਗਰ ਮੌਜੂਦ ਹੋਣ ਤਾਂ ਆਸਾਨੀ ਪੈਦਾ ਹੋ ਜਾਂਦੀ ਹੈ ਅਤੇ ਇਸ ਲਈ ਕੋਸ਼ਿਸ਼ ਕਰੀਦੀ ਕਿ ਇੱਕ ਆਪਣੀ ਪਹਿਚਾਣ ਬਣਾਈਏ ਜੌਂਸਰੇ ਕਬੂਤਰ ਸਹੀ ਗੱਲ ਹੈ ਲਾਹੌਰ ਦੇ ਵਿੱਚ ਸਭ ਕੋਲ ਅੱਛੇ ਕਬੂਤਰ ਨੇ ਜਿਹੜੇ ਬਾਜ਼ ਸ਼ੌਕੀਨ ਲੋਕ ਨੇ ਨਾ ਜਿਹੜੇ ਬਾਜ਼ੀਆਂ ਉਡਾਉਂਦੇ ਨੇ ਮੋਸਟਲੀ ਅੱਛੇ ਕਬੂਤਰ ਨੇ ਫਿਰ ਹਲਕੇ ਵੀ ਹਰ ਕੁੱਡੇ 'ਚ ਹੁੰਦੇ ਨੇ ਪਰ ਮੇਰੇ ਕੋਲ 100 ਕਬੂਤਰ 100 ਇੱਕ ਲੈਵਲ ਦਾ ਨਹੀਂ ਹੋ ਸਕਦਾ ਉਹਦੇ 'ਚ ਏ ਪਲੱਸ ਏ ਕੈਟਾਗਰੀ ਬੀ ਕੈਟਾਗਰੀ ਸੀ ਕੈਟਾਗਰੀ ਵੀ ਹੁੰਦੀ ਹੈ ਬੰਦੇ ਨੂੰ ਪਤਾ ਹੁੰਦਾ ਲੇਕਿਨ ਅਸੀਂ ਤਾਦਾਦ ਦੇ ਚੱਕਰ ਕਿ ਯਾਰ ਨਰਮ ਦਿਨ ਦੀ ਵੀ ਬਾਜ਼ੀ ਉਡਾਉਣੀ ਹੈ ਚੱਲ ਇਹ ਦਰਮਿਆਨਾ ਅੱਛੇ ਕਬੂਤਰਾਂ 'ਚੋਂ ਨਿਕਲਿਆ ਚੱਲ ਇਹਨੂੰ ਮੌਕਾ ਦੇ ਦਿਓ ਹਾਲਾਂਕਿ ਜਿਹੜੇ ਸੀ ਕੈਟਾਗਰੀ ਵਾਲੇ ਹੁੰਦੇ ਨੇ ਉਹ ਹਲਕੇ ਕਬੂਤਰ ਮੌਸਮਾਂ 'ਚ ਹੀ ਉੜਦੇ ਨੇ ਜ਼ਿਆਦਾ ਉਹ ਕੰਮ ਨਹੀਂ ਕਰਦੇ ਲੇਕਿਨ ਫਿਰ ਵੀ ਅਸੀਂ ਤਾਦਾਦ ਦੇ ਚੱਕਰ 'ਚ ਨਾ ਕਿ ਯਾਰ ਚੱਲ ਤਾਦਾਦ ਤਾਂ ਹੈਗੀ ਹੈ ਨਾ ਕਿਉਂਕਿ ਹੁਣ ਦੌਰ ਹੋਰ ਆ ਗਿਆ ਮੌਸਮ ਇਹੋ ਜਿਹੇ ਹੁੰਦੇ ਨੇ ਅਸੀਂ ਕਹਿੰਦੇ ਹਲਕੇ ਵੀ ਵਿੱਚ ਹੋਣੇ ਚਾਹੀਦੇ ਤੋ ਇਹ ਮਾਮਲਾ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਤਾਦਾਦ ਦੇ ਚੱਕਰ ਅਸੀਂ ਤਾਦਾਦ ਜ਼ਿਆਦਾ ਕਰ ਲੈਂਦੇ ਹਾਂ ਹਰ ਖੁੱਡੇ 'ਚ ਹੋਲੇ ਪਾ ਰਹੇ ਹੁੰਦੇ ਨੇ ਜਿੱਡਾ ਮਰਜ਼ੀ ਕੋਈ ਚੈਂਪੀਅਨ ਖਿਡਾਰੀ ਹੈ ਨਾ ਉਹਦਾ 100 ਦਾ 100 ਇੱਕ ਕਲਾਸ ਦਾ ਨਹੀਂ ਹੋ ਸਕਦਾ ਇਹ ਗੱਲ ਹਕੀਕਤ ਹੈ ਲੇਕਿਨ ਅਸੀਂ ਥੋੜੀ ਜਿਹੀ ਮਾਰ ਖਾਂਦੇ ਆ ਇੱਕ ਬਲੱਡ ਲਾਈਨ ਦੇ ਪਿੱਛੇ ਜਾ ਕੇ ਹਾਂ ਕਿ ਯਾਰ ਅਕਸਰ ਜੋ ਗੱਲ ਕੀਤੀ ਮੈਂ ਆਪਣੀ ਗੱਲ ਕਰਨਾ ਮੈਂ ਕਿਸੇ ਹੋਰ ਦੀ ਨਹੀਂ ਗੱਲ ਕਰਦਾ ਕਿ ਮੇਰੇ ਕੋਲ ਅਗਰ ਬਗਲ ਪਾਟੇ 50 ਜੋੜੇ ਲੱਗੇ ਨੇ ਨਾ ਤੇ 50 ਦਾ ਰਿਜ਼ਲਟ ਨਹੀਂ ਇੱਕ ਜੈਸਾ ਹੋ ਸਕਦਾ ਹਾਲਾਂਕਿ ਇਹਨਾਂ 'ਚ ਵੀ ਮੇਰੇ ਕੋਲ ਜੇਠ 'ਚ ਵੀ ਉੱਡਦੇ ਨੇ ਇਹਨਾਂ ਦੇ ਵਿੱਚੋਂ ਸ਼ਾਮਾਂ ਵੀ ਉੱਡਦੇ ਨੇ ਰਾਤਾਂ ਰਹਿ ਕੇ ਗਰਮੀ 'ਚ ਬਹਿੰਦੇ ਨੇ ਲੇਕਿਨ ਇਹਨਾਂ 'ਚ ਹਲ
ਉਹਦੇ ਵਿੱਚ ਜਦੋਂ ਫਿਰ ਖਰਾਬੀ ਪੈਦਾ ਹੁੰਦੀ ਹੈ ਵਿੱਚ ਖਰਾਬ ਨਿਕਲ ਆਉਂਦੇ ਨੇ ਸਾਡੇ ਕੋਲ ਇੱਕ ਅੱਛਾ ਉੱਡਿਆ ਹੁੰਦਾ ਅਸੀਂ 10 ਹੋਰ ਉਹਦੇ ਨਾਲ ਦੇ ਕੱਢ ਲੈਂਦੇ ਹਾਂ ਯਾਨੀ ਦੇਖਦੇ ਕਿ ਅੱਛਾ ਨਿਕਲਿਆ ਖਰਾਬ ਨਿਕਲਿਆ ਉਹਦੇ ਨਾਲ ਖਰਾਬੀ ਪਿਆ ਅਸਲ ਖਰਾਬੀ ਦਾ ਬਾਇਸ ਇਹ ਚੀਜ਼ਾਂ ਬਣਦੀਆਂ ਨੇ ਫਿਰ ਇੱਕ ਚੀਜ਼ ਹੋਰ ਵੀ ਹੈ ਕਿ ਅਸੀਂ ਸੇਲ ਪਰਚੇਸ ਦੇ ਚੱਕਰ 'ਚ ਨਾ ਲੋਕ ਵਧਾਈ ਜਾਂਦੇ ਉੱਥੇ ਸਿੱਧੇ ਜੋੜੇ ਲਾ ਕੇ ਉਹ ਖਰਾਬੀ ਬੜੀ ਹੋ ਜਾਂਦੀ ਅਤੇ ਇਸ ਲਈ ਕੋਸ਼ਿਸ਼ ਕਰੀਦੀ ਕਿ ਯਾਰ ਇੱਕ ਆਪਣੇ ਕਬੂਤਰ ਬਣਾ ਕੇ ਆਪਣੀ ਪਹਿਚਾਣ ਬਣਾਉਣਾ ਇਹ ਬੜੀ ਗੱਲ ਹੈ ਅਤੇ ਲਾਹੌਰ ਜੈਸੇ ਸ਼ਹਿਰ ਦੇ ਵਿੱਚ ਅਗਰ ਅਲਹਮਦੁਲਿਲਾ ਜਿਹੜੇ ਸਾਡੇ ਮੁਹਾਲਫੀਨ ਨੇ ਜਾਂ ਸਾਡੇ ਕਬੂਤਰ ਪਰਵਰ ਦੋ ਭਾਈ ਦੋਸਤ ਨੇ ਅਤੇ ਜਿੰਨੇ ਵੀ ਦੋਸਤ ਜਾਣੀ ਮੈਨੂੰ ਜਾਣਦੇ ਨੇ ਉਹਨਾਂ ਨੂੰ ਪਤਾ ਕਿ ਮੈਂ ਆਪਣੇ ਕਬੂਤਰ ਉਡਾਉਂਦਾ ਹਾਂ ਅਤੇ ਆਪਣੇ ਕਬੂਤਰਾਂ ਦੇ ਵਿੱਚ ਖੁਸ਼ੀ ਹੁੰਦੀ ਕਿ ਅਸੀਂ ਇੱਕ ਆਪਣੀ ਨਸਲ ਬਣਾ ਕੇ ਹਾਲਾਂਕਿ ਮੈਂ ਇਹਨਾਂ 'ਚ ਅੱਛੇ ਤੋਂ ਅੱਛਾ ਕਬੂਤਰ ਪਾਲਣਾ ਮੈਨੂੰ ਕੋਈ ਅੱਛਾ ਟੈਡੀ ਮੈਨੂੰ ਮਿਲਿਆ ਮੈਂ ਵਿੱਚ ਕ੍ਰਾਸ ਕਰ ਲੈਂਦਾ ਅੱਛਾ ਕਮੱਗਰ ਮਿਲਿਆ ਕ੍ਰਾਸ ਕਰ ਲੈਂਦਾ ਅੱਛਾ ਜੋਂਸਰਾ ਮਿਲੇ ਕ੍ਰਾਸ ਕਰ ਲੈਂਦਾ ਅਤੇ ਉਹਨਾਂ ਨੂੰ ਮਜ਼ੀਦ ਕੋਸ਼ਿਸ਼ ਕਰੀ ਬਿਹਤਰੀ ਲੈ ਜਾਣ ਦੀ ਕਿਉਂਕਿ ਮੈਂ ਦੋ ਜੋੜਿਆਂ ਦੇ ਸਾਰੇ ਕਬੂਤਰ ਬਣਾਏ ਨੇ ਇਹਨਾਂ ਨੂੰ ਮਿਆਰ ਇਹਨਾਂ ਦਾ ਤਾਂ ਹੀ ਬਰਕਰਾਰ ਰਹਿੰਦਾ ਤੁਸੀਂ ਅੱਛਾ ਬਲੱਡ ਵਿੱਚ ਪਾਓ ਯਾਨੀ ਅੱਛੇ ਪੁਆਇੂੰਟਾਂ ਦਾ ਕਬੂਤਰ ਹੋਵੇ ਜਿਹੜਾ ਤੁਹਾਨੂੰ ਉਹਦੇ ਮਜ਼ੀਦ ਬਿਹਤਰ ਕਰੇ ਕਿਹਾ ਸਾਹ ਜੀ ਅੱਛੇ ਪੁਆਇੰਟਾਂ ਲਈ ਕਬੂਤਰ ਅੱਛੇ ਬਲੱਡ ਦਾ ਹੁੰਦਾ ਬੇਸ਼ੱਕ ਕਿਉਂਕਿ ਮੈਂ ਤੁਹਾਨੂੰ ਇੱਕ ਪਰਸਨਲ ਐਕਸਪੀਰੀਅੰਸ ਜ਼ਿੰਦਗੀ ਦਾ ਦੱਸਣਾ ਕੋਈ ਸ਼ਾਇਦ ਮੇਰੀ ਗੱਲ ਨਾਲ ਦੋਸਤ ਇਖਤਲਾਫ ਵੀ ਕਰ ਸਕਦੇ ਨੇ ਕਿ ਥੈਂਕ ਯੂ ਜੀ ਸ਼ੁਕਰੀਆ ਇਖਤਲਾਫ ਵੀ ਕਰ ਸਕਦੇ ਦੋਸਤ ਮੈਂ ਬੜਾ ਜ਼ਿੰਦਗੀ 'ਚ ਅਜ਼ਮਾਇਆ ਮੇਰੇ ਕੋਲ ਨਾ ਇੱਕ ਜੋੜਾ ਸੀ 18 ਨੰਬਰ ਪਿਛਲੇ ਸਾਲ ਨੂੰ ਕਬੂਤਰ ਐਕਸਪਾਇਰ ਹੋ ਗਿਆ ਸੀ ਕਾਮਰਾਨ ਨਵਾਜ਼ ਸਾਹਿਬ ਆਏ ਸਨ ਇੰਟਰਵਿਊ ਕਰਨ ਅਤੇ ਉਹਨਾਂ ਨੂੰ ਦਿਖਾਉਣ ਲੱਗੇ ਉਹਦੇ ਹੱਥਾਂ ਦੇ ਵਿੱਚ ਹੀ ਐਕਸਪਾਇਰ ਹੋ ਗਿਆ ਅੱਛਾ ਮੇਰੇ ਕੋਲ ਉਹਦੇ ਕਮੋ ਵਿੱਚ 10 ਬੱਚੇ ਜੇਡ ਦੀ ਬਾਜ਼ੀ 'ਚ ਪਏ ਨੇ ਔਰ ਬੜੇ ਅੱਛੇ ਰਿਜ਼ਲਟ ਉਹਨਾਂ ਦਿੱਤੇ ਨੇ ਯਾਨੀ 7 ਵਜੇ ਤੱਕ ਦੇ ਪਰਚੇ ਉਹਨਾਂ ਦੇ ਹੈ ਨੇ ਮੇਰੇ ਕੋਲ ਅਤੇ ਇਸ ਸਾਲ ਵੀ 3 ਬੱਚੇ ਉਸ ਜੋੜੇ ਦੇ ਮੇਰੇ ਕੋਲ ਬਾਜ਼ੀ 'ਚ ਪਏ ਸਨ ਔਰ ਬੜੀ ਗੱਲ ਹੁੰਦੀ ਤੁਹਾਡੇ ਕੋਲ 7-8-10 ਬੱਚੇ ਮੈਂ ਪਰਸਨਲ ਅਜ਼ਮਾਇਆ ਕਿ ਹੁਣ ਇੱਕ ਜੋੜੇ ਦੇ 10 ਬੱਚੇ ਤੁਹਾਡੇ ਕੋਲ ਜੇਡ ਦੀ ਬਾਜ਼ੀ 'ਚ ਉੜ ਜਾਣ ਔਰ ਪਰਚੇ ਵੀ ਵੱਡੇ ਬਣਾਉਣ ਬੜਾ ਜ਼ਬਰਦਸਤ ਪਰਫਾਰਮੈਂਸ ਦੇਣ ਔਰ ਟੈਂਪਰੇਚਰ 'ਚ ਪਰਫਾਰਮੈਂਸ ਦੇਣ ਉਹਦੇ ਬਾਵਜੂਦ ਜਿਹੜਾ ਉਹਨਾਂ 'ਚੋਂ ਪੁਆਇੰਟਾਂ ਦਾ ਹਲਕਾ ਨਿਕਲਦਾ ਸੀ ਨਾ ਉਹ ਨਹੀਂ ਸੀ ਉਹ ਪਰਫਾਰਮ ਕਰ ਦਿੰਦਾ ਯਾਨੀ ਕਿ ਉਹਨਾਂ ਦੇ ਅਗਰ ਮੈਂ ਚੇਤਰ 'ਚ ਇੱਕ ਬੱਚਾ ਛੱਡਿਆ ਕਲੀਆਂ 'ਚ ਉਹ ਬਾਜ਼ੀ 'ਚ ਪੈ ਗਿਆ ਅਗਰ ਜੇਠ 'ਚ 2 ਛੱਡੇ ਨੇ ਜੇਠ ਆਸੇ ਸਾਲ 'ਚ ਤਾਂ 2 ਬਾਜ਼ੀ 'ਚ ਪੈ ਗਏ ਨੇ ਇਸ ਤਰ੍ਹਾਂ ਦਾ ਜੋੜਾ ਸੀ ਉਹਦੇ ਬਾਵਜੂਦ ਅਗਰ ਕੋਈ ਪੁਆਇੰਟਾਂ ਦਾ ਹਲਕਾ ਨਿਕਲ ਆਇਆ ਨਾ ਯਾਨੀ ਉਹਦਾ ਬਦਨ ਪਰ ਓਡਾ ਅੱਛਾ ਨਹੀਂ ਨਿਕਲਿਆ ਕਮਜ਼ੋਰ ਨਿਕਲਿਆ ਜਾਂ ਜਿਸ ਤਰ੍ਹਾਂ ਵੀ ਨਿਕਲਿਆ ਉਹ ਉਹਦੇ ਅਜ਼ਾ ਉਸ ਤਰ੍ਹਾਂ ਦੇ ਨਹੀਂ ਨਿਕਲੇ ਉਹਨੇ ਉਹ ਪਰਫਾਰਮ ਉਸ ਤਰ੍ਹਾਂ ਦਾ ਨਹੀਂ ਕੀਤਾ ਉੱਥੋਂ ਫਿਰ ਅਸੀਂ ਇਹ ਚੀਜ਼ ਦੇ ਯਾਨੀ ਤੈਅਸ਼ੁਦਾ ਅੱਛੇ ਬਲੱਡ ਨਾਲ ਅੱਛੇ ਪੁਆਇੰਟ ਹੋਣਾ ਸ਼ਰਤ ਹੈ ਹਾਂ ਇੱਕ ਚੀਜ਼ ਜ਼ਰੂਰ ਹੈ ਕਿ ਤੁਹਾਡੇ ਅਜ਼ਮਾਏ ਕਬੂਤਰ ਨੇ ਮਸਲ ਜਿਸ ਤਰ੍ਹਾਂ ਮੈਂ ਕਹਿ ਰਿਹਾ ਕਿ ਮੇਰੇ ਫਲਕ ਸ਼ੇਰ ਕਬੂਤਰ ਅਜ਼ਮਾਏ ਨੇ ਇਸ ਤਰ੍ਹਾਂ ਉਹਨਾਂ 'ਚੋਂ ਕੋਈ ਹਲਕੇ ਪੁਆਇੰਟਾਂ ਦਾ ਨਿਕਲਿਆ ਮੈਂ ਉਹਨੂੰ ਜੋੜੇ ਲਾ ਲਾਂਗਾ ਉਹ ਅੱਛਾ ਤਾਂ ਕੱਢੇਗਾ ਲੇਕਿਨ 5 'ਚੋਂ ਇੱਕ ਹਾਂ ਹਾਂ 5 ਕੱਢੇਗਾ ਨਾ ਇੱਕ ਹਲ ਅੱਛਾ ਕੱਢ ਦੇਗਾ ਕਿ ਬੈਕ ਥਰੂ ਕਰੇਗਾ ਆਪਣੇ ਵੱਡਿਆਂ 'ਤੇ 4 ਉਹ ਖਰਾਬ ਕੱਢੇਗਾ ਅਤੇ ਇੰਨਾ ਟਾਈਮ ਕਿਸੇ ਕੋਲ ਵੀ ਨਹੀਂ ਹੈਗਾ ਟਾਈਮ ਜ਼ਾਇਆ ਕਰੇ ਉਹ 10 'ਚੋਂ ਇੱਕ ਚੰਗਾ ਨਿਕਲੇ ਜਾਂ 2 ਨਿਕਲਣ ਉਹਨਾਂ ਬਿਹਤਰ ਕੋਸ਼ਿਸ਼ ਇਹ ਹੁੰਦੀ ਅੱਛੇ ਪੁਆਇੰਟਾਂ ਦਾ ਅੱਛੇ ਜ਼ਿਆਦਾ ਕਬੂਤਰ ਜੋੜੇ ਲਓ ਤਾਂ ਕਿ ਉਹਦੇ ਕੋਲੋਂ ਤੁਸੀਂ ਕੰਮ ਲਵੋ ਕਦੀ ਖਰਾਬ ਜ਼ਾਲਾ ਵੀ ਉੱਡਿਆ ਆ ਹੀ ਜਾਂਦਾ ਕੋਈ ਐਸਾ ਨਹੀਂ ਉਡਾਉਣੇ ਪੈਂਦੇ ਨੇ ਉਹ ਨਰਮ ਨਰਮ ਚੁੜ ਜਾਂਦੇ ਨੇ ਫਿਰ ਉਹਨਾਂ ਨੂੰ ਉਡਾਉਣਾ ਪੈਂਦਾ ਹੁਣ ਦੇਖੋ ਕਬੂਤਰ ਦੀ ਆਪਣੀ ਜ਼ਾਤੀ ਪਰਵਾਜ਼ 9-10 ਵਜੇ ਦੀ ਹੈ ਅਸੀਂ ਉਹਨੂੰ ਕੋਈ ਮਸਾਲੇ ਐਸੇ ਲਾ ਕੇ ਉਹਦੇ ਕੋਲ 2-4 ਘੰਟੇ ਵਧਾ ਲੈਂਦੇ ਹਾਂ ਤਾਂ ਕਬੂਤਰ ਦੀ ਕੁਆਲਿਟੀ ਨਹੀਂ ਹੈਗੀ ਉਹਦੇ ਵਿੱਚ ਸਾਡੀ ਕਹਿ ਲਓ ਕਿ ਜਿਹੜੀ ਅਸੀਂ ਨੁਸਖਾਬਾਜ਼ੀ ਉਹਦਾ ਵੀ ਥੋੜ੍ਹਾ ਅਮਲ ਦਖਲ ਹੈ ਅਤੇ ਜਿਹੜੀ ਉਹਦੀ ਆਪਣੀ ਜ਼ਾਤੀ ਪਰਵਾਜ਼ ਹੈ ਨਾ ਹਲਕੇ ਕਬੂਤਰ ਦੀ ਉਹ ਜਿਹੜੇ ਅੱਛੇ ਮੈਂ ਨਾ ਕਾਫੀ ਵਿਜ਼ਿਟ ਕੀਤਾ 2 ਸਾਲਾਂ ਜੀ ਪੂਰੇ ਪੰਜਾਬ 'ਚ ਕਾਫੀ ਸ਼ਹਿਰਾਂ 'ਚ ਵੀ ਗਿਆ ਆ ਤੁਸੀਂ ਆਪਣਾ ਉਹ ਪੇਜ ਵੀ ਬਣਾਇਆ ਤਾਂ ਮੁਖਤਲਿਫ ਪੇਜ ਵੀ ਹੈ ਔਰ ਮੈਂ ਕਾਫੀ ਵੀਡੀਓ ਨਹੀਂ ਵੀ ਲਾਂਦਾ ਹਾਂ ਤੇ ਕੁਝ ਦੋਸਤ ਮੇਰੇ ਕੋਲ ਪਰਿੰਦੇ ਲੈ ਕੇ ਵੀ ਆਉਂਦੇ ਨੇ ਉਹਦੇ ਵਿੱਚ ਇੱਕ ਚੀਜ਼ ਬੜੀ ਮਜ਼ੇਦਾਰ ਹੈ ਕਿ ਮੈਂ ਪੂਰੇ ਪੰਜਾਬ 'ਚ ਜਿਹੜੇ ਅੱਛੇ ਕਬੂਤਰ ਉੱਡਦੇ ਦੇਖੇ ਨਾ ਜਿਹੜੇ ਲੋਕਾਂ ਦੇ ਅਜ਼ਾ ਬੋਡੀ ਸਟਰਕਚਰ ਜਿਹੜਾ ਉਹਨਾਂ ਦਾ ਇੱਕ ਹੀ ਹੈ ਬੋਡੀ ਸਟਰਕਚਰ 'ਚ ਕੋਈ ਕੰਪਰੋਮਾਈਜ਼ ਨਹੀਂ ਹੈਗਾ ਬੋਡੀ ਉਹਨਾਂ ਦੀ ਤਕਰੀਬਨ ਮਿਲਦੀ ਜੁਲਦੀ ਹੈ ਔਰ ਇੱਕ ਚੀਜ਼ ਜ਼ਰੂਰ ਹੈ ਕਿ ਸ਼ਰਤੀਆ ਗੱਲ ਹੈ ਕਿ ਮੁਲਾਇਮ ਹੋਣਾ ਸ਼ਰਤ ਹੈ ਕਬੂਤਰ ਦਾ ਹਾਂ ਸਹੀ ਗੱਲ ਸਖਤ ਔਰ ਖੁਸ਼ਕ ਕਬੂਤਰ ਨਹੀਂ ਉੱਡਦੇ ਔਰ ਨਾ ਮੈਂ ਕਿਤੇ ਵੀ ਉੱਡਦਾ ਦੇਖਿਆ ਕਿਸੇ ਦੇ ਵੀ ਔਰ ਜੋੜਾਂ ਦਾ ਬੜਾ ਕਿਰਦਾਰ ਹੈ ਕੁਛ ਲੋਕ ਨਹੀਂ ਇਸ ਚੀਜ਼ ਨਾਲ ਇਤਫਾਕ ਕਰਦੇ ਇੱਕ ਵੀ ਪਰਿੰਦਾ ਮੈਂ ਜਿੰਨੇ ਵੀ ਕਬੂਤਰ ਉੱਡਦੇ ਦੇਖੇ ਨੇ ਕੋਈ ਵੀ ਇਹ ਚਿਮਟਾ ਜੋੜੇ ਨੂੰ ਮੈਂ ਕਹਿੰਦਾ ਇਸ ਤਰ੍ਹਾਂ ਪਿੱਛੇ ਨੂੰ ਹੁੰਦੇ ਨੇ ਜਾਂ ਲਟਕੇ ਹੁੰਦੇ ਨੇ ਲਟਕੇ ਥੱਲੇ ਦੋ ਤਰ੍ਹਾਂ ਦੇ ਜੋੜ ਹੁੰਦੇ ਨੇ ਅਸਲ ਤੁਸੀਂ ਜਦੋਂ ਕਬੂਤਰਬਾਜ਼ੀ ਦੇ ਵਿੱਚ ਨਾ ਇੱਕ ਬੜੀ ਮਜ਼ੇਦਾਰ ਚੀਜ਼ ਹੈ ਗੌਰ ਵ ਫਿਕਰ ਕਰਦੇ ਹੋ ਨਾ ਪੁਆਇੰਟਾਂ 'ਤੇ ਤਵੱਜੋ ਕਰਦੇ ਹੋ ਫਿਰ ਤੁਹਾਨੂੰ ਵੱਲ ਆਉਣਾ ਸ਼ੁਰੂ ਹੋ ਜਾਂਦਾ ਅੱਛੇ ਕਬੂਤਰ ਉਸਤਾਦ ਲੋਕ ਇਹ ਗੱਲ ਕਰਦੇ ਨੇ ਅੱਛੇ ਉੱਡਦੇ ਨੂੰ ਦੇਖੋ ਲੇਕਿਨ ਉਹ ਇਹ ਨਹੀਂ ਦੱਸਿਆ ਕਿ ਦੇਖਣਾ ਕੀ ਹੈ ਜੇ ਤੁਸੀਂ ਉਹਨਾਂ ਦੇ ਪੁਆਇੰਟਾਂ 'ਤੇ ਗੌਰ ਕਰਦੇ ਹੋ ਨਾ ਮਸਲ ਤੁਹਾਡਾ ਜ਼ਿਹਨ ਜਾਂਦਾ ਅਕਸਰ ਮੈਂ ਕਬੂਤਰਬਾਜ਼ ਦੇਖੇ ਜੇ ਬੜੇ ਅੱਛੇ ਖਿਡਾਰੀ ਆਉਣਗੇ ਉਹਨਾਂ ਕਹਿੰਦੇ ਯਾਰ ਫੜ ਕੇ ਉਹ ਕਹਿੰਦੇ ਯਾਰ ਸਾਨੂੰ ਫੜ ਕੇ ਦੇਖਣ ਦਾ ਸ਼ੌਕ ਨਹੀਂ ਹਾਲਾਂਕਿ ਮੈਂ ਕਹਿੰਦਾ ਅਸਲ ਸ਼ੌਕ ਹੀ ਹੈ ਵੇ ਅਸਲ ਸ਼ੌਕ ਖਾਸ ਤੌਰ 'ਤੇ ਜਿਹਨੇ ਬਰੀਡਿੰਗ ਦਾ ਸ਼ੌਕ ਕਰਨਾ ਨਾ ਉਹਨੂੰ ਫੜ ਕੇ ਚੈੱਕ ਕਰਨੇ ਪੈਂਦੇ ਨੇ ਮੈਂ ਯਕੀਨ ਜਾਣੋ ਹਾਲੇ ਤੱਕ ਹੁਣ ਤਾਂ ਜ਼ਿੰਦਗੀ ਦੀ ਮਸਰੂਫੀਅਤ ਕੋਲ ਜ਼ਿਆਦਾ ਵੱਧ ਗਈ ਹੈ ਫੁਰਸਤ 'ਚ ਹੋਵਾਂ ਨਾ ਮੈਂ ਆਪਣੇ ਸਾਰੇ ਕਬੂਤਰ ਡੇਲੀ ਫੜ ਕੇ ਦੇਖਦਾ ਜਦੋਂ ਮੈਨੂੰ ਫੁਰਸਤ ਮਿਲ ਜਾਏ ਕੋਈ ਮਹਿਮਾਨ ਆਈਏ ਫਿਰ ਮੈਂ ਉੱਥੇ ਮੈਨੂੰ ਛੱਡਣਾ ਪੈਂਦਾ ਸਾਰੇ ਮਾਂ
ਉੱਡਣ ਦਾ ਬਾਹਰ ਛੱਡਣਾ ਸਾਂ ਨਾ ਜਾਂ 50 ਛੱਡਣਾ ਸਾਂ ਮੈਂ 50 ਦੇ 50 ਡੇਲੀ ਫੜ ਕੇ ਦੇਖਦੇ ਠੱਪੇ ਵੀ ਦੇਖਦੇ ਨੇ ਡੇਲੀ ਦੇਖਦੇ ਨੇ ਕਿ ਯਾਰ ਇਹ ਕਿਉਂ ਠੱਪੇ ਨੇ ਇਹਨਾਂ ਦੀ ਵਿੱਚ ਕੀ ਔਰ ਜਿਹੜਾ 90% ਜਿਹੜੀ ਚੀਜ਼ ਉਹਨਾਂ 'ਚ ਇੱਕ ਸੀ ਨਾ ਆਪੋ ਯਾਨੀ ਇੱਕ ਹੀ ਚੀਜ਼ ਤੁਸੀਂ ਲਾਜ਼ਮੀ ਸੀ 90% ਠੱਪੇ ਕਬੂਤਰਾਂ 'ਚ ਉਹ ਸਖ਼ਤ ਕਬੂਤਰ ਹੁੰਦੇ ਨੇ ਹਾਰਡ ਹੱਡੀ ਦੇ ਹੁੰਦੇ ਨੇ ਮੋਟੀ ਤੀਲੀ ਦੇ ਹੁੰਦੇ ਨੇ ਉਹ ਨਹੀਂ ਕਬੂਤਰ ਉੱਡਦੇ ਇੱਕ ਚੀਜ਼ ਹੋਰ ਜ਼ਿੰਦਗੀ 'ਚ ਪ੍ਰੈਕਟੀਕਲ ਮੈਂ ਕੀਤੀ ਹੈ ਅੱਛੇ ਜ਼ਿਆਦਾ ਕਬੂਤਰ ਮੁਲਾਇਮ ਕਬੂਤਰ ਬਿਲਫਰਜ਼ ਕਿਸੇ ਆਰਜ਼ੇ ਦੀ ਵਜ੍ਹਾ ਤੋਂ ਜਾਂ ਕਿਸੇ ਵਜ੍ਹਾ ਤੋਂ ਉਹਨੂੰ ਕੋਈ ਮਸਲਾ ਮਸਾਇਲ ਨੂੰ ਨਹੀਂ ਚੱਲ ਰਿਹਾ ਜਦੋਂ ਤੁਸੀਂ ਉਹਨੂੰ ਦਾਣਾ ਪਾਣੀ ਕਰਦੇ ਹੋ ਨਾ ਤੁਸੀਂ ਉਹਨੂੰ ਗਰਮ ਕਰਦੇ ਹੋ ਗਰਮ ਤੋਂ ਪਾ ਕੇ ਛੱਡਦੇ ਹੋ ਉਹ ਕਬੂਤਰ ਖੁੱਲ ਜਾਂਦਾ ਖੁੱਲ ਜਾਂਦਾ ਫਿਰ ਉਹ ਐਸਾ ਸਟਾਰਟ ਹੁੰਦਾ ਜੇ ਕਿ ਉਹ ਪਿੱਛੇ ਵਾਪਸ ਨਹੀਂ ਆਉਂਦਾ ਅਕਸਰ ਸੁਣਿਆ ਸਟੋਰੀ ਉਹਦੀ ਨਿਸਬਤ ਹਲਕਾ ਕਬੂਤਰ ਅਗਰ ਨਰਮ ਨਰਮ ਦਿਨਾਂ ਦੀ ਪ੍ਰਵਾਸ ਦੇ ਵੀ ਰਿਹਾ ਨਾ ਜਦੋਂ ਟਾਈਮ ਆਉਂਦਾ ਤਾਂ ਕਰੀਬ ਥੋੜ੍ਹਾ ਜਿਹਾ ਮੌਸਮ ਟਾਈਟ ਹੁੰਦਾ ਉਹ ਤੁਸੀਂ ਉਹਨੂੰ ਛੇੜ ਵੀ ਲਓ ਉਹਦੇ ਧੋਖਾ ਦਿੰਦਾ ਜਲਦੀ ਪੈ ਜਾਂਦਾ ਫਿਰ ਬੰਦਾ ਕਹਿੰਦਾ ਯਾਰ ਫਿਰਤਾਂ ਤਾਂ ਬੜੀਆਂ ਅੱਛੀਆਂ ਦੇ ਰਿਹਾ ਸੀ ਤੂੰ ਮੇਰੇ ਸਾਧ ਰੂਹ ਨੂੰ ਕਹਿੰਦਾ ਬੇਠੁੱਕਾ ਹੈ ਬੇਈਮਾਨ ਕਬੂਤਰ ਇਹ ਤੁਹਾਨੂੰ ਧੋਖਾ ਦੇਗਾ ਔਰ ਬੜੇ ਵਾਕਿਆਤ ਐਸੇ ਹੋਏ ਨੇ ਔਰ ਇਹਦੇ ਤੋਂ ਇਨਸਾਨ ਸਿੱਖਦਾ ਇਹਨਾਂ ਚੀਜ਼ਾਂ ਤੋਂ ਬਾਕੀ ਹਰਫਿਆ ਹਰ ਕੁਛ ਨਹੀਂ ਹੁੰਦਾ ਇਹ ਕਬੂਤਰਬਾਜ਼ੀ ਤਜਰਬਾਤ ਤੁਹਾਡੇ ਹੁੰਦੇ ਨੇ ਉਹਨਾਂ ਤੋਂ ਤੁਸੀਂ ਸਿੱਖਦੇ ਹੋ ਮਜ਼ਬੂਤੀ ਉਸਤਾਦ ਜੀ ਜੋੜ 'ਚ ਹੀ ਜਾਂ ਜੋੜ 'ਚ ਹੀ ਵਾਪਸੀ ਨਹੀਂ ਨਹੀਂ ਦੇਖੋ ਵਾਪਸੀ ਅਕਲ ਤਾਂ ਅੱਲਾਹ ਤਾਲਾ ਨੇ ਦਿਮਾਗ 'ਚ ਰੱਖੀ ਹੋਈ ਹੈ ਇਹਦੇ 'ਤੇ ਕੋਈ ਸ਼ੱਕ ਵਾਲੀ ਗੱਲ ਨਹੀਂ ਲੇਕਿਨ ਅਸੀਂ 3-4 ਚੀਜ਼ਾਂ ਕਬੂਤਰ ਦੀਆਂ ਦੇਖਦੇ ਹਾਂ ਲਾਜ਼ਮੀ ਮਸਲਨ ਉਹਦੇ ਰੀਜ਼ਨ ਵੀ ਹੁੰਦੇ ਨੇ ਨਾ ਕੋਈ ਹਰ ਚੀਜ਼ ਦੇ ਪਿੱਛੇ ਕੋਈ ਲੌਜਿਕ ਹੁੰਦਾ ਤੁਸੀਂ ਕੋਈ ਗੱਲ ਕਰਦੇ ਹੋ ਨਾ ਉਹਦੇ ਪਿੱਛੇ ਕੋਈ ਲੌਜਿਕ ਹੋਣਾ ਚਾਹੀਦਾ ਸਭ ਤੋਂ ਪਹਿਲੀ ਚੀਜ਼ ਉਹਦੀ ਅੱਖ ਅਸੀਂ ਦੇਖਦੇ ਹਾਂ ਵਾਪਸੀ ਅਸੀਂ ਪਰਵਾਜ਼ ਵਾਸਤੇ ਨਹੀਂ ਪਰਵਾਜ਼ ਦਾ ਤਲਕ ਅੱਖ ਨਾਲ ਮੇਰੇ ਨਜ਼ਦੀਕ ਨਹੀਂ ਹੈਗਾ ਅੱਖ 'ਚ ਇੱਕ ਚੀਜ਼ ਹੈ ਬੜੀ ਜ਼ਬਰਦਸਤ ਕਿ ਮੁਲਾਇਮ ਉਹਦੀ ਬਾਡੀ ਵੀ ਦੱਸਦੀ ਹੈ ਅਤੇ ਅੱਖ ਦੀ ਚਮਕ ਦੱਸਦੀ ਹੈ ਕਿ ਮੁਲਾਇਮ ਹੈ ਅਗਰ ਮੁਲਾਇਮ ਕਬੂਤਰ ਚਮਕਦਾਰ ਰੱਖਦਾ ਹੋਏਗਾ ਖੁਸ਼ਕ ਅੱਖਦਾ ਨਹੀਂ ਹੋਏਗਾ ਇੱਕ ਰੁੱਖੀ ਅੱਖ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਜਾਂ ਖੁਸ਼ਕ ਅੱਖ ਕਹਿੰਦੇ ਹਾਂ ਖੁਸ਼ਕ ਅੱਖ ਦਾ ਕਬੂਤਰ ਮੁਲਾਇਮ ਨਹੀਂ ਹੋ ਸਕਦਾ ਸਹੀ ਗੱਲ ਹੈ ਫਿਰ ਜਿਹਦੀ ਅੱਛਾ ਪਰਵਾਜ਼ ਲਹਿਦਾ ਚੀਜ਼ ਆ ਗਈ ਅਕਲ ਲਹਿਦਾ ਚੀਜ਼ ਆ ਗਈ ਅਕਲ ਦੇ ਵਿੱਚ ਇਹ ਚੀਜ਼ ਆ ਜਾਂਦੀ ਜਿਸ ਕਬੂਤਰ ਦੀ ਗ੍ਰਿਪ ਖਰਾਬ ਹੈ ਨਾ ਅੱਖ ਦੀ ਤੁਸੀਂ ਗ੍ਰਿਪ ਦੇਖਦੇ ਹੋ ਨਾ ਅਗਰ ਉਹ ਖਰਾਬ ਹੈ ਕਿਸੇ ਸਾਈਡ ਤੋਂ ਖੁੱਲ੍ਹ ਰਹੀ ਹੈ ਉਹ ਕਬੂਤਰ ਜ਼ਾਇਆ ਹੋ ਜਾਂਦੇ ਨੇ ਸਾਹ ਜੀ ਬਹੁਤ ਵੱਡੀ ਗੱਲ ਕੀਤੀ ਜਿਹੜਾ ਚੈਂਪੀਅਨ ਕਬੂਤਰ ਹੋਇਆ ਉਹਦੀ ਪੂਰੀ ਗ੍ਰਿਪ ਹੋਈ ਹੈ ਪਲਕ ਦੀ ਗ੍ਰਿਪ ਹੋਈ ਹੈ ਸਹੀ ਗੱਲ ਹੈ ਉਹਦੀ ਵਜ੍ਹਾ ਕੀ ਹੈ ਕਿ ਉਹਦੀ ਇੱਕ ਵਜ੍ਹਾ ਵੀ ਹੈ ਨਾ ਜੋ ਕਬੂਤਰ ਉੱਡਦੇ ਨੇ ਜ਼ਾਹਰ ਹਵਾ ਗਰਦੋ ਗੁਬਾਰ ਉਹਦੀ ਅੱਖ ਦੇ ਅੰਦਰ ਦਾਖਲ ਹੋ ਜਾਂਦਾ ਫਿਰ ਅਗਰ ਜਿੱਥੋਂ ਗ੍ਰਿਪ ਖੁੱਲ੍ਹ ਰਹੀ ਹੁੰਦੀ ਨਾ ਮਾਸ ਨਜ਼ਰ ਆ ਰਿਹਾ ਹੁੰਦਾ ਹੁਣ ਅਕਸਰ ਦੋਸਤ ਇਹ ਗੱਲ ਕਰਦੇ ਨੇ ਲੇਕਿਨ ਜਦੋਂ ਆਪਣੇ ਕਬੂਤਰਾਂ ਸ਼ੋਅ ਕਰਾਉਂਦੇ ਨੇ ਉਹ ਖਰਾਬੀ ਆਉਂਦੀ ਹੈ ਵੀਡੀਓ ਦੇਖੀ ਦੀ ਤਸਵੀਰਾਂ ਦੇਖੀ ਦੀਆਂ ਲੇਕਿਨ ਅਸੀਂ ਕਿਸੇ ਦਿਲਜ਼ਾਰੀ ਨਹੀਂ ਕਰਦੇ ਕਿ ਯਾਰ ਜ਼ਰੂਰਤ ਨਹੀਂ ਹੈਗੀ ਠੀਕ ਹੈ ਹੁਣ ਜਦੋਂ ਅਸੀਂ ਇਹ ਦੱਸ ਰਹੇ ਹਾਂ ਕਿ ਚੀਜ਼ ਅਗਰ ਲੋਕ ਸਿੱਖਣਾ ਚਾਹੁੰਦੇ ਦੇਖਣਾ ਚਾਹੁੰਦੇ ਅਤੇ ਉਹ ਇਨਸਾਨ ਨੂੰ ਪਤਾ ਚੱਲ ਜਾਂਦਾ ਉਹਦੀ ਗ੍ਰਿਪ ਅੱਖ ਦੀ ਗ੍ਰਿਪ ਅੱਛੀ ਹੋਣੀ ਚਾਹੀਦੀ ਫਿਰ ਦੋ ਚੀਜ਼ਾਂ ਨੇ ਅੱਖ ਦੇ ਵਿੱਚ ਹੋਰ ਇੱਕ ਉਹਦੀ ਇੱਕ ਹੁੰਦੀ ਆ ਅੱਖ ਅਸੀਂ ਕਹਿੰਦੇ ਹਾਂ ਸਾਕਨ ਅੱਖ ਜਿਹੜਾ ਖਿਲਾਰ ਦਿੰਦੇ ਨੇ ਸਟਿਲ ਕਰ ਲੈਂਦੇ ਨੇ ਉਹ ਕਬੂਤਰ ਜਿਹੜਾ ਘੱਟ ਸਿਆਣੇ ਹੁੰਦੇ ਨੇ ਇੱਕ ਹੁੰਦੇ ਨੇ ਮੁਤਹਰਕ ਅੱਖ ਦੇ ਕਬੂਤਰ ਬੜੀ ਵਾਈਬ੍ਰੇਟ ਕਰਦੇ ਨੇ ਅੱਖ ਨੂੰ ਮੂਵ ਕਰਦੇ ਨੇ ਸਹੀ ਗੱਲ ਉਹ ਕਬੂਤਰ ਬੜੇ ਇੰਤਹਾਈ ਇੰਟੈਲੀਜੈਂਟ ਹੁੰਦੇ ਨੇ ਬੜੇ ਸ਼ਾਤਰ ਕਬੂਤਰ ਉਹਨਾਂ ਨੂੰ ਮੈਂ ਕਹਿੰਦਾ ਉਹ ਘੱਟ ਜ਼ਾਇਆ ਹੁੰਦੇ ਨੇ ਔਰ ਜੋੜਾ ਲਾਉਣ ਲੱਗਾ ਅਗਰ ਤੁਸੀਂ ਜੋੜਾ ਲਾਉਣ ਲੱਗਦੇ ਹੋ ਨਾ ਇਸ ਚੀਜ਼ ਦਾ ਖਿਆਲ ਕਰਨਾ ਚਾਹੀਦਾ ਅਗਰ ਇੱਕ ਪਰਿੰਦਾ ਸਾਕਨ ਅੱਖ ਦਾ ਨਾ ਦੂਸਰਾ ਮੁਤਹਰਕ ਅੱਖ ਦਾ ਲਾਜ਼ਮੀ ਲਓ ਔਰ ਇੱਕ ਅੱਖ ਦੀ ਡਾਰਕ ਕਲਰ ਹੈ ਰੈੱਡ ਮਿਸਾਲ ਰੈੱਡ ਅੱਖ ਦੇ ਕੇ ਤੁਸੀਂ ਜੋੜਾ ਲਾ ਰਹੇ ਹੋ ਅਗਰ ਇੱਕ ਦੀ ਰੈੱਡ ਡਾਰਕ ਹੈ ਤਾਂ ਦੂਸਰੀ ਲਾਈਟ ਹੋਣੀ ਚਾਹੀਦੀ ਉਹ ਜ਼ਿਆਦਾ ਅੱਛਾ ਕੰਬੀਨੇਸ਼ਨ ਰਹੇਗਾ ਹਾਂਜੀ ਕਬੂਤਰ ਦੀ ਅੱਖ ਨੂੰ ਬ੍ਰਾਈਟਨੈਸ ਵਾਲੇ ਪਾਸੇ ਲੈ ਕੇ ਜਾਣਾ ਚਾਹੀਦਾ ਬਿਲਕੁਲ ਫਿਰ ਪਰਵਾਜ਼ ਆਏਗੀ ਸਿਆਣਤ ਆਏਗੀ ਪਰਵਾਜ਼ ਆਏਗੀ ਸਿਆਣਪ ਵੀ ਆਏਗੀ ਲੇਕਿਨ ਪਰਵਾਜ਼ ਆਏਗੀ ਸਿਆਣਪ ਦੇ ਵਿੱਚ ਦੇਖੋ 3-4 ਚੀਜ਼ਾਂ ਤੁਹਾਨੂੰ ਦੱਸੀਆਂ ਇੱਕ ਤਾਂ ਅੱਖ ਫਿਰ ਕਬੂਤਰ ਦੇ ਜੋੜਾਂ ਦਾ ਬੜਾ ਕਿਰਦਾਰ ਹੈ ਕਬੂਤਰ ਦੇ ਜਿਹੜੇ ਜੋੜ ਨੇ ਨਾ ਮੈਂ ਇੱਕ ਮੇਰੀ ਆਪਣੀ ਪਰਸਨਲ ਓਬਜ਼ਰਵੇਸ਼ਨ ਹੈ ਕਿ ਕਬੂਤਰ ਫਿਰਦਾ ਫਿਰਦਾ ਟਾਵਰ 'ਤੇ ਕੱਟ ਗਿਆ ਕਿਸੇ ਜਾਲ 'ਤੇ ਕੱਟ ਗਿਆ ਫਿਰਦਾ ਫਿਰਦਾ ਯਾਨੀ ਠੰਡੇ ਦਿਨਾਂ 'ਚ ਉੱਡ ਰਿਹਾ 6-7 ਘੰਟੇ ਉੱਡ ਰਿਹਾ 5 ਘੰਟੇ 6 ਘੰਟੇ ਉੱਡ ਕੇ ਘਰ ਆ ਰਿਹਾ ਮਾਲਕ ਖੁਸ਼ ਹੋ ਰਿਹਾ ਲੇਕਿਨ ਜਦੋਂ ਅਸੀਂ ਉਹਨੂੰ ਰੂਟੀਨ 'ਚ ਲਿਆਉਂਦੇ ਹਾਂ ਨਾ ਉਹ 7-8 ਘੰਟੇ ਦੀ ਪ੍ਰਵਾਸ ਦਿੰਦਾ 7 ਘੰਟੇ ਦੇ ਉੱਤੇ ਜਾਂਦਾ ਮੈਂ ਇੱਕ 7 ਘੰਟੇ ਦਾ ਇੱਕ ਆਪਣਾ ਇੱਕ ਰੱਖਿਆ ਸਿਸਟਮ ਚੈੱਕ ਕਰਨ ਦਾ ਜੋ 7 ਘੰਟੇ ਦੇ ਉੱਤੇ ਉਹ ਜਾਂਦਾ ਨਾ ਮੋਸਟਲੀ ਕਬੂਤਰ ਕੱਟ ਜਾਂਦੇ ਨੇ ਸਭ ਨੇ ਫਿਰਦੇ ਫਿਰਦੇ ਉਹ ਜਾਲ 'ਤੇ ਬਹਿ ਗਏ ਜਾਂ ਉਸ ਜਾਲ 'ਤੇ ਬਹਿ ਗਏ ਜਾਂ ਉਹ ਟਾਵਰ 'ਤੇ ਬਹਿ ਗਏ ਜਾਂ ਕਿਸੇ ਛੱਤ 'ਤੇ ਬਹਿ ਗਏ ਜਾਂ ਖੰਭੇ 'ਤੇ ਬਹਿ ਗਏ ਤੁਸੀਂ ਲਿਆ ਕੇ ਦੇਖੋ 99% ਉਹਨਾਂ ਦੇ ਜੋੜ ਖਰਾਬ ਹੋਣਗੇ ਜੋੜਾਂ ਦੀ ਸ਼ੇਪ ਇਹ ਹੋਏਗੀ ਜਾਂ ਇਸ ਤਰ੍ਹਾਂ ਲਟਕੇ ਹੋਣਗੇ ਚੁੰਡੇ ਤਰ੍ਹਾਂ ਉਹ ਕਬੂਤਰ ਨਹੀਂ ਘਰ ਪੈਣਗੇ ਜ਼ੋਰ ਮਾਰ ਕੇ ਇਹ ਲਾਜ਼ਮੀ ਜ਼ਾਇਆ ਹੋਣਗੇ ਬਿਹਤਰੀਨ ਜਾਂ ਪਰਫੈਕਟ ਜਾਂ A+ ਜੋੜ ਕਿਹੜਾ ਨਾ ਚੋ ਇਸ ਤਰ੍ਹਾਂ ਜਿਹੜੇ ਜੋੜ ਦੀ ਸ਼ੇਪ ਹੈ ਕੁੰਡੇ ਤਰ੍ਹਾਂ ਨਾ ਜਿਸ ਤਰ੍ਹਾਂ ਇਹ ਲਾਕ ਹੁੰਦਾ ਇਸ ਤਰ੍ਹਾਂ ਹੋਵੇ ਔਰ ਸੂਈ ਬਰਾਬਰ ਗੈਪ ਹੋਵੇ ਸੋਫਟ ਹੋਣ ਫਿਰ ਜਿਹਦੇ ਜਿੱਡੇ ਬਰੀਕ ਹੋਣਗੇ ਮੈਂ ਉਹਨੂੰ ਇੱਕ ਨਾਮ ਰੱਖਿਆ ਜੋੜਾਂ ਦਾ ਵੀ ਚੈਂਪੀਅਨ ਜੋੜ ਹਾਂ ਮੈਂ ਚੈਂਪੀਅਨ ਜੋੜ ਇਸ ਲਈ ਕਹਿੰਦਾ ਕਿ ਮੈਂ ਤੁਹਾਡੇ ਬਾਕੀ ਸ਼ਹਿਰਾਂ 'ਚ ਵੀ ਖਾਲੀ ਲਾਹੌਰ ਦੀ ਗੱਲ ਨਹੀਂ ਕਰ ਰਿਹਾ ਲਾਹੌਰ ਦੇ ਕਾਫੀ ਸ਼ਹਿਰਾਂ ਦੇ ਪੰਜਾਬ ਦੇ ਕਾਫੀ ਸ਼ਹਿਰਾਂ 'ਚ ਮੈਂ ਵਿਜ਼ਿਟ ਕੀਤਾ ਉੱਥੇ ਜਿਹੜੇ ਜੋੜ ਸਭ ਤੋਂ ਬਿਹਤਰੀਨ ਜਿਹੜੇ ਕਬੂਤਰ ਅੱਛਾ ਉੱਡਿਆ ਨਾ ਕਿਸੇ ਦਾ ਵੀ ਗਰਮੀ 'ਚ ਉਹਨੂੰ ਮੈਂ ਪਕੜ ਕੇ ਦੇਖਿਆ ਨਾ ਉਹਦੇ ਜੋੜ ਇਹ ਹੀ ਆਏ ਨੇ ਬਰੀਕ ਔਰ ਛੱਤ ਦੀ ਦੁਮ ਦੀ ਤਰਫ ਉੱਤੇ
ਸ਼ੋਅ ਕਰਦੇ ਕਰਦੇ ਮੈਂ ਕਹਿੰਦਾ ਯਾਰ ਚੈਂਪੀਅਨ ਜੋੜ ਲੱਗੇ ਨੇ। ਚੈਂਪੀਅਨ ਜੋੜ ਤੋਂ ਮੁਰਾਦ ਇਹ ਹੁੰਦਾ ਕਿ ਬਰੀਕ ਔਰ ਬਿਹਤਰੀਨ ਜੋੜ ਹੁੰਦੇ ਨੇ, ਉਹਨਾਂ ਦੀ ਰਿਜ਼ਲਟ ਹੀ ਹੋਰ ਤਰ੍ਹਾਂ ਦਾ ਹੁੰਦਾ। ਠੀਕ ਹੋ ਗਿਆ ਸਰ ਜੀ, ਬਰੀਕ ਜੋੜ ਚੈਂਪੀਅਨ ਜੋੜ ਸਾਬਤ ਹੋਏ ਜੀ। ਮੈਂ ਇੱਕ ਵੈਸੇ ਨਾਮ ਰੱਖਿਆ ਬਰੀਕ ਜੋੜ ਜਿਹੜੇ ਹੁੰਦੇ ਨਾ ਇਸ ਤਰ੍ਹਾਂ ਕੁੰਡੇ ਦੀ ਤਰ੍ਹਾਂ ਔਰ ਦੁੰਬ ਦੀ ਤਰ੍ਹਾਂ ਉੱਤੇ ਲੱਗੇ ਹੁੰਦੇ, ਅਤੇ ਉਹ ਮੈਂ ਅਕਸਰ ਦੋਸਤਾਂ ਨੂੰ ਬੈਠੇ ਬੈਠੇ ਕਹਿੰਦਾ ਮੈਂ ਯਾਰ ਚੈਂਪੀਅਨ ਜੋੜਨੇ। ਕਿਸੇ ਦਾ ਵੀ ਕਬੂਤਰ ਹੋਵੇ, ਮੈਂ ਆਪਣੇ ਕਬੂਤਰ ਨਹੀਂ ਗੱਲ ਕਰ ਰਿਹਾ, ਹਰ ਕਬੂਤਰ ਜੋੜ ਵੀ ਚਾਰ ਤਰ੍ਹਾਂ ਦੇ ਨੇ, ਜਿਹਨਾਂ ਵਿੱਚ ਸਭ ਤੋਂ ਨੰਬਰ ਵਨ ਨੌ ਨੇ, ਇੱਕ ਦੋ ਸ਼ੇਪਾਂ ਹੋਰ ਵੀ ਨੂੰ ਵੀ ਅੱਛੇ ਉੱਡਦੇ ਨੇ, ਲੇਕਿਨ ਨੰਬਰ ਵਨ ਜੋੜ ਜਿਹੜਾ ਮੈਂ ਇਸ ਨੂੰ ਇਹਨੂੰ ਕਹਿੰਦਾ, ਕਿਉਂਕਿ ਇਹ ਜੋੜ ਦਾ ਕਬੂਤਰ ਜਿੱਥੇ ਵੀ ਦੇਖਿਆ ਨਾ ਉਹ ਹਾਈ ਕਲਾਸ ਹੀ ਉੱਡਦਾ। ਪੁਰਾਣੇ ਉਸਤਾਦ ਨੂੰ ਮੈਂ ਮਿਲਿਆ, ਬੜੇ ਅੱਛੇ ਉਹਨਾਂ ਨੇ ਗੱਲ ਕੀਤੀ, ਮੈਨੂੰ ਤਾਂ ਸਮਝ ਆਈ, ਲੇਕਿਨ ਉਹਨਾਂ ਨੇ ਜੋੜਾਂ ਦੇ ਬਾਰੇ ਗੱਲ ਕੀਤੀ ਕਿ ਯਾਰ ਜੋੜ ਉਹ ਜਿਹੜੇ ਲੱਭਣੇ ਪੈਣ। ਮੈਂ ਵੀ ਤੁਹਾਨੂੰ ਉਹੀ ਅਰਜ਼ ਕਰ ਰਿਹਾ ਕਿ ਬਰੀਕ ਜੋੜ ਕੇ ਜਿਹੜੇ ਤੁਹਾਨੂੰ ਲੱਭਣੇ ਪੈਣ, ਅਤੇ ਗੱਲ ਉਹਨਾਂ ਨੇ 100% ਠੀਕ ਕੀਤੀ ਹੈ, ਕਿਉਂਕਿ ਜਿਹੜਾ ਬੰਦਾ ਐਕਸਪੀਰੀਅੰਸ ਜਿਹਦੇ ਕੋਲ ਹੁੰਦਾ ਨਾ, ਤਜਰਬਾ ਕਰਦਾ, ਕੋਸ਼ਿਸ਼ ਕਰਦਾ ਸਿੱਖਣ ਦੀ, ਕਬੂਤਰ ਉਡਾਉਣਾ ਹੋਰ ਫਨ ਨੇ। ਹੁਣ ਕਈ ਦੋਸਤ ਐਸੇ ਐਸੇ ਨੇ ਕਿ ਮੇਰੇ ਤੋਂ ਪੁਰਾਣੇ ਬਾਜ਼ੀਆਂ ਉਡਾਉਣ ਵਾਲੇ ਨੇ, ਲੇਕਿਨ ਉਹ ਜਦੋਂ ਪਰਖ ਦੀ ਗੱਲ ਹੁੰਦੀ ਨਾ, ਮੈਂ ਇੱਥੇ ਇੱਕ ਦੋਸਤ ਹੀ ਨੇ ਸਾਡੇ, ਉਹਨਾਂ ਨੂੰ ਮੈਂ ਦਿਖਾਉਂਦੇ ਦਿਖਾਉਂਦੇ ਕਬੂਤਰ ਮੈਂ ਕਿ ਯਾਰ ਇਹਦੇ ਜੋੜ ਦੇਖੋ, ਉਹ ਹੱਸ ਪੈਂਦੇ ਕਈ, ਮੈਨੂੰ ਜੋੜਾਂ ਦਾ ਪਤਾ ਹੀ ਨਹੀਂ, ਔਰ ਇੱਕ ਨਹੀਂ ਤਿੰਨ ਚਾਰ ਦੋਸਤਾਂ ਨੇ ਇਸ ਤਰ੍ਹਾਂ ਜਵਾਬ ਦਿੱਤਾ, ਅਤੇ ਫਿਰ ਥੋੜ੍ਹਾ ਜਿਹਾ ਤਾਜਬ ਵੀ ਹੁੰਦਾ ਕਿਉਂਕਿ ਲੋਕ ਗੌਰਵ ਫਿਕਰ ਘੱਟ ਕਰਦੇ ਨੇ। ਹਾਂ, ਫਿਰ ਇੱਕ ਚੀਜ਼ ਬੜੀ ਮਜ਼ੇਦਾਰ ਹੋਰ ਹੈ ਕਿ ਕਬੂਤਰ ਨੂੰ ਤੁਸੀਂ ਜਿਹੜਾ ਨਾ ਉਹਦੇ ਪਕੜਨ ਦਾ ਸਟਾਈਲ ਇੱਕ ਬੜਾ ਖਾਸ ਹੁੰਦਾ ਕਬੂਤਰ ਦਾ, ਉਸ ਤਰ੍ਹਾਂ ਅਗਰ ਫੜੋਗੇ ਤਾਂ ਆਸਾਨੀ ਹੁੰਦੀ ਕਬੂਤਰ ਦੇਖਣ 'ਚ, ਜਿਵੇਂ ਜਿਵੇਂ ਤੁਸੀਂ ਦੇਖਦੇ ਹੋ ਵਕਤ ਦੇ ਨਾਲ ਤੁਹਾਡਾ ਐਕਸਪੀਰੀਅੰਸ ਵੱਧਦਾ, ਫਿਰ ਉਸ ਵਕਤ ਪਰਾਂ ਦੇ ਵਿੱਚ ਵੀ ਇੱਕ ਨੁਕਸ ਆਉਂਦਾ, ਪਰ ਜਦੋਂ ਅਸੀਂ ਖੋਲ੍ਹਦੇ ਹਾਂ ਨਾ, ਪਰਾਂ 'ਚ ਖਲਾਅ ਨਹੀਂ ਪੈਦਾ ਹੋਣਾ ਚਾਹੀਦਾ, ਜਿਹੜੇ ਪਰਾਂ ਦੇ ਵਿੱਚ ਇਸ ਤਰ੍ਹਾਂ ਏਅਰ ਗੈਪ ਬਣ ਜਾਂਦਾ ਨਾ, ਕਬੂਤਰਾਂ ਦਾ ਜ਼ੋਰ ਐਕਸਟਰਾ ਲੱਗਦਾ, ਉਹ ਕਬੂਤਰ ਜ਼ੋਰ ਲਾ ਕੇ ਜਦੋਂ ਜ਼ੋਰ ਮਾਰਦੇ ਨੇ ਜ਼ਿਆਦਾ ਆਊਟ ਹੋ ਜਾਂਦੇ ਨੇ, ਡਿੱਗ ਪੈਂਦੇ ਨੇ। ਅਤੇ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਅਸੀਂ ਨੋਟ ਕਰਨੀਆਂ, ਮਸਲਾਂ ਉਹਦੇ ਜੋੜ ਹੋ ਗਏ, ਫਿਰ ਇੱਕ ਪੰਜੇ ਦਾ ਕਲਰ ਐਸਾ ਖਾਸ ਕਲਰ ਹੈ ਜਿਹੜਾ ਉਹ ਚਲੇ ਸਾਰੇ ਹੀ ਜਾਂਦੇ ਨੇ, 5 ਸਾਲ ਵੀ ਜੇਠ ਉੱਡਿਆ ਹੋਵੇ ਨਾ ਕਬੂਤਰ, ਇੱਕ ਦਿਨ ਉਹਨੇ ਵੀ ਚਲਾ ਜਾਣਾ, ਲੇਕਿਨ ਉਹ ਕਲਰ ਮੋਸਟਲੀ ਜ਼ਾਇਆ ਹੋ ਜਾਂਦੇ ਨੇ, ਬੱਚਿਆਂ ਦਾ ਕਲਰ ਹੁੰਦਾ ਕਿ ਐਸਾ ਪੰਜੇ ਦਾ। ਅਤੇ ਇਹਨਾਂ ਚੀਜ਼ਾਂ 'ਤੇ ਫੋਕਸ ਕਰੀਦਾ, ਕੋਸ਼ਿਸ਼ ਕਰੀਦੀ ਹੈ ਕਿ ਯਾਰ ਅੱਛੇ ਆਉਣ, ਲੇਕਿਨ ਅੱਛੇ ਲਾਉਣ ਦੇ ਬਾਵਜੂਦ ਵੀ ਬਾਅਦ ਕਦੇ ਜੋ ਖਰਾਬ ਨਿਕਲ ਆਉਂਦਾ, ਕਿਉਂਕਿ ਬੈਕ ਥਰੂ ਦਾ ਸਾਨੂੰ ਨਹੀਂ ਨਾ ਪਤਾ ਇਹਦੇ ਪਿੱਛੇ ਕੀ ਪਿਆ ਹੈ, ਕਿ ਬੈਕ ਥਰੂ ਨੇ ਕੀਤੀ ਹੈ, ਕਿੱਥੋਂ ਨਿਕਲ ਆਇਆ, ਕੋਈ ਵਿੱਚ ਐਸਾ ਪਰ ਪਿਆ ਹੁੰਦਾ ਉਹ ਨਿਕਲ ਆਉਂਦਾ ਵਿੱਚੋਂ। ਸਹੀ ਗੱਲ ਹੈ, ਅਤੇ ਇਹ ਚੀਜ਼ਾਂ ਹੁੰਦੀਆਂ ਨੇ ਕਿ ਅੱਛੇ ਅੱਛਾ ਜੋੜਾ ਲਾ ਕੇ ਬਾਅਦ ਕਦੇ ਹਲਕਾ ਨਿਕਲ ਆਉਂਦਾ ਬੱਚਾ। ਬਹੁਤ ਸ਼ੁਕਰ। ਲੇਕਿਨ ਕਾਮਯਾਬੀ ਇਹੀ ਹੁੰਦੀ ਹੈ ਕਿ ਜਿਹੜਾ ਅੱਛੇ ਪੁਆਇੰਟਾਂ ਦਾ ਸੁਪਰ ਪੁਆਇੰਟਾਂ ਨਿਕਲਿਆ ਉਹਨੂੰ ਤੁਸੀਂ ਅੱਗੋਂ ਵਧਾਓ, ਦੂਜੇ ਨੂੰ ਉਡਾ ਲਓ, ਦੂਜੇ ਨੂੰ ਉਹਨਾਂ ਜੋੜਿਆਂ 'ਚ ਲੈ ਕੇ ਆਓ, ਫਿਰ ਇਸ ਤਰ੍ਹਾਂ ਨਾਲ ਅੱਛਿਆਂ ਦੀ ਤਾਦਾਦ ਵੱਧਦੀ ਜਾਂਦੀ ਹੈ। ਅਤੇ ਹੁਣ ਮੈਂ 2 ਜੋੜਿਆਂ ਤੋਂ ਸਾਰੇ ਚਲਾਏ ਨੇ, ਉਹਦੀ ਵਜ੍ਹਾ ਹੀ ਇਹ ਹੈ ਕਿ ਹੁਣ ਮੇਰੇ ਕੋਲ 9ਵੀਂ 10ਵੀਂ ਪੀੜ੍ਹੀ ਹੈ, ਮੇਰੀ ਨਜ਼ਰ 'ਚ ਵੱਡਿਆਂ ਨਾਲੋਂ ਵੀ ਬਹੁਤ ਅੱਛੀ ਹੈ ਜਿਹੜੀ 9ਵੀਂ 10ਵੀਂ ਪੀੜ੍ਹੀ ਚੱਲ ਰਹੀ ਹੈ। ਮਜ਼ਾ ਇਹ ਹੁੰਦਾ ਕਿ ਮੇਰੇ ਕੋਲ 8-8 ਪੀੜ੍ਹੀਆਂ ਦੇ ਕਬੂਤਰ ਨੇ, ਯਾਨੀ ਦਾਦਾ ਪੋਤਾ ਪੜਪੋਤਾ ਇਸ ਤਰ੍ਹਾਂ ਕਰਕੇ ਨਾ, ਉਹ ਜਿਵੇਂ ਜਿਵੇਂ ਪੀੜ੍ਹੀ ਚੱਲਦੀ ਜਾਂਦੀ ਹੋਰ ਫਾਈਨ ਹੁੰਦੇ ਜਾਂਦੇ ਨੇ, ਇਹ ਤੁਹਾਡੀ ਆਪਣੀ ਮਿਹਨਤ ਅਤੇ ਆਪਣੀ ਕੋਸ਼ਿਸ਼ ਹੈ। ਮੋਹਰੇ ਦਾ ਵੀ ਕਿਰਦਾਰ ਹੈ ਉਡਾਨ 'ਚ ਜਾਂ ਮਜ਼ਬੂਤੀ 'ਚ? ਨਹੀਂ, ਲੈਂਥ ਦਾ ਨਹੀਂ, ਲੈਂਥ ਦਾ ਕਿਰਦਾਰ ਹੈਗਾ ਖੂਬਸੂਰਤੀ ਨਾਲ। ਮੈਂ ਇਸ ਲਈ ਇਹ ਚੀਜ਼ ਗੱਲ ਕਹਿ ਰਿਹਾ ਕਿ ਮੈਂ ਹਰ ਛੋਟੇ ਮੋਹਰੇ ਦੇ ਕਬੂਤਰ ਵੀ ਸ਼ਾਮਾਂ ਡਾਏ ਨੇ, ਕੋਈ ਖੁਰਦ ਨੋਕੇ ਕਬੂਤਰ ਹੁੰਦੇ ਨੇ, ਬਿਲਕੁਲ ਛੋਟੀ ਨੋਕ, ਉਹ ਵੀ ਸ਼ਾਮਾਂ ਤੱਕ ਉੱਡੇ ਨੇ, ਅਤੇ ਇਹ ਲੈਂਥ ਦਾ ਕੋਈ ਤਲਕ ਨਹੀਂ ਹੈਗਾ, ਲੈਂਥ ਦਾ ਤਲਕ ਹੈਗਾ ਖੂਬਸੂਰਤੀ ਨਾਲ। ਹੁਣ ਸੇਠ ਅਗਰ ਮੋਹਰੇ ਦੇ ਕਿਰਦਾਰ ਹੋਵੇ, ਸਿਰਫ ਸੇਠ ਵਾਲੇ ਉੱਡਦੇ ਹੋ, ਦੂਸਰੇ ਤੇ ਫਿਰ ਨਾ ਉੱਡਣ, ਹਾਲਾਂਕਿ ਉਹ ਸੇਠ ਵਾਲਿਆਂ ਦਾ ਉੱਡਣ ਦਾ ਕੋਈ ਤਲਕ ਨਹੀਂ ਹੈਗਾ, ਕੋਈ ਤਲਕ ਨਹੀਂ ਹੈਗਾ। ਸੇਠ ਵਾਲੇ ਕਬੂਤਰ ਖੂਬਸੂਰਤ ਨੇ, ਉਹਨਾਂ ਨੇ ਖੂਬਸੂਰਤੀ ਵਧਾਉਣ ਦੇ ਚੱਕਰ 'ਚ ਨਾ ਬਾਕੀ ਪੁਆਇੰਟਾਂ ਦਾ ਖਿਆਲ ਨਹੀਂ ਕੀਤਾ, ਉਹ ਕਹਿੰਦੇ ਕਲਰ ਔਰ ਨੋਕ ਹੋਣੀ ਚਾਹੀਦੀ, ਖੁਸ਼ਕ ਲੱਕੜ ਕਬੂਤਰ ਨੇ ਜ਼ਿਆਦਾ ਮੋਸਟਲੀ। ਹਾਂ, ਸਹੀ ਗੱਲ, ਸ਼ਾਇਦ ਕਿਸੇ ਕੋਲ ਮੁਲਾਇਮ ਹੋਣ 'ਤੇ ਮੈਂ ਕਹਿ ਨਹੀਂ ਸਕਦਾ ਅੱਛੇ ਉੱਡਣ ਵਾਲੇ, ਲੇਕਿਨ ਜਿੰਨੇ ਕੁ ਮੈਂ ਦੇਖੇ ਨੇ ਨਾ, ਇੱਕਾ ਦੁੱਕਾ ਪੀਸ ਆਉਂਦੇ ਨੇ ਬੜੇ ਅੱਛੇ, ਵਰਨਾ ਲੱਕੜ ਜਿਸਮ ਹੁੰਦੇ ਨੇ, ਖੁਸ਼ਕ ਹੁੰਦੇ ਨੇ, ਮੋਟੀ ਤੀਲੀ ਹੁੰਦੀ ਹੈ, ਲੇਕਿਨ ਖੂਬਸੂਰਤੀ ਹੁੰਦੀ ਹੈ, ਅਤੇ ਖੂਬਸੂਰਤੀ ਦੇ ਵਿੱਚ ਵੈਸੀ ਅਟਰੈਕਸ਼ਨ ਹੈ, ਦੁਨੀਆ ਖੂਬਸੂਰਤੀ ਨੂੰ ਪਸੰਦ ਕਰਦੀ ਹੈ। ਬਰੀਡਿੰਗ ਵਾਲੇ ਪਾਸੇ ਆਈਏ, ਕਬੂਤਰ ਇੱਕ ਮੁਖਤਲਿਫ ਬਲੱਡ ਦਾ ਪੁਆਇੰਟ ਆ, ਉਹਦਾ ਬੜਾ ਅੱਛਾ ਹੈ, ਕਬੂਤਰੀ ਵੀ ਬੜੀ ਅੱਛੀ ਪੁਆਇੰਟ ਆ, ਲੇਕਿਨ ਮੁਖਤਲਿਫ ਬਲੱਡ ਹੈ, ਅਤੇ ਉਹਨਾਂ ਦੀ ਪੇਅਰਿੰਗ ਕਰ ਲਿੱਤੀ। ਹਾਂ, ਸਾਨੂੰ ਚਾਹੀਦੀ ਹੈ ਮਾਦੀ ਦੀ ਵੀ ਬਲੱਡ ਲਾਈਨ ਪਿੱਛੋਂ, ਹਾਂ ਨਰ ਦੀ ਵੀ ਬਲੱਡ ਲਾਈਨ। ਮੈਨੂੰ ਕਿਸੇ ਬੰਦੇ ਨੇ ਕਿਹਾ, ਮੇਰਾ ਦੋਸਤ ਸੀ ਬੰਨ ਦੇ ਉੱਤੇ ਉਹਨਾਂ ਨੇ ਛੱਤ, ਮੇਰਾ ਦੋਸਤ, ਮੈਂ ਇਸ ਲਈ ਹੁੰਦਾ ਜ਼ਿਕਰ ਕਰ, ਕਹਿੰਦਾ ਯਾਰ ਅਰਬਾਜ਼ ਤੈਨੂੰ ਗੱਲ ਦੱਸਾਂ, ਮੈਨੂੰ ਕਿਸੇ ਬੜੇ ਸੀਨੀਅਰ ਉਸਤਾਦ ਨੇ ਦੱਸੀ ਸੀ ਕਿ ਯਾਰ ਜੇ ਇਹਨਾਂ ਦੀ ਪੱਠੀ ਨਿਕਲੀ ਤਾਂ ਤੂੰ ਲਾ ਦੀ ਨਰ, ਨਾ ਨਰ ਦੀ ਬਲੱਡ ਲਾਈਨ ਨਿਕਲ ਆਏਗੀ, ਜਿਹੜਾ ਪੱਠਾ ਨਿਕਲੇਗਾ ਉਹ ਲਾ ਦੀ ਮਾਦੀ, ਨਾ ਮਾਦੀ ਦੀ ਬਲੱਡ ਲਾਈਨ ਨਿਕਲ ਆਏ। ਕਿਆ ਇਹ ਗੱਲ ਦਾ ਵਾਕਈ ਵਜੂਦ ਹੈ? ਦੇਖੋ, ਪਤਾ ਕੀ, ਇੰਨੇ ਫਜ਼ੂਲ ਮੇਰੀ ਨਜ਼ਰ 'ਤੇ ਫਜ਼ੂਲ ਗੱਲਾਂ ਨੇ। ਇੱਕ ਤੁਸੀਂ ਜੋੜਾ ਲਾਉਂਦੇ ਹੋ, ਇੱਕ ਨਵੀਂ ਬਲੱਡ ਲਾਈਨ ਬਣ ਗਈ, ਤੁਸੀਂ ਉਹ ਚੱਕਰਾਂ 'ਚ ਕਿਉਂ ਪੈਂਦੇ ਹੋ? ਜਿਹੜੀ ਤੁਸੀਂ ਅੱਛੀ ਬਲੱਡ ਲਾਈਨ ਬਣਾਈ ਉਹਨੂੰ ਅੱਗੋਂ ਮੇਨਟੇਨ ਕਰੋ, ਇਹ ਜ਼ੀਨ 'ਚ ਕੱਢ ਦਿਓ। ਤੁਸੀਂ ਇੱਕ ਜੋੜਾ ਲਾਇਆ ਨਾ, ਅੱਛਾ ਪੁਆਇੰਟਾਂ ਦਾ ਜੋੜਾ ਲਾ ਲਿਆ, ਉਹ ਤੁਸੀਂ ਡਾਂਦੇ ਹੋ, ਅੱਛਾ ਰਿਜ਼ਲਟ ਵੀ ਦੇ ਰਹੇ ਹੋ, ਇੱਕ ਨਵੀਂ ਬਲੱਡ ਲਾਈਨ ਬਣ ਗਈ, ਉਹਨੂੰ ਚਲਾ
लाजमी दूसरे खून के शादी करो, यानी गैर खून के शादी करो, बरादरियाँ कबीलियाँ ना पवो, गैर खून शादी करो, तो बच्चे सेहतमंद और हैल्थी निकलेंगे। इस तरह ही कबूतरों का मामला है, तुम जिड्डा अच्छा इन्होंने क्रॉस दोगे ओडे अच्छे बनते जाएंगे। कबूतर बेसिकली जड़े ने एक नस्ल तो बने, एक जोड़े तो बने हैं, जिस तरह इंसान एक जोड़े तो ने, रंग रूप नस्ल किस्म लैदा लैदा हो जाएं ने, तो ऐसे ही तुम इन्हों ना अच्छा क्रॉस दो अच्छे बन जाएंगे। मैं नस्लों को मानते ही नहीं, क्योंकि नस्ल असं नाम रखे ने, जो मर्जी नाम रख लो कि टैक्स लगना है, तो नाम जो मर्जी रख लो, इसलिए अच्छे कबूतर को तरजीह दो, अच्छे पॉइंटा का होता नोड़ के दिखाएगा। और ना ही मैं इस चीज़ को मानना कि यार ताप है गया, ਤੁਸੀਂ ਅੱਛੇ ਪੁਆਇੰਟਾਂ ਦੇ 10 ਜੋੜੇ ਲਾ ਦਿਓ, ਇਨਸ਼ਾਅੱਲਾ 9 ਦਾ ਰਿਜ਼ਲਟ ਸੁਪਰ ਆਏਗਾ, ਬਸ ਇੰਨਾ ਹੀ ਫਰਕ ਹੈਗਾ। ਸਹੀ ਗੱਲ। ਗਿੱਠ ਮੁੱਠ ਦੇ ਵੀ ਕਬੂਤਰ ਨੂੰ ਕਦੇ ਤਰਜੀਹ ਦਿੱਤੀ ਹੈ ਜਾਂ ਸਾਈਜ਼ ਹਰ ਕੋਈ ਪਸੰਦ ਕਰਦੇ, ਪੁਆਇੰਟ ਬਸ ਹੋਣੇ ਚਾਹੀਦੇ? ਨਹੀਂ, ਹਰ ਸਾਈਜ਼ ਦਾ ਕਬੂਤਰ ਉੱਡਦਾ, ਬਹੁਤ ਜ਼ਿਆਦਾ ਵੱਡੇ ਨਹੀਂ ਵੈਸੇ ਮੈਂ ਪਸੰਦ ਕਰਦਾ, ਉਹ ਘੱਟ ਉੱਡਦੇ ਦੇਖ, ਤੁਸੀਂ ਤਾਂ 99% ਦਰਮਿਆਨੇ ਸਾਈਜ਼ ਦੇ ਕਬੂਤਰ ਦੇਖੋਗੇ ਉੱਡਦੇ, ਜਾਂ ਮੀਡੀਅਮ ਸਾਈਜ਼ ਹੋਵੇ। ਬਹੁਤ ਛੋਟਾ ਕਬੂਤਰ ਜਿਹੜਾ ਉਹ ਪਲਾਈ ਦੇ ਵਿੱਚ ਮਾਮਲਾ ਤਾਂ ਆ ਹੀ ਜਾਂਦੇ ਨੇ, ਬਹੁਤ ਜ਼ਿਆਦਾ ਛੋਟਾ ਕਬੂਤਰ ਵੀ ਨਹੀਂ ਬਿਹਤਰ ਹੁੰਦਾ, ਦਰਮਿਆਨੇ ਸਾਈਜ਼ ਦਾ ਅੱਛਾ ਸੀਨਾ ਜ਼ਰਾ, ਜਿੰਨਾ ਯਾਨੀ ਮਜ਼ਬੂਤ ਹੋਵੇ, ਚੌੜਾ ਹੋਵੇ, ਉਹਨਾਂ ਅੱਛਾ ਲੱਗਦਾ, ਮਜ਼ਬੂਤ ਹੁੰਦਾ ਕਬੂਤਰ ਉੱਡਣ 'ਚ। ਸੀਨੇ ਵਾਲਾ ਕਬੂਤਰ ਜਿਹੜਾ ਹੁੰਦਾ ਨਾ, ਜਿਹੜਾ ਸੀਨਾ ਥੋੜ੍ਹਾ ਚੌੜਾ ਹੁੰਦਾ, ਉਹ ਪਰਵਾਜ਼ਾਂ 'ਤੇ ਪਰਵਾਜ਼ਾਂ ਦਿੰਦਾ, ਲੰਬੀਆਂ ਪਰਵਾਜ਼ਾਂ ਦਿੰਦਾ, ਮੈਂ ਤਾਂ ਅਜ਼ਮਾਇਆ। ਫਿਰ ਹੱਡੀ ਦੇ ਨਾਲ ਜਿਹੜਾ ਗੋਸ਼ ਹੁੰਦਾ ਨਾ, ਇਹ ਵੀ ਸ਼ਰਤ ਹੈ, ਢਿਲਕਾ ਢਿੱਲਿਆ ਯਾਨੀ ਢਿੱਲਾ ਗੋਸ਼ ਨਹੀਂ ਹੋਣਾ ਚਾਹੀਦਾ, ਜਿਸ ਤਰ੍ਹਾਂ ਇੱਕ ਬੰਦਾ ਦਾ ਗੋਸ਼ ਮਾਸ ਲਟਕ ਜਾਂਦਾ ਸੀਨੇ ਦਾ, ਇੱਕ ਜਿਵੇਂ ਬਾਡੀ ਬਿਲਡਰ ਹੁੰਦਾ ਮਸਕੂਲਰ, ਤੁਸੀਂ ਹੱਥ ਫੇਰੋ, ਤੁਹਾਨੂੰ ਕਬੂਤਰ ਬਾਜ਼ੀ ਹੈਗੀ ਇੱਕ ਫੀਲਿੰਗ, ਹੱਥ ਫੇਰੋ, ਸੀਨੇ ਦੇ ਹੱਡੀ ਦੇ ਨਾਲ ਮਸਕੂਲਰ ਗੋਸ਼ ਹੋਵੇ ਔਰ ਮੁਲਾਇਮ ਗੋਸ਼ ਹੋਵੇ, ਉਹ ਕਬੂਤਰ ਜਿੱਥੇ ਵੀ ਆਉਣਗੇ ਸ਼ਾਮਾਂ ਹੀ ਉੱਡਦੇ ਹੋਣਗੇ, ਕਿਸੇ ਦੇ ਵੀ ਆਉਣਗੇ। ਸਹੀ ਗੱਲ ਹੈ। ਹਾਂ, ਔਰ ਗੁੱਥਿਆ ਹੋਏਗਾ ਉਹ ਗੁੱਥਿਆ, ਬਿਲਕੁਲ। ਅੱਛਾ, ਹੱਡੀ ਦੀਆਂ ਸ਼ੇਪਾਂ ਮੁਖਤਲਿਫ ਨੇ, ਫਲੈਟ ਹੱਡੀ ਹੈ, ਨੋਨ ਹੱਡੀ ਹੈ। ਮੈਂ ਜਿਹੜੀ ਚੀਜ਼ ਸੋਚਦਾ, ਮੇਰੇ ਨਜ਼ਦੀਕ ਚਾਰ ਤਰ੍ਹਾਂ ਦੀ ਹੱਡੀ ਹੈ, ਯਾਨੀ ਉਹਦੇ ਵਿੱਚ ਇੱਕ ਬਿਲਕੁਲ ਗੋਲ ਆ ਜਾਂਦੀ ਕੱਚੀ ਨੁਮਾ ਕਹਿ ਲਓ, ਇੱਕ ਉਸ ਤੋਂ ਥੋੜ੍ਹੀ ਘੱਟ ਗੋਲ ਹੁੰਦੀਆਂ ਨੇ, ਅਸੀਂ ਹਾਕੀ ਦੀ ਨਾ ਹਾਕੀ ਨੂੰ ਕਹਿ ਦਿੰਦੇ ਹਾਂ। ਫਿਰ ਇੱਕ ਤੀਸਰੀ ਹੱਡੀ ਹੁੰਦੀ ਗੁੱਡ ਨਵਾਂ, ਗੁੱਡ ਟਾਈਪ ਸ਼ੇਪ ਬਣੀ ਹੁੰਦੀ ਹੈ। ਫਿਰ ਇੱਕ ਚੌਥੀ ਹੱਡੀ ਉਹ ਬਿਲਕੁਲ ਫਲਾਈਟ ਹੁੰਦੀ। ਲੇਕਿਨ ਇਹਨਾਂ 'ਚ ਨਾ ਇੱਕ ਚੀਜ਼ ਜ਼ਰੂਰ ਹੈ, ਮੈਂ ਹੁਣ ਬੜੀ ਮਜ਼ੇਦਾਰ ਔਰ ਜ਼ਿੰਮੇਦਾਰੀ ਨਾਲ ਗੱਲ ਕਰਨ ਲੱਗਾ, ਮੁਲਾਇਮ ਕਬੂਤਰ ਹੋਏਗਾ ਨਾ, ਚਾਰੇ ਤਰ੍ਹਾਂ ਦੀਆਂ ਹੱਡੀਆਂ ਉੱਡਣਗੀਆਂ। ਓਏ ਹੋਏ ਹੋਏ, ਹੈ ਇੱਕ ਨਵੀਂ ਗੱਲ ਹੈ। ਲੇਕਿਨ ਇੱਕ ਫਰਕ ਹੈ, ਫਰਕ ਜ਼ਰੂਰ ਹੈ। ਜਿਹੜਾ ਗੋਲ ਹੱਡੀ ਦਾ ਕਬੂਤਰ ਹੋਏਗਾ ਨਾ, ਉਹ ਕਬੂਤਰ ਤੁਹਾਨੂੰ ਜਿਹੜਾ ਪਰਵਾਜ਼ 'ਤੇ ਪਰਵਾਜ਼ ਦੇਗਾ, ਪਿੱਛੇ ਨਹੀਂ ਆਏਗਾ। ਫਲੈਟ ਹੱਡੀ ਦਾ ਕਬੂਤਰ ਮੁਲਾਇਮ ਹੋਏਗਾ, ਪਰਵਾਜ਼ ਇੱਕ ਦੇਗਾ ਸ਼ਾਮ ਤੱਕ, ਲੇਕਿਨ ਅੱਗੋਂ ਲੰਮੇ ਪਈਏਗਾ, ਪਰਵਾਜ਼ 'ਤੇ ਪਰਵਾਜ਼ ਨਹੀਂ ਦੇਗਾ। ਫਿਰ ਦੂਸਰਾ ਇੱਕ ਚੀਜ਼ ਕੋਈ ਤੰਗ ਕਰੇਗਾ, ਬੈਠ ਕੇ ਪਾਣੀ ਨਹੀਂ ਜਲਦੀ ਚਲਾਏਗਾ, ਰੋਕ ਲਏਗਾ ਪਾਣੀ। ਅੱਛਾ, ਉਹਦੇ ਪੁਆਇੰਟਾਂ ਦਾ ਵੀ ਕਿਰਦਾਰ ਹੈ, ਸੰਭਲ ਹੱਡੀ ਦਾ ਕਿਰਦਾਰ ਹੈ, ਬਿਲਕੁਲ ਅਮਲ ਦਖਲ ਹੈਗਾ। ਜੇ ਤੁਸੀਂ ਜ਼ਿੰਦਗੀ 'ਚ ਅਗਰ ਕੋਈ ਬੰਦਾ ਜਿਹੜਾ ਉਡਾਣ ਨਾ ਲੈਣਾ, ਉਹ ਇਹ ਚੀਜ਼ ਜ਼ਮਾ ਲਏ, ਉਹਨੂੰ ਵਾਜ਼ਿਆ ਫਰਕ ਹੈ। ਜਿਹੜਾ ਸਖਤ ਔਰ ਫਲਾਈਟ ਹੱਡੀ ਦਾ ਕਬੂਤਰ ਹੋਏਗਾ ਨਾ, ਉਹ ਬੈਠ ਕੇ ਪਾਣੀ ਰੋਕ ਲਏਗਾ, ਸਿੱਧਾ ਨਹੀਂ ਹੋਗਾ ਜਲਦੀ 2-3 ਘੰਟੇ। ਉਹਦੀ ਨਿਸਬਤ ਗੋਲ ਹੱਡੀ ਦਾ ਕਬੂਤਰ ਜਿਹੜਾ ਹੁੰਦਾ, ਫਿਰ ਥੋੜ੍ਹਾ ਮੁਲਾਇਮ ਹੁੰਦਾ, ਉਹ ਜਲਦੀ ਪਾਣੀ 'ਚ ਲਾਉਂਦਾ। ਫਿਰ ਗੋਲ ਹੱਡੀ ਦਾ ਕਬੂਤਰ ਪਰਵਾਜ਼ 'ਤੇ ਪਰਵਾਜ਼ ਦਿੰਦਾ, ਉਹਨੂੰ ਡੇਲੀ ਉਡਾਓ, ਨਾਗੇ 'ਤੇ ਉਡਾਓ, ਨਾ ਨਹੀਂ ਕਰੇਗਾ। ਉਹਦੀ ਨਿਸਬਤ ਫਲੈਟ ਹੱਡੀ ਦਾ ਕਬੂਤਰ ਜਿਹੜਾ ਨਾ, ਉਹ ਤੰਗ ਕਰੇਗਾ ਤੁਹਾਨੂੰ, ਉਹ ਪਰਵਾਜ਼ 'ਤੇ ਪਰਵਾਜ਼ ਵੀ ਨਹੀਂ ਦੇਗਾ, ਫਿਰ ਇੱਕ ਅੱਧੀ ਪਰਵਾਜ਼ ਦੇ ਕੇ ਫਿਰ ਉਹ ਲਮਕ ਜਾਏਗਾ। ਅਤੇ ਇਸ ਲਈ ਕੋਸ਼ਿਸ਼ ਕਰੀ ਦੀ ਕਿ ਯਾਰ ਜਿਹੜਾ ਨਾ, ਮਜ਼ਬੂਤ ਹੱਡੀ ਦੇ ਔਰ ਮੁਲਾਇਮ ਕਬੂਤਰ ਆਉਣ, ਔਰ ਕਸ਼ਤੀ ਹੱਡੀ ਦੇ ਕਬੂਤਰ ਆਉਣ। ਕਸ਼ਤੀ ਹੱਡੀ ਠੀਕ ਹੋ ਗਈ। ਹੱਡੀ ਸਖਤ ਹੋਣੀ ਚਾਹੀਦੀ ਹੈ, ਜੋੜ ਨਰਮ ਹੋਣੇ ਚਾਹੀਦੇ ਨੇ, ਜਾਂ ਜੋੜ ਵੀ ਨਰਮ ਔਰ ਹੱਡੀ ਵੀ ਨਰਮ? ਨਹੀਂ, ਹੱਡੀ ਵੀ ਮੁਲਾਇਮ ਹੋਣੀ ਚਾਹੀਦੀ, ਮੁਲਾਇਮ ਹੋਈ ਹੋਈ। ਹੱਡੀ ਜਿਹੜੀ ਹੁੰਦੀ, ਹੱਡੀ ਕੋਈ ਵੀ ਹੁੰਦੀ ਨਾ, ਹੱਡੀ ਦੀ ਇੱਕ ਆਪਣੀ ਤਾਕਤ ਹੁੰਦੀ ਹੈ, ਉਹ ਸਖਤ ਹੀ ਨੇ ਹੱਡੀਆਂ, ਉਹ ਹੱਡੀ ਜੀ ਹੈ ਜਿਹਦਾ ਨਾਂ ਹੀ ਹੱਡੀ ਹੈ। ਫਿਰ ਉਹਦੇ ਜੋ ਤੁਸੀਂ ਹੱਥ ਫੇਰਦੇ ਹੋ ਨਾ, ਇੱਕ ਫੀਲਿੰਗ ਤੁਹਾਨੂੰ ਆਉਂਦੀ ਹੈ, ਉਹ ਹੱਥ ਫੇਰਦੇ ਇਸ ਤਰ੍ਹਾਂ ਹੁੰਦਾ, ਮੁਲਾਇਮ ਜਿਸ ਤਰ੍ਹਾਂ ਤੇਲ ਮਲਿਆ, ਉਹ ਨੰਬਰ 1 ਹੈ, ਨੰਬਰ 1 ਬੰਦੇ ਰਹਿੰਦੇ ਹੁੰਦੇ, ਹੱਥ 'ਚ ਲੱਗਦੇ ਜਾ ਰਿਹਾ ਕਿ ਤੇਲ ਮਲਿਆ, ਐਡਾ ਮੁਲਾਇਮ। ਇੱਥੇ ਇੱਕ ਹੋਰ ਗੱਲ ਦੀ ਐਡੀਸ਼ਨ ਕਰਾਂਗਾ, ਇੱਕ ਹੱਡੀਆਂ ਦੀ ਜਿਹਦੇ ਉੱਤੇ ਵੀ ਇੰਜ ਲੱਗਾ ਪਰਥ ਬਣੀ ਹੁੰਦੀ ਪਰਾਂ ਦੀ, ਉਹ ਬੜੀ ਮੁਲਾਇਮ ਹੀ ਹੁੰਦੀ। ਅਸੀਂ ਜੱਤਲ ਮੁਲਾਇਮ ਉਹਨੂੰ ਹੀ ਕਹਿੰਦੇ ਹਾਂ ਨਾ, ਉੱਤੇ ਜੱਤ ਆਈ ਹੁੰਦੀ ਹੈ ਪੂਰੀ ਹੱਡੀ ਦੇ ਉੱਤੇ, ਹੱਥ 'ਚ ਲੱਗਦਾ ਜਾ ਰਿਹਾ ਮੁਲਾਇਮ, ਉਹ ਹੀ ਕਬੂਤਰ ਮੁਲਾਇਮ ਹੁੰਦੇ ਨੇ। ਫਿਰ ਜਿਹੜੇ ਕਬੂਤਰ ਜਗ੍ਹਾ ਤੋਂ ਖਾਲੀ ਹੁੰਦੇ ਨੇ ਨਾ, ਖੁਸ਼ਕ ਹੁੰਦੇ ਨੇ, ਸਖਤ ਹੁੰਦੇ ਨੇ, ਉਹਨਾਂ ਦੀ ਹੱਡੀ ਚੁੱਭਦੀ ਹੈ। ਲੇਕਿਨ ਇੱਕ ਤੁਹਾਨੂੰ ਹੋਰ ਮੈਂ ਆਪਣੇ ਜ਼ਿੰਦਗੀ ਦੇ ਐਕਸਪੀਰੀਅੰਸ ਦੀ ਗੱਲ ਦੱਸਾਂ, ਮੈਂ ਅਲਹਮਦੁਲਿਲਾ ਨਾ ਬੜਾ ਟਾਈਮ, ਮੇਰਾ ਹੁਣ ਵੀ 24 ਘੰਟੇ, ਸਮਝ ਲਓ ਕਿ 15-16 ਘੰਟੇ ਕਬੂਤਰਾਂ 'ਚ ਗੁਜ਼ਰਦੇ ਨੇ, ਜਾਂ ਕਬੂਤਰਬਾਜ਼ਾਂ 'ਚ ਗੁਜ਼ਰਦੇ ਨੇ, ਜਾਂ ਕਬੂਤਰਾਂ 'ਚ ਗੁਜ਼ਰਦੇ ਨੇ, ਕਿ ਜ਼ਿੰਦਗੀ 'ਤੇ ਬੜਾ ਟਾਈਮ ਇਹਨਾਂ ਦੇ ਵਿੱਚ ਗੁਜ਼ਰਿਆ। ਅਤੇ ਉਹਦੇ ਵਿੱਚ ਤੋਂ ਮੈਂ ਕੁਛ ਚੀਜ਼ਾਂ ਸਿੱਖੀਆਂ ਨੇ ਜ਼ਿੰਦਗੀ 'ਚ, ਮੈਂ ਅਲਹਮਦੁਲਿਲਾ ਇੰਨਾ ਮੈਨੂੰ ਐਕਸਪੀਰੀਅੰਸ ਬਦਲਣ ਦੇ ਉੱਤੇ, ਕਿ ਮੈਂ ਅੱਖਾਂ ਬੰਦ ਕਰਕੇ ਕਬੂਤਰ ਫੜਾਉਂਦਾ, ਮੈਂ ਤੁਹਾਨੂੰ ਅੱਛੇ ਬੁਰੇ ਲੈਦਾ ਲੈਦਾ ਕਰ ਦਿਆਂਗਾ ਬਗੈਰ ਦੇਖਣ ਤੋਂ। ਲੇਕਿਨ ਇੱਕ ਫਰਕ ਹੈ, ਜਿਹੜਾ ਕਬੂਤਰ ਕਮਜ਼ੋਰ ਹੁੰਦਾ ਨਾ, ਮਸਲਨ ਕਿ ਜਿਹੜਾ ਕਬੂਤਰ ਬੱਚੇ ਪਾਲ ਰਹੇ, ਪਹਿਲੇ 15 ਦਿਨਾਂ ਦੇ ਬੱਚੇ, ਛੋਟੇ ਬੱਚੇ ਹੁੰਦੇ ਨਾ, ਕਬੂਤਰ ਆਪਣੇ ਆਪ ਨੂੰ ਕਮਜ਼ੋਰ ਕਰ ਲੈਂਦਾ, ਕਿਉਂਕਿ ਦਾਣਾ ਉਹਦਾ ਦੇਣ ਦਾ ਤਰੀਕਾ ਘਰ ਇਸ ਤਰ੍ਹਾਂ ਦਾ ਹੋ ਜਾਂਦਾ, ਕਿਉਂਕਿ ਬੱਚੇ ਛੋਟਿਆਂ ਨੂੰ ਨਾ
ਜਦੋਂ ਪਾਲਦੇ ਹੁੰਦੇ ਨਾ ਜਾਨਵਰ, ਉਹ ਪਰਿੰਦਾ ਆਪਣੇ ਆਪ ਨੂੰ ਬਿਲਕੁਲ ਕਮਜ਼ੋਰ ਕਰ ਲੈਂਦਾ। ਦੂਸਰੀ ਕੰਡੀਸ਼ਨ ਹੈਗੀ ਜਦੋਂ ਕਬੂਤਰ ਬਿਮਾਰ ਹੋਈਏ, ਅਕਸਰ ਕਬੂਤਰਾਂ ਦੇ ਅੰਦਰ ਵਰਮ ਹੁੰਦੇ ਨੇ, ਲੱਪ ਵਗੈਰਾ ਹੁੰਦੇ ਨੇ, ਉਹ ਆਪਣੇ ਆਪ ਨੂੰ ਕਮਜ਼ੋਰ ਕਰ ਲੈਂਦੇ ਨੇ। ਤੀਸਰੀ ਕੰਡੀਸ਼ਨ ਜਦੋਂ ਤੁਸੀਂ ਕਬੂਤਰ ਪੁੱਟੇ ਹੋ ਜਾਂਦੇ ਨੇ ਜਾਂ ਕਰੀਸ 'ਚ ਪਏ ਕਬੂਤਰ ਹੁੰਦੇ ਨੇ। ਇਹ ਤਿੰਨ ਕੰਡੀਸ਼ਨਾਂ 'ਚ ਕਬੂਤਰ ਆਪਣੇ ਆਪ ਨੂੰ ਵੀਕ ਕਰਦਾ। ਉੱਥੇ ਜਦੋਂ ਮੈਂ ਅੱਖਾਂ ਬੰਦ ਕਰਕੇ ਕਬੂਤਰ ਫੜਾਂਗਾ, ਫਿਰ ਮੈਂ ਮਿਸ ਜੱਜਮੈਂਟ ਕਰਾਂਗਾ, ਉੱਥੇ ਰਹਿ ਭੁੱਲਾਂਗਾ ਮੈਂ। ਵਾਹ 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 ਵਾਹ, ਉੱਥੇ ਭੁੱਲ ਜਾਂ ਕਿਉਂ? ਕਿ ਕਬੂਤਰ ਕੁਦਰਤੀ ਕਮਲ ਹੈ ਕਿ ਜਿਹੜੀ ਉਹਦੀ ਓਰਿਜਨਲ ਫਿਜ਼ੀਕ ਹੈ ਨਾ, ਉਹ ਹੱਥ 'ਚ ਨਹੀਂ ਆ ਰਹੀ। ਸਹੀ, ਕਮਜ਼ੋਰ ਪੈਣ ਨਾਲ ਉਹ ਸਖਤ ਲੱਗੇਗਾ, ਖੁਸ਼ਕ ਲੱਗੇਗਾ, ਇਹ ਫਰਕ ਆ ਜਾਂਦਾ। ਇਹ ਤਿੰਨ ਕੰਡੀਸ਼ਨਾਂ 'ਤੇ ਫਿਰ ਉਹਨੂੰ ਕਬੂਤਰ ਨੂੰ ਥੋੜ੍ਹਾ ਗੌਰ ਨਾਲ ਦੇਖਣਾ ਪੈਂਦਾ। ਫਿਰ ਤੁਸੀਂ ਉਹਦੇ ਪਰ ਵੀ ਦੇਖਦੇ ਹੋ, ਉਹਦੇ ਜੋੜ ਵੀ ਦੇਖਦੇ ਹੋ, ਉਹਦਾ ਗੈਪ ਵੀ ਦੇਖਦੇ ਹੋ, ਉਹਦੀਆਂ ਅੱਖਾਂ ਵੀ ਦੇਖਦੇ ਹੋ, ਫਿਰ ਇਹ ਚੀਜ਼ਾਂ ਕੋਲੋਂ ਕੰਮ ਲੈਣਾ ਪੈਂਦਾ। ਅਦਰਵਾਈਜ਼ ਤੁਸੀਂ ਬਦਨ ਦੇ ਉੱਤੇ ਐਸੀ ਮੈਨੂੰ ਅਬੂਰ ਹਾਸਲ ਕਿ ਮੈਂ ਜੀ ਬਦਨ ਉਹਦਾ ਜਿਹਾ ਹੱਥ ਆਉਂਦਾ ਮੈਨੂੰ ਪਤਾ ਚੱਲ ਜਾਂਦਾ। ਲੇਕਿਨ ਅਗਰ ਕਮਜ਼ੋਰ ਕਬੂਤਰ ਹੈ, ਬਿਮਾਰ ਕਬੂਤਰ ਹੈ, ਕਰੀਸ 'ਚ ਪਿਆ ਕਬੂਤਰ ਹੈ, ਪੁਟਾਈ 'ਚ ਆਇਆ ਕਬੂਤਰ ਹੈ, ਉਹਨੂੰ ਥੋੜ੍ਹਾ ਜਿਹਾ ਤੁਸੀਂ ਤੋਜੋ ਨਾਲ ਦੇਖਦੇ ਹੋ। ਯਾਨੀ ਮਿਸ ਜੱਜਮੈਂਟ ਹੁੰਦੀ ਹੈ ਕਿਤੇ ਕਿਤੇ ਜਾ ਕੇ, ਜਦੋਂ ਕਬੂਤਰ ਨਾਲ ਕਮਜ਼ੋਰ ਹੋਈਏ ਉਹਦੇ 'ਤੇ ਥੋੜ੍ਹਾ ਜਿਹਾ ਬੰਦਾ ਨਾ ਭੁੱਲਦਾ ਭੁੱਲਦਾ ਹਕੀਕਤ ਹੈ। ਕਿਉਂਕਿ ਮੇਰੇ ਨਾਲ ਇੱਕ ਚਾਂਸ ਐਸਾ ਹੋਇਆ, ਮੈਂ ਕਬੂਤਰ ਨਾਲ ਪੁੱਟੇ ਸਨ ਜੇਠ ਹਾਸੇ, 4 ਸਾਲ ਪੁਰਾਣੀ ਗੱਲ ਹੈ। ਮੈਂ ਖੁੱਡੇ 'ਚ ਵੜ ਕੇ ਕਬੂਤਰ ਨੂੰ ਫੜ ਕੇ ਦੇਖਣਾ ਸ਼ੁਰੂ ਕੀਤਾ, ਚੱਪੂਆਂ 'ਤੇ ਆਏ ਸਨ। ਉਹ ਮੈਨੂੰ ਸਾਰੇ ਜਿਹੜਾ ਮੈਂ ਚੀਜ਼ ਨੂੰ ਨੁਕਸ ਕਹਿੰਦਾ ਨਾ, ਦਰਮਿਆਨੇ ਕਹਿੰਦਾ ਕਿ ਗਰਮੀ 'ਚ ਉੱਡਣ ਵਾਲੇ ਨਹੀਂ ਹੈਗੇ, ਉਹ ਮੈਨੂੰ ਮੋਸਟਲੀ ਕਬੂਤਰਾਂ 'ਚ ਉਹੀ ਚੀਜ਼ ਲੱਗੀ। ਮੈਂ ਪਰੇਸ਼ਾਨ ਹੋ ਗਿਆ ਕਿ ਯਾਰ ਇਹ ਕਬੂਤਰ ਅੱਛੇ ਸਨ, ਉੱਡੇ ਵੀ ਸ਼ਾਮਾਂ ਨੇ, ਇਹਨਾਂ ਦੇ ਜਿਸਮ ਹੀ ਉਹ ਨਹੀਂ ਹੈਗੇ ਜੋ ਸਾਡੇ ਕੋਲ ਹੋਣੇ ਚਾਹੀਦੇ ਸੀ। ਕਾਫੀ ਮੈਂ ਟੈਨਸ਼ਨ ਲਈ। ਲੇਕਿਨ ਜਦੋਂ 15 ਦਿਨ ਬਾਅਦ ਉਹ ਕਬੂਤਰ ਲੈਸ ਹੋਏ, ਦੁਬਾਰਾ ਫੜ ਕੇ ਦੇਖਿਆ ਆਪਣੇ ਬਦਨ 'ਚ ਆਏ, ਤਾਕਤ 'ਚ ਆਏ, ਉਹ ਆਪਣਾ ਉਹ ਨੁਕਸ ਉਹਨਾਂ ਨੇ ਖਤਮ ਕਰ ਦਿੱਤਾ, ਖਤਮ ਕਰ ਦਿੱਤਾ, ਉਹ ਬਿਲਕੁਲ ਠੀਕ ਹੋ ਗਏ ਕਿਉਂਕਿ ਪੂਰੀ ਤਾਕਤ 'ਚ ਆ ਗਏ, ਉਹ ਆਪਣੇ ਜਿਸਮ ਨੂੰ ਆਪਣੀ ਜਗ੍ਹਾ 'ਤੇ ਲੈ ਆਏ। ਇਹ ਚੀਜ਼ਾਂ ਹੁੰਦੀਆਂ ਕਿ ਕੁਛ ਕੰਡੀਸ਼ਨਾਂ ਦੇਖਣੀਆਂ ਪੈਂਦੀਆਂ। ਲੇਕਿਨ ਮੋਸਟਲੀ ਜਿਹੜਾ ਕਬੂਤਰ ਅੱਛਾ ਨਾ, ਉਹ ਮੁਲਾਇਮ ਹੀ ਹੋਏਗਾ, ਔਰ ਉਹਦੀ ਅੱਖ ਦੇ ਵਿੱਚ ਚਮਕ ਵੀ ਹੋਏਗੀ, ਔਰ ਪਰ ਦੀ ਇੱਕ ਤਿੱਲੀ, ਮੈਂ ਇੱਕ ਚਿਪਟੀ ਤਿੱਲੀ ਕਹਿੰਦਾ, ਯਾਨੀ ਬਰੀਕ ਤਿੱਲੀ, ਜਿਸ ਤਰ੍ਹਾਂ ਕਈ ਲੋਕ ਫਿੱਸੀ ਹੋਈ ਤਿੱਲੀ ਵੀ ਕਹਿੰਦੇ ਨੇ, ਮੈਂ ਆਪਣੀ ਇੰਨੀ ਦੇਰ ਦੀ ਕਬੂਤਰਬਾਜ਼ੀ ਕਦੀ ਠੱਪਾ ਨਹੀਂ ਦੇਖਿਆ ਇਸ ਤਿੱਲੀ ਦਾ। ਕਿਉਂਕਿ ਅਗਰ ਮੇਰੇ ਕੋਲ 10 ਠੱਪੇ ਨੇ, ਖੁੱਡੇ 'ਚ 20 ਠੱਪੇ ਨੇ, ਮੈਂ ਉਹ ਡੇਲੀ ਫੜ ਕੇ ਦੇਖਦੇ ਨੇ, ਕਿਉਂਕਿ ਉਹਨਾਂ ਦੇ ਵਿੱਚ ਵੀ ਇੱਕ ਸਬਕ ਹੁੰਦਾ, ਇਨਸਾਨ ਉਹਨਾਂ ਕੋਲ ਸਿੱਖਦਾ। ਅਤੇ ਇਹ ਚੀਜ਼ਾਂ ਹੈਗੀਆਂ, ਇਨਸਾਨ ਜ਼ਿੰਦਗੀ ਦੇ ਨਾਲ ਇੱਕ ਐਕਸਪੀਰੀਅੰਸ ਹਾਸਲ ਕਰਦਾ। ਅਤੇ ਕਬੂਤਰਬਾਜ਼ੀ ਦੀ ਗੁਫ਼ਤਗੂ ਐਸੀ ਹੈ, ਤੁਸੀਂ 2 ਦਿਨ ਵੀ ਸਵਾਲ ਜਵਾਬ ਕਰੋ ਤਾਂ ਇਨਸ਼ਾਅੱਲਾ ਤੁਹਾਨੂੰ ਤਸੱਲੀ ਬਖਸ਼ ਜਵਾਬ ਮਿਲਣਗੇ। ਕਿਉਂਕਿ ਮੈਨੂੰ ਨਾ ਅਕਸਰ ਦੋਸਤ ਕਹਿਣਗੇ ਜੀ ਕਿ ਤੁਹਾਨੂੰ ਸਵਾਲ ਦੱਸੀ ਇਸ ਤਰ੍ਹਾਂ, ਮੈਂ ਕਿਹਾ ਯਾਰ ਜੇ ਸਵਾਲ ਹੀ ਤੁਹਾਡੇ ਕੋਲ ਪੁੱਛਣੇ ਤਾਂ ਫਿਰ ਕਬੂਤਰਬਾਜ਼ੀ ਦਾ ਮਜ਼ਾ ਨਹੀਂ ਹੈਗਾ। ਇਹ ਕੁਦਰਤੀ ਕਮਲ ਹੁੰਦਾ, ਜਦੋਂ ਮੈਂ ਕਬੂਤਰਬਾਜ਼ੀ ਦੀ ਡਿਸਕਸ ਸ਼ੁਰੂ ਹੁੰਦੀ ਨਾ, ਫਿਰ ਅੰਦਰੋਂ ਸਵਾਲ ਆਪੇ ਨਿਕਲਦੇ ਸ਼ੁਰੂ, ਆਪੇ ਨਿਕਲਦੇ ਸ਼ੁਰੂ। ਇਲਮ ਹੈ ਨਾ, ਇਲਮ ਜਿੰਨਾ ਅੰਦਰ ਹੋਏ ਫਿਰ ਨਿਕਲ ਆਉਂਦਾ ਜੀ ਇਨਸ਼ਾਅੱਲਾ। ਗਰਦਨ ਦੀ ਸੰਗਲੀ ਦੇ ਬਾਰੇ ਕੀ ਕਹੋਗੇ? ਗਰਦਨ ਦੀ ਸੰਗਲੀ ਜਿਹੜੀ ਉਹ ਨਰਮ ਹੋਣੀ ਚਾਹੀਦੀ, ਹਾਰਡ ਜਿਹੜਾ ਹਾਰਡ ਗਰਦਨ ਦਾ, ਹਾਰਡ ਕੋਈ ਦੇਖੋ ਕਬੂਤਰਬਾਜ਼ੀ ਕੋਈ ਵੀ ਚੀਜ਼ ਹਾਰਡ ਸਿਖਾ ਦੇਣਾ ਉਹ ਨਹੀਂ ਠੀਕ, ਉਹਦੀ ਲਚਕ ਨਹੀਂ ਹੋਏਗੀ, ਉਹ ਕਬੂਤਰ ਨੂੰ ਮੁੜਨ ਲੱਗਿਆ ਤੰਗੀ ਹੋਏਗੀ। ਜਦੋਂ ਕਬੂਤਰ ਆਪਣੀ ਉੜਦਾ, ਕਬੂਤਰ ਆਪਣੀ ਗਰਦਨ ਨੂੰ ਮੂਵ ਕਰਦਾ, ਜਦੋਂ ਮੁੜਨ ਲੱਗਦਾ ਉਦੋਂ ਵੀ ਮੂਵ ਕਰਦਾ। ਜਿਹੜੀ ਸਖਤ ਗਰਦਨ ਦਾ ਕਬੂਤਰ ਹੋਏਗਾ ਉਹ ਥੱਕ ਕੇ ਡਿੱਗ ਪਏਗਾ, ਜ਼ਾਇਆ ਹੋ ਜਾਏਗਾ। ਜਿਹੜਾ ਨਰਮ ਗਰਦਨ ਦਾ ਕਬੂਤਰ ਹੋਏਗਾ ਜੀ, ਸੰਗਲੀ ਬਰੀਕ ਹੋਏਗੀ ਔਰ ਮੁਲਾਇਮ ਹੋਏਗੀ, ਉਹ ਕਬੂਤਰ ਘਰ ਆਏਗਾ। ਬਰੀਕ ਵੀ ਸ਼ਰਤ ਹੈ ਦੇਖੋ, ਜਾਂ ਵੱਡਾ ਕਬੂਤਰ ਹੈ, ਗਰਦਨ ਵੀ ਵੱਡੀ ਹੋਏਗੀ। ਗਰਦਨ ਵੱਡੀ ਖੂਬਸੂਰਤ ਹੈ, ਉਹ ਅੱਛੀ ਵੀ ਹੈ। ਕੁਛ ਕਬੂਤਰ ਐਸੇ ਉਹਨਾਂ ਦੇ ਗਲੇ ਹੁੰਦੇ ਨੇ ਜਿਸ ਤਰ੍ਹਾਂ ਖੁਰਾਕ ਅਸੇ ਬਣੇ ਨੇ, ਲੇਕਿਨ ਸੰਗਲੀ ਉਹਨਾਂ ਦੀ ਲਚਕਦਾਰ ਹੋਏਗੀ। ਅਗਰ ਤੁਸੀਂ ਜਦੋਂ ਅਸੀਂ ਜਦੋਂ ਕਬੂਤਰ ਨੂੰ 2-3 ਚੀਜ਼ਾਂ ਨੇ, ਹਾਲੀ ਅਸੀਂ ਜਦੋਂ ਇੰਨੀ ਕਬੂਤਰ ਨੂੰ ਫੜ ਕੇ ਦੇਖਦੇ ਹਾਂ ਨਾ ਇਸ ਤਰ੍ਹਾਂ ਕਰਕੇ, ਹਾਲੀ ਉਹਦੀ ਅੱਖ ਨਹੀਂ ਦੇਖਦੇ। ਕੁਛ ਲੋਕ ਦੇਖਦੇ ਕਹਿੰਦੇ ਘਰੇ ਸ਼ਾਇਦ ਖਾਲੀ ਅੱਖ ਦੇਖੀ, ਉਹਦੀ ਗਰਦਨ ਦੀ ਲਚਕ, ਉਹਦੇ ਸਿਰ ਦੇ ਉੱਤੇ ਜਦੋਂ ਅਸੀਂ ਹੱਥ ਰੱਖਦੇ ਹੈਡ ਦੇ ਉੱਤੇ, ਇਸ ਤਰ੍ਹਾਂ ਹੈਡ ਦੇ ਉੱਤੇ ਉਂਗਲ ਲਿਆਉਂਦੀ ਹੈ ਵਾਲੀ, ਉਹਦੀ ਇਹ ਵੇਨਾਂ ਵੀ ਮੂਵ ਕਰਦੀਆਂ ਥੱਲੇ, ਵੇਨਾਂ ਮੂਵ ਕਰਦੀਆਂ। ਤੁਸੀਂ ਇੱਥੋਂ ਤੁਸੀਂ ਜੱਜ ਕਰ ਸਕਦੇ ਹੋ ਕਿ ਕਿੰਨਾ ਕੁ ਅਕਲਮੰਦ ਕਬੂਤਰ ਹੈ। ਜਿਹੜਾ ਅਕਲਮੰਦ ਕਬੂਤਰ ਆਪਣੀ ਅੱਖ ਨੂੰ ਵਾਈਬ੍ਰੇਟ ਕਰੇਗਾ, ਮੁਤਹਰਕ ਅੱਖ ਦਾ ਕਬੂਤਰ ਹੋਏਗਾ, ਉਹ ਵੇਨਾਂ ਵੀ ਥੱਲੇ ਹਰਕਤ ਕਰਨਗੀਆਂ ਤੁਹਾਡੀ ਫਿੰਗਰ ਦੇ ਥੱਲੇ, ਉਹਦਾ ਹੈਡ ਜਿਹੜਾ ਉਹਦੇ ਹੈਡ ਦੀਆਂ ਵੇਨਾਂ ਮੂਵ ਕਰਨਗੀਆਂ। ਅੱਛਾ, ਫਿਰ ਇੱਕ ਚੀਜ਼ ਆਉਂਦੀ, ਹੈਡ ਹਾਰਡ ਹੈ ਜਾਂ ਸੋਫਟ ਹੈ? ਨਹੀਂ, ਇਹਦਾ ਨਹੀਂ ਪਤਾ ਚੱਲਦਾ, ਐਵੇਂ ਗੱਲ ਹੀ ਹੈਗੀ ਜੇ ਕੋਈ ਐਵੇਂ ਕਹੀ ਜੇ ਹਾਰਡ ਸੋ ਹੱਡ ਹੈਡ ਜਿਹੜਾ ਨਾ ਕਬੂਤਰ ਦਾ ਹੈਡ, ਉਹ ਜ਼ਾਹਰ ਹੱਡੀਆਂ ਹੀ ਨੇ, ਅਤੇ ਉਹ ਜੋ ਤੁਸੀਂ ਹੱਥ ਲਾਓਗੇ ਉਹ ਤੁਹਾਨੂੰ ਇੱਕ ਜੈਸਾ ਹੀ ਲੱਗਦਾ। ਉਹਦੇ ਵਿੱਚ ਸ਼ੇਪ ਉਹਦੀ ਹੁੰਦੀ, ਕੋਈ ਗੋਲ ਹੁੰਦੇ ਨੇ, ਕੋਈ ਲੰਬੇ ਮੋਹਰੇ ਦੇ ਹੁੰਦੇ ਨੇ, ਕੋਈ ਬਾਸਰਾਂ ਦੀ ਚਿਹਰੇ ਦੇ ਹੁੰਦੇ ਨੇ, ਕੋਈ ਜਿਸ ਤਰ੍ਹਾਂ ਰਾਤ ਹੋਤਾ ਅਸੀਂ ਕਹਿੰਦੇ ਹਾਂ ਇਸ ਤਰ੍ਹਾਂ ਦੀ, ਟੈਡੀਆਂ ਜ਼ਿਆਦਾ ਰਾਤ ਹੋਤੇ ਵਰਗੇ ਚਿਹਰੇ, ਉਹ ਹੈਡ ਦੀ ਸ਼ਕਲ ਹੁੰਦੀ ਉਹਨਾਂ ਦੀ ਆਪਣੀ ਆਪਣੀ ਡਿਫਰੈਂਟ। ਇਹਦਾ ਉੱਡਣ ਦਾ ਤਲਕ ਨਹੀਂ ਹੈਗਾ, ਇਹਦਾ ਉੱਡਣ ਨਾਲ ਕੋਈ ਤਲਕ ਨਹੀਂ ਹੈਗਾ, ਖੂਬਸੂਰਤੀ ਨਾਲ ਤਲਕ ਹੈ। ਹਾਲਾਂਕਿ ਮੈਂ ਖੁਦ ਜਿਹੜੇ ਕਬੂਤਰਾਂ ਦਾ ਚਿਹਰਾ ਮੋਹਰਾ ਲੰਬਾ ਹੁੰਦਾ ਨਾ, ਪਸੰਦ ਕਰਨਾ, ਖੂਬਸੂਰਤ ਲੱਗਦਾ, ਲੇਕਿਨ ਇਹ ਨਹੀਂ ਹੈਗਾ ਕਿ ਉਹ ਉੱਡਣਾ, ਕੋਈ ਕੁਆਲਿਟੀ ਉੱਡਣ ਦੇ ਵਿੱਚ ਉਹ ਆ ਜਾਂਦੀ, ਨਹੀਂ ਉੱਡਣਾ ਉਹਨੇ ਪਰਾਂ ਨਾਲ, ਅਤੇ ਬਦਨ ਦੇ ਨਾਲ, ਬਦਨ ਦੇ ਸਾਥ ਦੇ ਨਾਲ ਉੱਡਣਾ ਪਰਾਂ ਨਾਲ ਨੇ ਉਹਨੇ। ਸਹੀ ਗੱਲ, ਇਹ ਦੋ ਚੀਜ਼ਾਂ ਬੜੀਆਂ ਅਹਿਮ ਨੇ। ਗੈਪ ਜਿਹੜਾ
अगर हड्डी जोड़ इस तरह टक्कर देने ना गैप घटे वो खराबी हड्डी इस तरह उपर आइए जोड़ है हड्डी ना उपर इस तरह आई है गैप घट भी जाए कोई मसला नहीं शाम तक उड़ेगा ऐ साई दोबारा दसना ए हड्डी खत्म हुई कबूतर की ऐ जोड़ ए देखो सामने टक्कर दे अगर ए गैप घट इन्हें खराब है कबूतर एक उंगल तो घट है एक उंगल तो इन्ना घट है खराब है हाँ ए गैप घट जाए जोड़ ऐसे टक्कर की वजह इस तरह उपर आई है दुम की तरफ फिर वो ठीक है फिर वो ठीक है हाँ उनकी की वजह की लॉजिक फर्क है लॉजिक भी समझाओ ना सानू लॉजिक तुहानू बाद चो दसांगे ठीक लेकिन जी मैं पॉइंट देता है ये 90% कबूतर बाजी जिहड़ा बंदा इस चीज़ को समझ सकता है वो आसानी हो जाएगी इन्ना मैं हिट तुहानू दस दिंदा लेकिन कुछ चीज़ा होंदियां जिहड़ियां बंदा तुसीं वाजिया नहीं कर सकते ये बड़ी कबूतर बाजी है बस ए चीज़ जी ना टक्कर यह खराबी है खराबी है अगर जोड़ इस तरह उपर ने ना अक्सर लोग कहते दुम की तरफ उत्ते लगे हो तो गल ठीक है दुम की तरफ उत्तर जो उपर जोड़ लगे ने गैप घट भी गया कबूतर शाम तक उड़ेगा जो तुम हाथ फेर दो ना हड्डी खत्म होंगी है अड़ने नहीं चाहिए थोड़ा हाथ जोड़ा टक्कर नहीं खानी चाहिए जोड़ उपर होने चाहिए अगर जोड़ थोड़ा थले आइएगा तो फिर तो उस्ताद जी भी कह रहे हो बड़ा अच्छा उड़ेगा लेकिन वो उत्ते चले गया नहीं नहीं तुम थले किस तरह आइएगा जोड़ की गल कर रहे हैं कि इस तरह उत्ते हो हाँ यह ठीक है अगर अभी टक्कर आ जाए बराबर ना आए वो खराब यह खराब है ये खराब है जोड़ ठीक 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 हड्डी भी आज फिर इफेक्ट होगी हाँ जी कबूतर तो जोड़ खुले ने सीना बड़ा चौड़ा है उड़िएगा जाया हो जाएगा अच्छा जोड़ खुले भी एक चीज़ हैगी अगर वो शेप दुरुस्त है फिर उड़ जाएगा अगर शेप है भी ना इस तरह खुले ने तो फिर तो उड़ेगा अगर शेप है भी तो जाया हो जाएगा शेप है भी फिर भी जाया हो जाएगा यह चीज़ा नोट करने वाली तो बेशक जो बंदा तजर्बा करेगा वो वाकई इस चीज़ को सीखेगा हूँ अक्सर दोस्त कहते हैं जी असं खुले जोड़ा का उड़ता देखा लेकिन उन्होंने कभी यह नहीं नोट किया कि शेप है होंगी इस तरह हाँ उड़ जाते हैं कबूतर जेडे शेप दे होंगे वो नहीं उड़न वो जाया हो जाएंगे जो जोर मारन वो जाया हो जाएंगे सख्त जोड़ भी कभी उड़ेदा वेख्या कभी कुछ आदर नादर केस हो पता कि वो पता किस तरह होंगे मसाले वाले कबूतर होंगे ने डंडे ज्यादा खाते हैं यानी आम कबूतर अगर अच्छा कबूतर दो चार पाँच फिरत अपने आप बना लेंद टाइम तो चला जाता कबूतर टाइम लेंदे ने ज्यादा डंडे खाते हैं फिर मसाला उन्होंने ज्यादा देना पैदा मसाले मसूले तो उड़ जाते हैं क्योंकि मैं एक ना इंटरव्यू सुनया और कराची के उस्ताद सन उन्होंने कहा असी जो अपने कबूतर की परवाजा वधाइया ने ना तेई तेई घंटे तो लै गए अठारह अठारह भी घंटे तो लै गए असी जोड़ा ना हल्का सख्त करता फिर कबूतर मजबूत ज्यादा हो गए ने उन्हें परवाज ज्यादा बद गई इस थ्योरी की मनो तो समझ नहीं सी आई देखो उन्होंने एक अपनी गेम है उन्होंने एक अपना तरीकाकार है उन्होंने को जो सिस्टम है उन्होंने पता होगा वल्ला वाल साढ़े जी कबूतरबाजी असी करने ना असी आसमानी कबूतरबाजी करने तो वो जी ना हार्ड जोड़ के कबूतर असी कट उड़ते देखे हार्ड कबूतर जोड़े ना जिन्हें हड्डियाँ हार्ड होंगे जोड़ हार्ड हो जाते हैं वो कबूतर कट उड़ते हैं उड़ते हैं नरम दिन और मसाले मसूले बे मे भी हो सकता कि उत्थे कराची के नमी है उन्होंने फायदा देंदे हो क्योंकि जोड़ा कबूतर होंगे ना दो चीज़ा ने हार्ड कबूतर और मोटा कबूतर वेटर कबूतर जिन्होंने अस वेटर कहने इन दो चीज़ें असं फायदेमंद ने नमी जो नमी होगी बादशाह ने बादशाह वाह वाह अच्छा कबूतर निकल जाएगा वो अच्छा कबूतर नहीं बेगा मैं एक पर पसंद करना वो टिप्पा होंगे बहुत बरीक ने उपरों नंबर वन पर मैं गिनना लेकिन वह एक फॉल्ट है वह देर पा नहीं रेंदे वो देर पा इसलिए नहीं रेंदे कि उन्होंने जिंदगी बड़ी थोड़ी होंगी दरम्याने टिप्पा का कबूतर जो ना गोल टिप्पा का कबूतर वो दो तीन साल भी चल जाता जोड़ा बरीक टिप का कबूतर वो खुडे ज़्यादा देर रहा नहीं क्योंकि जिते नरम मिलना ना उन्होंने 36, 37, 38 वो रात रहिएगा ब्रीक टिप का कबूतर गोल टिप का नोकदार टिप है जी नोकदार टिप वाला वो कबूतर थोड़ी उम्र थोड़ी होएगी संभाल लेना यानी कि जिथे नरम मिलना ना 36, 37, 38 नहीं बेगा लेकिन वैसे उस्ताद जी मेरा एक मुशाहिदा मैं नहीं उड़ता वेख्या केड़ा ब्रीक जी टिप है नोकदार टिप है बड़ी शामा ही उड़ते हैं कबूतर मैं बहुत घट वेख्या तू फिर उड़ाई नहीं मैं वाकई नहीं उड़ाया तू नहीं उड़ाए क्योंकि वही उड़ते हैं वजह पता की है जिहड़ा गोल टिप का कबूतर है वह देर पा रहा दरम्याना उड़ता नरम हो जाएगा ना तो शाम को घर वड़ जाएगा ब्रीक टिप का कबूतर रात रहिएगा यह बड़ी मैं तेनों ना एक्सपीरियंस की गल दस रहा और हकीकत भी ये असं पसंद नहीं करते खास तौर जोड़े कहते हैं ब्रीक टिप का कबूतर हो जिन्ना ब्रीक टिप का कबूतर होगा और स्ट्रेट हो तीली अगो खम ना खाधी हो ठीक रहा कबूतर बेहतरीन है जो ज़्यादा गुलाई वाला होगा ना वो कबूतर मजबूत ज़्यादा होएगा लेकिन परवाज लंबी नहीं देगा गर्मी ज़्यादा थले आइएगा
नमी का बादशाह होएगा, नमी जो शाम को पेगा। इसी तरह जो कबूतर हार्ड कबूतर है, हार्ड जोड़ा का कबूतर या मोटा कबूतर है, वेटर कबूतर जिन्होंने असं कहें, वह नमी का बादशाह होएगा। गर्मी का खुश्क मौसम का और जो नमी घटती वो वो तंगी होगी थले आ जाए। सही गल हो। अच्छा उसा जी हूँ थोड़ा जहा आइए ट्रेनिंग गल, सू ट्रेनिंग की टिप्स दवो। कबूतर असं पुटे ने, सब तो पहले तो पर पुटाई के हवाले तो यह भी ट्रेनिंग का हिस्सा है, सब तो अहम हिस्सा है। पर किस तरह पुटने ने, की उन्होंने खुआना पैना, की डाइट रखनी, की संभाल करनी पर पुटाई लई? पर पुटाई मोस्टली जो बंद कबूतरबाजी करते हैं 99% सबन पता, लेकिन फिर भी तुम एक दो चीज़ा दस दें कि जड़िया बड़िया अहम ने। पुटाई तो उन्हें 15 दिन पहले तुम डिवर्मिंग लाजमी है, अच्छी डिवर्मिंग कराओ कोई, उस तो बाद एंटीबायोटिक का कोई कोर्स करा दो, कोई भी करा दो 3 दिन। वो कराने तो बाद 2-3 दिन विटामिन दे के भोरे वगैरह पाओ, उस तो बाद पुटाई करो, इंशाल्लाह 99% अच्छे पर निकलेंगे। यह चीज़ लाजमी करो। बेस्ट डिवर्मिंग लिए की है? देखो मैं अद्वियात असं पहले ओक्साफेक्स बड़ा अरसा इस्तेमाल करते रहे, जेंटल सिरप इस्तेमाल करते रहे, एक कोमबेंट्रीन सी, वर्मुख सिरप सी, बड़े सिरप ने और वैटनरी के बड़िया बड़िया दवाइया ने। लेकिन एक नवी चीज़ आई है पिछले कुछ साल तो ना, साढ़े मेरे एक दोस्त ने इमरान भाई ने रॉयल फैन वाले, उन्होंने को मैं गया अपने एक शिगिरदे नाल 1.5 साल पहले, उन्होंने एक मैंने दवाई दसी वर्मोड जैल के नाम तो, क्योंकि जी चीज़ किसी ने दसी हो तस्करा जरूर करना चाहिए। सही गल। उन्होंने बड़ी मुहब्बत की, उन्होंने एक मेडिसिन दसी मैंने, उन्हें कि यार वर्मोड जैल मैं बड़ा मुशाहिदा किया कि 6 तरह के वर्म होंगे ने कबूतर के अंदर और 6 के 6 ही साफ कर देता, और मैं तजर्बा किया। और फिर लिया के मैं भी अजमाया, उन्होंने मैं एडवाइस की दी, मैं उन्होंने अजमाया और वाकई ही बड़ा शानदार रिजल्ट रहा। हूँ मैं उ इस्तेमाल करना, हूँ भी मैं बना के रखे बोतल के, वो देखो और पीली बोतल, पीली बोतल उही बनया, तो वह बड़ा फायदा होया। वो एक चीज़ होगी जो पुराने अंडे बच्चे रुके कबूतर से ना, एला कोर्स कराने वाले भी चल पे, सारे नहीं लेकिन कुछ कबूतर चल पे, तो यह बड़ा फायदा है। थोड़ा एक्सपेंसिव है, यानी कि 100 ml की बोतल तकरीबन 3000 रुपये की हूँ मिल रही है, तो 250 ml की पहले 4200 की, हूँ मैं आइडिया नहीं कि किन्ने नहीं, तो पानी च पा के देना पैंदा जी, पानी के पा के देना पैंदा। वह बेहतरीन तरीका है कि तुसी आसान तरीका मैं दसना, 40 cc तुसी जैल लवो, उन्होंने एक लीटर वाली बोतल ले लो नैसले की जूस वाली, वो पा लो 40 cc जैल में, उपर वो पूरा पानी फुल कर लो, 1 लीटर की दवाई बन गई, उन्होंने चंगी तरह शेक करना है 20-25 मिनट, तुम कम अद्धा घंटा कर लो शेक करके, खाली पेट 5 cc कबूतर फड़ के तुम दो, इंशाल्लाह बड़ा फायदा होगा। और तुम एक काम होर करना, उस दिन जिस दिन तुम जैल देनी है, दाने के नाल ना तुम मेट्रोडाइन DF सिरप लाजमी देना, वह बड़ा फायदा होगा दाने के नाल, दाने के नाल। हाँ जी, यह काम करो। फिर उस बाद एंटीबायोटिक का कोर्स है, वह 3 दिन कराना चाहिए। मसलन एक एनरोकोली के नाम तो मेडिसिन आती है, जिम्मे एनरोसी में, एनरोसोल एस सी, वो बंद हो गई अजकल, एनरोकोली है, दो दवाइया ने एनरोसिम ज्यादा अच्छी है, एनरोकोली एक ले लो, एक फेनरासिम इंजैक्शन आता है एंटी एलर्जी भी है, वो एक इंजैक्शन ले लो, तो एक तुम ये टैलोफरसन पा लो, तो अगर अल्लाह ना करे कोई वायरस वगैरह आया तो कोक्सीक्योर तो टैट्रावेट एक दवाई है, या टैट्राकलोर एक सेम ही फार्मूला, इन्होंने दोनों चुक पा लो, यह पा के 3 से 5 दिन कोर्स कराओ। वैसे मैं हर माह बाद ना, यानी डिवर्मिंग 2 माह बाद कराना, तो हर माह बाद ना 3 दिन एक, यानी मैं शेड्यूल बनाया है कि नवा महीना स्टार्ट होना है, हाँ। 3 दिन मैं एंटीबायोटिक का कोर्स करा, एंटीबायोटिक एक ना मेडिसिन होर बड़ी अच्छी है नोवा कोक, मेरे एक शिगिरद ने उन्होंने साल किया डॉक्टर नवीद जान साहब ना वाक एंड टैक्सला, उन्होंने को भी कुछ मालूम ले दी है, माशाल्लाह उन्होंने एक्सपीरियंस, क्योंकि वैटनरी डॉक्टर ने, असी तो देखो तोड़ के इस्तेमाल करने होंगे ने, असं पढ़िया थोड़ी, हाँ जी, तो उन्होंने को भी कुछ चीज़ा वो दसते हैं, ऐसे तरह ना वो कुछ चीज़ा भी दसते हैं। एक नोवा कोक दवाई वो बड़ी अच्छी है, तो तुम अगर महीने बाद भी इस्तेमाल कर लो तो होर बेहतरीन, वो थोड़ी एक्सपेंसिव है, वो 4-4.5 हज़ार रुपये की है, तो वह चीज़ा काफ़ी ने, लेकिन करनिया चाहिए। और वैक्सीनेशन लाजमी करनी चाहिए है, ये अलकस नहीं करनी चाहिए, अलकस नहीं करनी चाहिए। वैक्सीनेशन वही हो ना, फिर भी बीमारी आने का चांस होंगे लेकिन नुकसान घट होंगे, अगर तेरे खुडे जो वायरस आ गया वो फिर घट डैमेज करेगा, मतलब 5-10 परिंदा तो बाद जान छुड़ जाएगी, अगर वैक्सीनेशन नहीं हो तो फिर खुडिया के खुडे खाली हो जाते हैं, फिर खुडिया जी अवेलेबल हो अच्छी तो अच्छी वैक्सीनेशन करनी चाहिए है। कुछ ना मिले तो रानी खेत का जो आम टीका 20-25 रुपये का आता वो लैके लगा लो, वो नहीं लै सकते, तो इतने सेंटर है कोल हाल रोड के कोल परिंदा का ही ना रिसर्च सेंटर है, उत्थे जो जो फ्री दे देंगे ने 1-2 इंजैक्शन वो लिया के पिला दो। वैक्सीनेशन लाजमी करो, वैक्सीनेशन लाजमी लाजमी करो। कबूतर सारे हो गए पूरे जोर थड़ाल थड़ाल आप लड़ भी रहे हैं
ਉਹਨਾਂ ਨੂੰ ਕਿਸ ਤਰ੍ਹਾਂ ਕੱਢਾਂਗੇ, ਕਿਸ ਤਰ੍ਹਾਂ ਉਹਨਾਂ ਨੂੰ ਮਾਰਾਂਗੇ, ਕੁੱਟਾਂਗੇ? ਦੇਖੋ ਦੋ ਚੀਜ਼ਾਂ ਪੂਰੀ ਆਪਣੀ ਬਣਾਵਟ 'ਚ, ਮੈਂ ਸਮਝਦਾ ਕਿ ਤੁਸੀਂ ਜਿਹੜੇ ਕਬੂਤਰ ਕੱਢਦੇ ਹੁੰਦੇ ਨਾ ਚਪੋਂ ਦੇ ਕੱਢ ਲਓ ਬਾਹਰ। ਅੱਛਾ, ਪਹਿਲੇ ਉਹਦੇ ਪਹਿਲੇ ਉਹਦੇ ਵਿੱਚ ਇੱਕ ਤੁਹਾਨੂੰ ਨਾ ਫਾਇਦਾ ਹੋਏਗਾ, ਇਹ ਕਿਤੇ ਬਹੁਤ ਜ਼ਿਆਦਾ ਜਲਦੀ ਨਾ ਪੁੱਟੋ। ਮੈਂ ਇਸ ਚੀਜ਼ ਦੇ ਖਿਲਾਫ ਹਾਂ, ਲੋਕ ਕਈ ਨਾ ਸਰਦੀਆਂ 'ਚ ਪੁੱਟ ਦਿੰਦੇ ਨੇ, ਹਾਲੇ ਮੌਸਮ ਸਹੀ ਤਰ੍ਹਾਂ ਧੁੱਪਾਂ ਨਹੀਂ ਲੱਗ ਜਾਂਦੇ ਕਬੂਤਰ, ਅੱਜ ਕੱਲ੍ਹ ਕਈ ਲੋਕਾਂ ਦੇ ਸਰਵਰ ਹੋ ਗਏ ਨੇ, ਉਹ ਫਿਰ ਖਰਾਬੀ ਹੁੰਦੀ, ਉਹ ਟਾਈਮ ਤੋਂ ਪਹਿਲੇ ਜ਼ਾਇਆ ਕਰ ਲੈਂਦੇ, ਅੱਜ ਕੱਲ੍ਹ ਲੱਗੜ ਵੀ ਬਹੁਤ ਜ਼ਿਆਦਾ। ਤੁਸੀਂ ਉਹ ਬਿਹਤਰ ਹੈਗਾ ਕਿ ਉਹਨੂੰ ਟਾਈਮ 'ਤੇ ਪੁੱਟੋ, ਦੂਸਰਾ ਚੱਪੂਆਂ ਦੇ ਬਾਹਰ ਕੱਢ ਲਓ, ਉਹਦਾ ਤੁਹਾਨੂੰ ਦੋ ਫਾਇਦੇ ਹੋਣਗੇ। ਕਬੂਤਰ ਆਪਣੇ ਪੂਰੇ ਕਰਨ ਦੀ ਕਰਨਾ ਆਪਣੇ ਬਾਹਰ ਦੁਬਾਰਾ ਛੱਤ ਵੀ ਦੇਖ ਲੈਂਦਾ, ਰਿਵੀਜ਼ਨ ਕਰ ਲੈਂਦਾ ਦੁਬਾਰਾ, ਫਿਰ ਉਹ ਆਪਣੇ ਜਿਸਮ ਨੂੰ ਵੀ ਬਿਹਤਰ ਕਰ ਲੈਂਦਾ ਆਸਾ ਆਸਾ ਹੱਥ, ਯਾਨੀ ਉਹਨੇ ਕਬੂਤਰ ਜ਼ਿਆਦਾ ਬੁਲੰਦੀ ਨਹੀਂ ਫੜਦਾ, ਥੱਲੇ ਥੱਲੇ ਫਿਰ ਕੇ ਆਪਣੇ ਜਿਸਮ ਨੂੰ ਸੈੱਟ ਕਰ ਲੈਂਦਾ, ਸਰ ਪਰ ਮੁਕੰਮਲ ਪਰ ਪੂਰੇ ਕਰਨ ਦੀ ਕਰ ਆਪਣੇ ਜਿਸਮ ਨੂੰ ਮਜ਼ਬੂਤ ਕਰ ਲੈਂਦਾ, ਫਿਰ ਉਹਦੇ ਜ਼ਾਇਆ ਹੁੰਦੇ ਬੜੇ ਚਾਂਸ ਘੱਟ ਜਾਂਦੇ ਨੇ। ਫਿਰ ਦੂਸਰੀ ਚੀਜ਼ ਇਹ ਹੁੰਦੀ ਕਿ ਅਗਰ ਤੁਸੀਂ ਚੱਪੂਆਂ ਦੇ ਨਹੀਂ ਬਾਹਰ ਕੱਢੇ, ਫਿਰ ਅੱਛੇ ਪਰਿੰਦਿਆਂ ਦੇ ਪਰ ਵਿੱਚੋਂ ਬੰਨ ਲਓ, ਯਾਨੀ ਚਾਰ ਛੱਡ ਕੇ ਚਾਰ ਜਾਂ ਪੰਜ ਪਰ ਬੰਨ ਕੇ ਨਾ ਉਹਨਾਂ ਨੂੰ ਪਹਿਲੇ ਪ੍ਰੈਕਟਿਸ ਦਿਓ 10-15 ਦਿਨ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਖੋਲ੍ਹ ਦਿਓ, ਅਤੇ ਇਹ ਤਰੀਕਾ ਜ਼ਿਆਦਾ ਬਿਹਤਰ ਹੈ। ਕਿੰਨੀਆਂ ਫਿਰਤਾਂ ਸਾਹਿਬ ਮੈਕਸੀਮਮ ਜਾਂ ਕਿੰਨੀ ਕੁਟਾਈ ਹੋਣੀ ਚਾਹੀਦੀ ਕਬੂਤਰ ਦੀ ਬਾਜ਼ੀ ਤੇ ਕਰਾਂ ਤੇ ਕਰ? ਦੇਖੋ ਜੀ, ਕੁਟਾਈ ਤਾਂ ਜਿੰਨੀ ਹੋਵੇ ਉਨੀ ਘੱਟ ਹੈ, ਜਿੰਨਾ ਜਿਵੇਂ ਜਿਵੇਂ ਕਬੂਤਰ ਉੱਡਦਾ ਜਾਂਦਾ ਉਹ ਬਣਦਾ ਜਾਂਦਾ, ਆਪਣੇ ਜਿਸਮ ਨੂੰ ਮਜ਼ਬੂਤ ਕਰਦਾ ਜਾਂਦਾ, ਔਰ ਬਣਿਆ ਕਬੂਤਰ ਹੀ ਉੱਡਦਾ, ਬਣਿਆ ਕਬੂਤਰ ਮਾਲਕ ਦੇ ਐਪ ਵੀ ਲੁਕਾ ਦਿੰਦਾ, ਲੈਣ ਦੇਣ ਦੇ ਵਿੱਚ ਦਾਣੇ ਪਾਣੀ 'ਚ ਕੋਈ ਕਮੀ ਕੁਤਾਈ ਤੁਹਾਡੇ ਕੋਲ ਹੈਗੀ ਉਹ ਵੀ ਕਵਰ ਕਰ ਜਾਂਦਾ ਉਹ। ਅਤੇ ਇਹ ਚੀਜ਼ ਹੈਗੀ, ਜਿੰਨਾ ਅੱਛਾ ਬਣਿਆ ਹੋਏਗਾ, ਸਿਰਫ ਇੱਕ ਚੀਜ਼, ਦੋ ਚੀਜ਼ਾਂ ਹੁੰਦੀਆਂ ਕਿ ਦੋਸਤਾਂ ਨੂੰ ਐਡਵਾਈਜ਼ ਹੈ ਕਿ ਠੰਡੇ ਤੋਂ ਪਰਹੇਜ਼ ਕਰਨ। ਅਸਲ ਨਾ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ, ਕਿਸੇ ਵੀ ਚੀਜ਼ ਦੇ ਪਿੱਛੇ ਨਾ ਕੋਈ ਲੌਜਿਕ ਹੁੰਦਾ, ਕੋਈ ਨਾ ਕੋਈ ਗੱਲ ਹੁੰਦੀ ਨਾ ਉਹਦੇ ਪਿੱਛੇ ਕੋਈ ਰੀਜ਼ਨ ਹੁੰਦਾ। ਪੁਰਾਣੇ ਉਸਤਾਦ ਜਿਹੜੇ ਨਾ ਸੀਨੀਅਰ, ਤੁਸੀਂ ਕਦੀ ਕਿਸੇ ਪੁਰਾਣੇ ਉਸਤਾਦ ਕੋਲ ਸਵਾਲ ਕਰੋ ਤਾਂ ਤੁਹਾਨੂੰ ਦੱਸਣਗੇ ਵੀ ਪੁਰਾਣੇ ਉਸਤਾਦ ਇਹ ਕੰਮ ਕਰਦੇ ਸਨ ਕਿ ਜਦੋਂ ਗਰਮੀ ਜ਼ਿਆਦਾ ਪੈਂਦੀ ਸੀ ਨਾ ਕਬੂਤਰ ਸ਼ਾਰਟ ਹੋਣ ਲੱਗ ਪੈਂਦੇ ਸੀ ਉੱਥੋਂ, ਕਿ ਯਾਰ ਉਹਨੇ ਇੱਕ ਦੋ ਦੋ ਝੜਨ ਲੱਗ ਪੈਂਦੇ, ਗਰਮੀ ਜ਼ਿਆਦਾ ਹੋ ਗਈ, ਕੋਈ ਖਰਾਬੀ ਹੋ ਰਹੀ ਹੈ, ਉਹ ਠੰਡੇ ਕਰ ਦਿੰਦੇ ਸਨ, ਇਸ ਲਈ ਕਿ ਸੁਬਹ ਹੀ ਬਹਿਣ, ਠੰਡਾ ਕਬੂਤਰ ਬੁਲੰਦੀ ਨਹੀਂ ਕਰੇਗਾ, ਚਮਕ ਤੱਕ ਕਦ ਤੱਕ ਰਹੇਗਾ, ਨਸ ਆਏਗਾ ਜੀ, ਜ਼ਰਾ ਸੇਕਾ ਲੱਗੇਗਾ ਆ ਕੇ ਬਹੀਏਗਾ ਜਲਦੀ 9-10 ਵਜੇ ਬਹੀਏਗਾ। ਉਹ ਟਾਈਮ ਤੋੜਨ ਵਾਸਤੇ ਠੰਡਾ ਕਰਦੇ ਸੀ, ਪਰਵਾਜ਼ ਲੈਣ ਵਾਸਤੇ ਨਹੀਂ, ਕਬੂਤਰ ਦਾ ਟਾਈਮ ਤੋੜਨ ਵਾਸਤੇ ਉਹਨੂੰ ਠੰਡਾ ਕਰ ਦਿੰਦੇ ਸੀ ਕਿ ਜਲਦੀ ਬੈਠ ਜਾ, ਜ਼ਾਇਆ ਨਾ ਹੋਵੇ। ਅਸੀਂ ਕੀ ਕਰਦੇ ਹਾਂ ਉਲਟੇ, ਉਹਦੇ 'ਤੇ ਅਸੀਂ ਬਾਜ਼ੀਆਂ ਦਾ ਤਜਰਬਾ ਕਰਨਾ, ਯਾਰ ਠੰਡਾ ਕਰ ਦਿਓ, ਉਹ ਗਰਮੀ ਬੜੀ ਹੈ, ਠੰਡਾ ਕਰ ਦਈਏ ਤਾਂ ਕਿ ਉਹ ਠੰਡਾ ਕਰਨ ਦਾ ਮਕਸਦ ਉਹਦਾ ਟਾਈਮ ਤੋੜਿਓ, ਠੰਡਾ ਕਰਨ ਦਾ ਸਭ ਤੋਂ ਵੱਡਾ ਫਾਲਟ ਪਏਗਾ ਉਹਦਾ ਹਾਜ਼ਮਾ ਸਲੋ ਹੋ ਜਾਏਗਾ, ਹਾਜ਼ਮਾ ਸਲੋ ਹੋ ਜਾਏਗਾ, ਕਬੂਤਰ ਖੁਰਾਕ ਵੀ ਸਹੀ ਤਰ੍ਹਾਂ ਹਜ਼ਮ ਨਹੀਂ ਕਰੇਗਾ, ਜਲਦੀ ਬਹਿਣ ਲੱਗੇਗਾ, ਲੱਗ ਪਏਗਾ ਜਾਂ ਜ਼ਾਇਆ ਹੋ ਜਾਏਗਾ, ਇਹ ਮਾਮਲਾ ਬੜੇ ਖਰਾਬੀ ਦੀ ਤਰਫ ਹੁੰਦੇ ਨੇ। ਕਬੂਤਰ ਨੂੰ ਚਲੋ ਤੁਸੀਂ ਗਰਮ ਨਾ ਕਰੋ, ਮੁੱਧ ਦਿਲ ਰੱਖੋ, ਨਾਰਮਲ ਹਾਲਤ ਜੀ ਛੱਡੋ, ਜ਼ਿਆਦਾ ਤਜਰਬੇ, ਜਿੰਨੀ ਸਾਦੀ ਕਬੂਤਰਬਾਜ਼ੀ ਕਰੋਗੇ ਉਨੀ ਅੱਛੀ ਹੈ, ਜਿੰਨਾ ਇਹਨਾਂ ਨੂੰ ਖਿੱਚ ਕੇ ਡੰਡਾ ਫੇਰੋਗੇ ਉਨਾ ਚੰਗਾ ਰਹੋਗੇ, ਜਿੰਨਾ ਪਿਆਰ ਕਰੋਗੇ ਖਰਾਬੀ ਲੈ ਜਾਣਗੇ, ਕਬੂਤਰ ਨੂੰ ਜਿੰਨਾ ਡੰਡਾ ਮਾਰੋਗੇ ਉਨਾ ਤੁਹਾਡਾ ਸਾਥ ਦੇਗਾ, ਉਨਾ ਮਜ਼ਬੂਤ ਹੋਏਗਾ। ਅਤੇ ਕੋਸ਼ਿਸ਼ ਕਰਨੀ ਚਾਹੀਦੀ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਫਿਰਤਾ ਮਾਰੋ, ਡੇਲੀ ਉਡਾਓ, ਜਿੰਦੇ ਕਰ ਤੁਸੀਂ ਖੁਰਾਕ ਨਹੀਂ ਸ਼ੁਰੂ ਕਰਦੇ, 4-5 ਵੀ ਪੈਂਦਾ ਜਿਹੜਾ ਕਬੂਤਰ ਜ਼ਿਆਦਾ ਅੱਛਾ ਨੂੰ ਡੇਲੀ ਉਡਾਓ, 8-10 ਸੋਨੇ ਦਾ ਬਣ ਜਾਏਗਾ, ਜ਼ਿਆਦਾ ਮੈਕਸੀਮਮ ਇੱਕ ਨਾਗਾ, ਇਸ ਤੋਂ ਜ਼ਿਆਦਾ ਨਾਗੇ ਨਹੀਂ ਦੇਣੇ ਚਾਹੀਦੇ। ਅਤੇ ਜੋ ਤੁਸੀਂ ਕਬੂਤਰ ਸਮਝ ਦਿਓ ਕਿ ਹੁਣ ਮੇਰਾ ਕਬੂਤਰ ਆਪਣੀ ਚਰਬੀ ਸਾਫ਼ ਕਰ ਲਈ ਇਹਨੇ, ਕਮਜ਼ੋਰ ਪੈ ਗਿਆ, ਫਿਰ ਉਹਨੂੰ ਤੁਸੀਂ ਜਦੋਂ ਭੋਰੇ ਸ਼ੁਰੂ ਕਰੋਗੇ ਜਾਂ ਦਾਣਾ ਵੀ ਉਹਨੂੰ ਸੋਨੇ ਤਰ੍ਹਾਂ ਲੱਗੇਗਾ, ਫਿਰ ਖੁਰਾਕ ਦਿਓ, ਫਿਰ ਬਣਾਏਗਾ। ਪਹਿਲੀ ਚੀਜ਼ ਹੈਗੀ ਕਿ ਉਹਦੀ ਚਰਬੀ ਜਿਹੜੀ ਅੰਦਰ ਦੀ ਚਰਬੀ ਹੈ ਨਾ ਉਹ ਖਤਮ ਹੋਏ, ਜੋ ਕਬੂਤਰ ਚਿੱਟੀਆਂ ਮਿੱਠਾ ਕਰਦੇ ਉੱਡ ਕੇ ਆਉਂਦਾ, ਫਿਰ ਕਬੂਤਰ ਖੁਦ ਦੱਸਦਾ ਕਿ ਮੈਂ ਉੱਥੋਂ ਆ ਰਿਹਾ, ਮੈਂ ਕਮਜ਼ੋਰ ਪੈ ਗਿਆ, ਹੁਣ ਮੇਰੀ ਕੇਅਰ ਕਰੋ। ਅਤੇ ਤੁਸੀਂ ਅਗਰ ਜ਼ਿਆਦਾ ਕਬੂਤਰ ਨੇ ਭੋਰਿਆਂ ਤੋਂ ਸਟਾਰਟ ਕਰ ਲਓ, ਥੋੜ੍ਹੇ ਥੋੜ੍ਹੇ ਭੋਰੇ ਉਹਨਾਂ ਨੂੰ ਪਾ ਲਓ, ਜਾਂ ਬਦਾਮ ਦੇ ਸਕਦੇ ਹੋ, ਬਦਾਮ ਦੇ ਲਓ, ਜਿਸ ਤਰ੍ਹਾਂ ਤੁਹਾਡਾ ਇੱਕ ਆਪਣਾ ਤਰੀਕਾ ਕਰ ਤੁਹਾਨੂੰ ਬਿਹਤਰ ਲੱਗਦਾ, ਉਹ ਕੋਈ ਮਸਲਾ ਨਹੀਂ। ਠੀਕ, ਬੈਸਟ ਖੁਰਾਕ ਤੁਹਾਡੇ ਮੁਤਾਬਿਕ ਬਦਾਮ ਨੇ ਜਾਂ ਭੋਰੇ ਨੇ? ਮੇਰੇ ਨਜ਼ਦੀਕ ਬਦਾਮ ਦੀ ਬੈਸਟ, ਬਦਾਮ ਬੜੀ ਅੱਛੀ ਚੀਜ਼ ਹੈ ਔਰ ਕਬੂਤਰ ਵਾਸਤੇ ਬੜਾ ਫਾਇਦੇਮੰਦ ਚੀਜ਼ ਹੈ। ਭੋਰੇ ਜ਼ਰੂਰਤ ਦੇ ਮੁਤਾਬਕ ਭੋਰੇ ਵੀ ਇਸਤੇਮਾਲ ਕਰ ਲਈਦੇ ਨੇ, ਭੋਰੇ ਵੀ ਕੋਈ ਬੁਰੀ ਚੀਜ਼ ਨਹੀਂ, ਲੇਕਿਨ ਬਦਾਮ ਉਹਨਾਂ ਨਾਲੋਂ ਜ਼ਿਆਦਾ ਬੈਸਟ ਨੇ। ਬਦਾਮ ਦੀ ਤਾਸੀਰ ਅਤੇ ਗਰਮ ਖੁਸ਼ਕ ਹੁੰਦੀ? ਨਹੀਂ, ਠੰਡੀ ਹੁੰਦੀ। ਠੰਡੀ ਹੁੰਦੀ? ਅੱਛਾ, ਬਦਾਮ ਦਾ ਵੀ ਦੋ ਚੀਜ਼ਾਂ ਨਾ, ਅਗਰ ਤੁਸੀਂ ਵੈਸੇ ਡਰਾਈ ਫਰੂਟ ਦੇ ਤੌਰ 'ਤੇ ਖਾਓਗੇ ਤਾਂ ਗਰਮ ਖੁਸ਼ਕ ਹੈ, ਹਾਂ ਇਹੀ ਕਹਿ, ਇਹਨੂੰ ਭਿਉਂਕੇ ਜਦੋਂ ਤੁਸੀਂ ਛਿੱਲ ਲੈਂਦੇ ਹੋ ਉਹਦੀ ਤਸੀਰ ਠੰਡੀ ਹੋ ਜਾਂਦੀ। ਹਾਂ ਫਰਕ ਹੈ ਦੋਨਾਂ ਚੀਜ਼ਾਂ। ਅੱਛਾ, ਕਿੰਨੀ ਕੁ ਦੇਰ ਭਿੱਜੇ ਰਹਿੰਦੇ ਨੇ ਚਾਹੀਦੇ ਨੇ? ਦੇਖੋ, ਜ਼ਿਆਦਾ ਅੱਧਾ ਘੰਟਾ, ਹੱਦ ਘੰਟਾ, ਇਸ ਤੋਂ ਜ਼ਿਆਦਾ ਨਹੀਂ, ਪਰ ਵਾਧੀ ਵੀ ਹੋ ਜਾਂਦੇ ਨੇ ਜ਼ਿਆਦਾ। ਹਾਂ ਹਾਂ ਹਾਂ, 2-3 ਘੰਟੇ ਜਿਹੜੇ ਬਦਾਮ ਭਿੱਜੇ ਰਹਿੰਦੇ ਨੇ ਜਾਂ ਜਿਹੜੇ ਛਿੱਲ ਕੇ ਅਸੀਂ ਜ਼ਿਆਦਾ ਦੇਰ ਰੱਖ ਦਿੰਦੇ ਹਾਂ ਉਹ ਨਹੀਂ ਠੀਕ, ਉਨੇ ਕੁ ਤੋੜੋ ਔਰ ਤੋੜੋ ਵੀ ਤਾਜ਼ੇ। ਟੁੱਟਿਆ ਬਦਾਮ ਦੀ ਵੀ ਤਾਕਤ ਅੱਧੀ ਹੋ ਜਾਂਦੀ, ਕੋਈ ਇਤਫਾਕ ਕਰੇ ਜਾਂ ਨਾ ਕਰੇ, ਜਿਹੜੇ ਬਦਾਮ ਨੂੰ ਹਵਾ ਲੱਗਦੀ ਹੈ ਨਾ ਟੁੱਟ ਟੁੱਟਣ ਤੋਂ ਬਾਅਦ, ਉਹਦੀ ਤਾਕਤ ਅੱਧੀ ਹੋ ਜਾਂਦੀ। ਜਿਹੜਾ ਬਦਾਮ ਤਾਜ਼ਾ ਟੁੱਟਾ ਉਹਦੀ ਤਾਕਤ ਹੋਰ ਹੋਈ, ਉਹਦੇ 'ਚ ਓਇਲ ਹੋਰ ਤਰ੍ਹਾਂ ਦਾ ਹੋਏਗਾ। ਜਿਹੜਾ ਬਦਾਮ ਟੁੱਟਾ ਪਿਆ ਦੇਰ ਦਾ, ਪੁਆਜ ਨੂੰ ਲੱਗ ਗਈ ਹੈ 2-4 ਦਿਨ ਦਾ, ਉਹਦੀ ਤਾਕਤ ਹੋਰ ਹੋਏਗੀ। ਜਿਹੜਾ ਤਾਜ਼ਾ ਟੁੱਟਿਆ ਉਹਦੀ ਤਾਕਤ ਹੋਰ ਹੋਏਗੀ।
ਬਾਦੀਪਨ ਇੱਕ ਦੇ ਵੱਧ ਜਾਂਦਾ ਖੁਰਾਕ ਦੇ ਵਿੱਚ, ਫਿਰ ਉਹਦੇ ਜ਼ਹਿਰ ਉਹਦੀ ਤਾਕਤ 'ਚ ਵੀ ਫਰਕ ਕਰਦਾ। ਤੇਲ ਘੱਟ ਬਾਦੀਪਨ ਅਗਰ ਕਿਸੇ ਨੇ ਫਰਜ਼ ਕਰੋ ਤੋੜ ਲਏ ਤੇ ਨੇ ਕੋਈ ਦੋ ਤਿੰਨ ਚਾਰ ਪੰਜ ਘੰਟੇ ਪਹਿਲਾਂ ਤੋੜ ਲਏ, ਫਿਰ ਉਹਦੇ 'ਚ ਚੀਜ਼ਾਂ ਵੀ ਐਡ ਕਰਾਂਗੇ ਕੁਟਾਈ ਦੇ ਵਿੱਚ, ਕਹਿੰਦੀ ਬਾਦੀ ਮਰੇ ਕਰਨੀਆਂ ਚਾਹੀਦੀਆਂ। ਮੈਂ ਨਾ ਮੇਰੇ ਨਾਲ ਇੱਕ ਪਰਸਨਲ ਐਕਸਪੀਰੀਅੰਸ ਹੋਇਆ 2005 'ਚ 6 'ਚ, ਮੈਂ ਸਾਦੀ ਖੁਰਾਕ ਦੇ ਰਿਹਾ ਸੀ ਕਬੂਤਰ ਨੂੰ। ਉਸ ਦੌਰ 'ਚ ਮੇਰਾ ਇੱਕ ਮਾਇੰਡ ਸੈੱਟ ਸੀ, ਮੈਂ ਕਹਿੰਦਾ ਸੀ ਕਿ ਕਾਲੀ ਮਿਰਚ ਵਗੈਰਾ ਜ਼ਹਿਰ ਹੈ ਕਬੂਤਰ ਨੂੰ ਜ਼ਾਇਆ ਕਰਦੀ, ਇੱਕ ਸੋਚ ਸੀ ਨਾ ਇਹਨਾਂ ਇਨਸਾਨ ਨੂੰ ਨਹੀਂ ਐਕਸਪੀਰੀਅੰਸ ਹੁੰਦਾ, ਅਸੀਂ ਇਸਤੇਮਾਲ ਨਹੀਂ ਸੀ ਕਰਦੇ ਕਾਲੀ ਮਿਰਚ। ਹਾਲਾਂਕਿ ਮੈਂ ਅੱਜ ਸੋਚਦਾ ਕਿ ਕਾਲੀ ਮਿਰਚ ਤੋਂ ਬਗੈਰ ਕਬੂਤਰ ਭਾਜੀ ਕੋਈ ਨਹੀਂ। ਮੈਂ ਸਾਦੀ ਖੁਰਾਕ ਦੇ ਗਿਆ, ਜਦੋਂ ਬਾਜ਼ੀਆਂ ਦੇ ਵਿੱਚ ਦੋ ਚਾਰ ਦਿਨ ਰਹਿ ਗਏ ਨਾ, ਅਤੇ ਠੰਡਾ ਵੀ ਦੁਨੀਆ ਦਾ ਕੋਈ ਠੰਡਾ ਨਹੀਂ ਸੀ ਮੈਂ ਦੇ ਰਿਹਾ, ਸਿਰਫ ਸਾਦੇ ਬਦਾਮ, ਬਦਾਮ ਕੋਈ ਜ਼ਰੂਰਤ ਤੋਂ ਜ਼ਿਆਦਾ ਦੇ ਰਿਹਾ ਸੀ ਮੈਂ। ਕਬੂਤਰ ਮੇਰੇ ਉੱਡ ਕੇ ਇਸ ਤਰ੍ਹਾਂ ਲੱਗਣ ਜਿਵੇਂ ਭਿੱਜੇ ਨੇ, ਬਿਲਕੁਲ ਹੀ ਸਲੋ ਪਰ ਮਰਨ ਲੱਗ ਪਏ ਉਹ, ਖਰਾਬ ਹੋ ਗਏ ਕਬੂਤਰ। ਮੈਂ ਬੜਾ ਪਰੇਸ਼ਾਨ ਹੋ ਗਿਆ ਕਿ ਮੈਂ ਇਹਨਾਂ ਨੂੰ ਕੋਈ ਠੰਡਾ ਵੀ ਨਹੀਂ ਦਿੱਤਾ, ਕੋਈ ਐਸੀ ਚੀਜ਼ ਵੀ ਨਹੀਂ ਦਿੱਤੀ, ਸਾਦੀ ਖੁਰਾਕ ਦੇ ਰਿਹਾ ਅਤੇ ਥੋੜ੍ਹੇ ਬਹੁਤ ਦੋ ਚਾਰ ਦਾਣੇ ਵੱਡੀ ਇਲਾਚੀ ਦੇ ਪਾਉਣਾ, ਕਬੂਤਰ ਮੇਰੇ ਨੂੰ ਕੀ ਹੋ ਗਿਆ ਮੈਨੂੰ ਸਮਝ ਨਹੀਂ ਆਇਆ। ਫਿਰ ਇੱਕ ਬੜੇ ਐਕਸਪੀਰੀਅੰਸ ਸੀ, ਉਹ ਬੜੇ ਸੀਨੀਅਰ ਉਸਤਾਦ ਸਨ, ਉਹਨਾਂ ਨਾਲ ਮਸ਼ਵਰਾ ਕੀਤਾ, ਗੁਜਰਾਂਵਾਲੇ ਦੇ ਸਨ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇਸ ਤਰ੍ਹਾਂ ਫੋਤ ਹੋ ਗਏ ਨੇ, ਅੱਲਾਹ ਤਾਲਾ ਜਿੰਨਾ ਨਸੀਬ ਕਰੇ, ਮੈਂ ਕਿਹਾ ਜੀ ਇਸ ਤਰ੍ਹਾਂ ਇਹ ਮਸਲਾ ਆ ਰਿਹਾ ਕਬੂਤਰਾਂ ਨੂੰ। ਉਹਨਾਂ ਨੇ ਕਿਹਾ ਤੁਸੀਂ ਕਾਲੀ ਮਿਰਚ ਇਸਤੇਮਾਲ ਕਰੋ। ਤੁਹਾਡੇ ਨਾਂ ਸੀ ਉਹਨਾਂ ਦਾ? ਉਸਤਾਦ ਜਮੀਲ ਭੱਟ ਸਾਹਿਬ ਨਾ, ਜ਼ਮੀਰ ਭੱਟ ਨਾਮ ਸੀ, ਜਮੀਲ ਭੱਟ ਦੇ ਨਾਮ ਤੋਂ ਮਸ਼ਹੂਰ ਸੀ। ਅਤੇ ਉਹ ਸੀ ਚਾਚਾ ਜੀ ਵੀ ਉਹਨਾਂ ਨੂੰ ਕਹਿੰਦੇ ਸਨ, ਸਾਡੇ ਬੜੇ ਪਿਆਰੇ ਦੋਸਤ ਨੇ ਮੇਰੇ ਨਾ, ਤਾਰਕ ਭਾਈ, ਤਾਰਕ ਭੱਟ ਸਾਹਿਬ ਉਹਨਾਂ ਦੇ ਚਾਚਾ ਜੀ ਸਨ। ਉਹਨਾਂ ਨੂੰ ਫੋਨ ਕੀਤਾ, ਉਹਨਾਂ ਕੋਲ ਅਸੀਂ ਜਾਂਦੇ ਸਾਂ, ਸਾਡੇ ਇੱਕ ਉਸਤਾਦ ਜੀ ਨੇ, ਉਸਤਾਦ ਕੀ ਇਮਾਨ ਉੱਲਾ ਖਾਨ ਸਾਹਿਬ, ਉਹਨਾਂ ਦੇ ਨਾਲ ਜਾਂਦੇ ਸਾਂ। ਉਹਨਾਂ ਨਾਲ ਮਸ਼ਵਰਾ ਕੀਤਾ ਫੋਨ 'ਤੇ ਕਿ ਸਾਹ ਜੀ ਇਹ ਕਬੂਤਰ ਨਾ ਪਰੇਸ਼ਾਨੀ ਆ ਰਹੀ ਹੈ, ਇਹ ਮਸਲਾ ਬਣ ਰਿਹਾ। ਫਿਰ ਉਹਨਾਂ ਨੇ ਕਿਹਾ ਯਾਰ ਤੁਹਾਡੇ ਕਬੂਤਰ ਨੂੰ ਵਾਧੀ ਹੋ ਗਈ, ਕਾਲੀ ਮਿਰਚ ਇਸਤੇਮਾਲ ਕਰੋ। ਉਹ ਕਾਲੀ ਮਿਰਚ ਇਸਤੇਮਾਲ ਕੀਤੀ, ਕਬੂਤਰ ਠੀਕ ਹੋ ਗਏ। ਅਤੇ ਇਹ ਚੀਜ਼ਾਂ ਹੈਗੀਆਂ ਕਿ ਵਕਤ ਦੇ ਨਾਲ ਇਨਸਾਨ ਸਿੱਖਦਾ, ਉਹ ਗਲਤੀ ਫਿਰ ਦੁਬਾਰਾ ਨਹੀਂ ਜ਼ਿੰਦਗੀ 'ਚ ਕੀਤੀ, ਅੱਜ ਵੀ ਯਾਦ ਹੈ। ਜਦੋਂ ਕੋਈ ਇਨਸਾਨ ਗਲਤੀ ਕਰਦਾ ਉਹਦੇ ਕੋਲ ਸਿੱਖਣਾ ਚਾਹੀਦਾ, ਦੁਬਾਰਾ ਗਲਤੀ ਨੂੰ ਰਿਪੀਟ ਨਹੀਂ ਕਰਨਾ ਚਾਹੀਦਾ। ਸਹੀ ਗੱਲ ਹੈ। ਕਬੂਤਰ ਉੱਡ ਕੇ ਆਇਆ ਔਰ ਉਹ ਥੋੜ੍ਹਾ ਜਿਹਾ ਅਨਫਿਟ ਬੈਠਾ, ਜਿਹਨੂੰ ਕਹਿੰਦੇ ਕਿ ਯਾਰ ਸੜ ਗਿਆ, ਕੁਛ ਲੋਕ ਕਹਿੰਦੇ ਨੇ, ਕੁਛ ਕਹਿੰਦੇ ਸਾਂਭਿਆ ਨਹੀਂ ਜਾ ਰਿਹਾ, ਜਾਂ ਕਿਸ ਤਰ੍ਹਾਂ ਉਹਨੂੰ ਸਾਂਭਾਂਗੇ ਅਸੀਂ? ਯਾਰ ਇਹ ਨਾ ਇੱਕ ਗਲਤ ਫਹਿਮੀ ਕਿ ਸੜਿਆ ਨਹੀਂ ਹੁੰਦਾ ਵਿਚਾਰਾ, ਉਹ ਵਿਚਾਰਾ ਜਿਹੜਾ ਨਾ ਜ਼ਾਹਰ ਹੈ ਉਹ ਡੀਹਾਈਡਰੇਸ਼ਨ ਹੋ ਜਾਂਦੀ, ਕਬੂਤਰ ਦੇ ਜਿਸਮ ਦਾ ਪਾਣੀ ਖਤਮ ਹੋ ਜਾਂਦਾ। ਫਿਰ ਜਿਹੜੇ ਕਬੂਤਰ ਅੰਦਰ ਬਾਜਰਾ ਰਹਿ ਜਾਂਦਾ ਨਾ, ਕਬੂਤਰ ਦੇ ਪੋੜ ਦੇ ਅੰਦਰ ਉਹਦਾ ਸੰਘਦਾਨਾ ਅਸੀਂ ਉਹਨੂੰ ਕਹਿੰਦੇ ਹਾਂ, ਕੋਈ ਹੋ ਸਕਦਾ ਕੁਝ ਲੋਕਾਂ ਨੇ ਹੋਰ ਵੀ ਉਹਦਾ ਨਾਮ ਰੱਖਿਆ ਸੀ, ਸੰਘਦਾਨਾ ਨੂੰ ਕਹਿੰਦੇ ਹਾਂ, ਪੋੜ ਦੇ ਅੰਦਰ ਜਿਹੜੀ ਪੋਰਟ ਨੇ ਉਹਦੇ ਅੰਦਰ ਸੰਘਦਾਨਾ ਹੁੰਦਾ, ਜਿਹੜੀ ਵੇਨ ਚੱਲ ਰਹੀ ਹੁੰਦੀ, ਅਸੀਂ ਉਹਨੂੰ ਸੰਘਦਾਨਾ ਕਹਿੰਦੇ ਹਾਂ। ਉਹਦੇ ਅੰਦਰ ਤਾਂ ਅਕਸਰ ਦਾਣਾ ਫਸ ਜਾਂਦਾ ਜਾਂ ਉਹ ਬਿਲਕੁਲ ਬਲੋਕ ਹੋ ਜਾਂਦਾ, ਚਰਬੀ ਕੱਢੀ ਜਾਂਦਾ, ਕਬੂਤਰ ਪਾਣੀ ਨਹੀਂ ਚਲਾਉਂਦਾ। ਉਹਦੇ ਦੋ ਤਰੀਕੇ ਨੇ, ਜਿੰਦੇ ਕਰਕੇ ਉਹਦਾ ਪਾਣੀ ਨਹੀਂ ਨਾ ਹਜ਼ਮ ਕਰੇਗਾ, ਉਹ ਠੀਕ ਨਹੀਂ ਹੋ ਸਕਦਾ। ਉਹਦਾ ਬਿਹਤਰੀਨ ਹੱਲ ਇਹ ਹੁੰਦਾ ਕਿ ਇੱਕ ਦਿਨ ਉਹਦੀ ਪੋਰਟ ਵਾਸ਼ ਕਰ ਦਿਓ, ਤਾਂ ਕਿ ਅਗਰ ਅੰਦਰ ਕੋਈ ਦਾਣਾ ਦੂਣਾ ਹੈ ਉਹ ਨਿਕਲ ਜਾਏ। ਪੋਰਟ ਵਾਸ਼ ਕਰਨ ਤੋਂ ਬਾਅਦ ਉਹਨੂੰ ਥੋੜ੍ਹਾ ਥੋੜ੍ਹਾ ਪਾਣੀ ਦਿੰਦੇ ਰਹੋ, ਖਾਣ ਨੂੰ ਕੁਛ ਨਾ ਦਿਓ, ਮਰੇਗਾ ਨਹੀਂ ਕਬੂਤਰ। ਉਦੋਂ ਮਰੇਗਾ ਜਦੋਂ ਤੁਸੀਂ ਉਹਨੂੰ ਖਾਣ ਕੱਲ੍ਹ ਹੀ ਕਰੋਗੇ ਨਾ, ਯਾਰ ਇਹਨੇ ਕੱਲ੍ਹ ਉੜਨਾ ਜਾਂ ਪਰਸੋਂ ਉੜਨਾ, ਫਟਾਫਟ ਖਾ ਲਏ, ਤਾਕਤ 'ਚ ਆਈਏ, ਉਹ ਨਹੀਂ ਸਹੀ ਹੋ ਸਕਦਾ। ਦੁਨੀਆ ਦੀ ਵਾਹ ਚੀਜ਼ ਪਾਣੀ ਹੈ, ਜਦੋਂ ਕਬੂਤਰ ਉੱਡ ਕੇ ਆਉਂਦਾ ਨਾ, ਉਹਦੀ ਜਿਹੜੀ ਜਿਸਮ ਦੀ ਕਮੀ ਹੈ ਨਾ, ਉਹ ਆਪਣੇ ਉਹਦੇ ਵੇਟ ਨੂੰ ਪਾਣੀ ਹੀ ਬਣਾਉਂਦਾ, ਪਾਣੀ ਪੀ ਕੇ ਹਜ਼ਮ ਕਰਦਾ, ਦੁਬਾਰਾ ਆਪਣੇ ਵੇਟ 'ਚ ਆ ਜਾਂਦਾ। ਉਹਦੇ ਵਾਸਤੇ ਸਭ ਤੋਂ ਵੱਡੀ ਨਿਮਤ ਉਸ ਟਾਈਮ ਪਾਣੀ ਹੈ, ਔਰ ਸਭ ਤੋਂ ਫਾਇਦੇਮੰਦ ਚੀਜ਼ ਵੀ ਪਾਣੀ ਹੈ। ਕਸਤੂਰੀ, ਸੋਨਾ, ਦੁਨੀਆ ਦੀ ਜਿਹੜੀ ਮਰਜ਼ੀ ਚੀਜ਼ ਉਹਨੂੰ ਖਵਾਓ, ਉਹਦੇ ਵਾਸਤੇ ਜ਼ਹਿਰ ਦੀ ਤਰ੍ਹਾਂ ਹੀ ਹੈ, ਉਹਦਾ ਤੁਸੀਂ ਆਪ ਕਤਲ ਕਰ ਰਹੇ ਹੋ। ਲਿਹਾਜ਼ਾ ਉਹਨੂੰ ਪਾਣੀ 'ਤੇ ਰੱਖੋ ਔਰ ਕੋਸ਼ਿਸ਼ ਕਰੋ ਉਹਦੀ ਜਿਹੜੀ ਵਿੱਠ ਵਾਲੀ ਜਗ੍ਹਾ ਨਾ, ਉਹਦੇ ਅੰਦਰ ਪਾਣੀ ਪੂਣੀ ਮਾਰ ਕੇ ਉਹਨੂੰ ਸਾਫ਼ ਕਰੋ, ਤਾਂ ਕਿ ਉਹਦੀ ਚਰਬੀ ਇੱਕ ਦਫ਼ਾ ਨਿਕਲ ਜਾਏ, ਉਹ ਚੱਲ ਜਾਏ। ਜਦੋਂ ਪਾਣੀ ਵਾਲੀ ਵਿੱਠ ਕਰ ਦੇਗਾ, ਕਿਸਮ ਕਬੂਤਰ ਠੀਕ ਹੋ ਗਿਆ। ਜਦੋਂ ਉਹਨੇ ਪਾਣੀ ਉਹਦਾ ਚੱਲਣ ਲੱਗ ਪਿਆ, ਯਾਨੀ ਪਾਣੀ ਆ ਗਿਆ ਇੱਕ ਦਫ਼ਾ ਬਾਹਰ, ਠੀਕ ਹੋ ਜਾਏਗਾ, ਫਿੱਟ ਹੋ ਜਾਏਗਾ। ਜਿੰਨੇ ਕਿ ਉਹ ਚਰਬੀ ਕਰ ਕੱਢ ਰਿਹਾ, ਉਹਨੂੰ ਕੋਈ ਖਾਣ ਵਾਸਤੇ ਚੀਜ਼ ਮਤ ਦਿਓ। ਸਹੀ ਗੱਲ। ਇੱਕ ਦੋ ਦਫ਼ਾ ਪਾਣੀ ਹਜ਼ਮ ਕਰਕੇ ਜਦੋਂ ਉਹਦਾ ਆਪਣੀ ਪੋਟ ਸਾਫ਼ ਕਰ ਲਏ, ਫਿਰ ਉਹ ਖੁਦ ਤਲਬ ਕਰਦਾ ਕਬੂਤਰ, ਚਾਹੇ ਦੋ ਦਿਨ ਲੱਗ ਜਾਂਦਾ ਇਸ ਅਮਲ ਦੇ ਵਿੱਚ, ਮਰੇਗਾ ਨਹੀਂ ਮਰੇਗਾ। ਮਰੇਗਾ ਉਦੋਂ ਜੋ ਤੁਸੀਂ ਕਾਲੀ ਕਰੋਗੇ, ਯਾਰ ਇਹਨੂੰ ਖਾਣ ਵਾਸਤੇ ਦੇ ਦੇਈਏ, ਫਿਰ ਖਰਾਬੀ ਹੋ ਜਾਏਗੀ। ਸਿਰਫ ਤੁਸੀਂ ਵੇਟ ਕਰੋ, ਕਾਲੇ ਨਾ ਪੋ, ਇੰਤਜ਼ਾਰ ਕਰੋ, ਅੱਬਲ ਕਬੂਤਰ ਘੰਟੇ ਦੋ 'ਚ ਠੀਕ ਹੋ ਜਾਂਦਾ। ਔਰ ਮੈਂ ਬੜਾ ਜ਼ਿੰਦਗੀ 'ਚ ਨਾ ਖੁਦ ਵੀ ਤਜਰਬੇ ਕੀਤੇ ਨੇ ਬੜੀਆਂ ਚੀਜ਼ਾਂ ਦੇ, ਕਈ ਲੋਕ ਨੁਸਖੇ ਵੀ ਦੱਸਦੇ ਨੇ, ਲੇਕਿਨ ਕੋਈ ਐਸਾ ਨੁਸਖਾ ਨਹੀਂ ਜਿਹੜਾ ਪੋਰ ਚਲਾਏ, ਇਹ ਝੂਠ ਜੇ ਮੇਰੇ ਨਜ਼ਦੀਕ। ਮੈਂ ਆਪਣੇ ਜਿਹੜੇ ਮੁਹਾਲਾ ਸੀ ਨਾ ਸੀਨੀਅਰ ਕਬੂਤਰ ਬਾਅਦ, ਜਿਹੜੇ ਵੱਡੀਆਂ ਉਮਰਾਂ ਦੇ ਸੀ, ਜਿਨ੍ਹਾਂ ਨੇ 50-50 ਸਾਲ ਜੇਠ ਉਡਾਇਆ, ਮੈਂ ਸਵਾਲ ਉਹਨਾਂ ਨੂੰ ਵੀ ਕਰ ਲਿਆ, ਮੈਂ ਕਿਹਾ ਸਾਹ ਜੀ ਬੇਸ਼ੱਕ ਤੁਸੀਂ ਸਾਡੇ ਮੁਹਾਲ ਹੋ ਜਾਂ ਸੀਨੀਅਰ ਹੋ, ਸਾਡੇ ਕੋਲੋਂ ਇੱਕ ਚੀਜ਼ ਦਾ ਜਵਾਬ ਦੇ ਦਿਓ, ਕੋਈ ਐਸੀ ਚੀਜ਼, ਕੋਈ ਐਸਾ ਦਾਣਾ ਪਾਣੀ ਜਿਹੜਾ ਕਬੂਤਰ ਆ ਕੇ ਉੱਡ ਕੇ ਪਾਣੀ ਰੋਕ ਲੈਂਦਾ ਤੇ ਉਹਨੂੰ ਚਲਾ ਲਈਏ। ਕਿਸੇ ਨੇ ਹਰ ਬੰਦੇ ਦਾ ਇਹ ਜਵਾਬ ਹੁੰਦਾ ਕਿ ਯਾਰ ਟਾਈਮ ਲੱਗਦਾ, ਫਿਰ ਪਾਣੀ ਹਜ਼ਮ ਹੁੰਦਾ। ਕੁਛ ਲੋਕ ਗਰਮ ਪਾਣੀ ਬਣਾ ਕੇ ਦਿੰਦੇ ਵੀ ਨੇ ਤਾਂ ਕਿ ਉਹ ਚੱਲ ਜਾਏ, ਲੇਕਿਨ ਸਭ ਤੋਂ ਮੇਨ ਚੀਜ਼ ਹੈਗੀ ਟਾਈਮ, ਟਾਈਮ ਦਿਓ ਉਹਨੂੰ। ਹਾਂ,
चल पैंदा कबूतर काले ना पोग। अच्छा दो कंडीशन ने कबूतर या तलक होइए या गर्म होइए या ठंडा होइए दोवां च परवाज खराब कर जांदा अपने आप ही खराब हो जांदा। सानू किस तरह इलम होएगा कि यार आया ठंडा हो गया या गर्म हो गया तलक हो गया तेनू किस तरह ठीक किया जाए? मोस्टली कबूतर ठंडे हो गए खराब होंगे तलक कबूतर घट खराब होंगे ने, लेकिन वो भी दो तीन चीज़ा ने। देखो जिहड़ा कबूतर ठंडा ज्यादा हो जाता ना, एक तो जो उपरों आएगा ना पर छड़ गया है पर ही नहीं चलनगे बिल्कुल स्लो आएगा। फिर अक्सर कबूतर बेंदे बेंदे कट जाते हैं बार सामने बह गए सामने छाते डिग पे वो ठंडे कबूतर होंगे ने मोस्टली। तलक कबूतर होर तरह का होंगे फिर वो बह के तंग होंगे ने बहुत ज्यादा ठंडे कबूतर खुडे च नहीं सू पता लग सकता है लगता बिल्कुल लगता ठंडे कबूतर बगैर डान तो अं दस देंगे क्या ठंडा है। दो तीन चीज़ा होंगे एक तो वेठे वो दसेगी वेठ की रंगत दसेगी दूसरा जे कना के कोल वाल होंगे खड़े कर लेंदा कबूतर। अच्छा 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 हाँ वो ठंडा कबूतर होंगे कहीं वो अभी झंड भी कहते कि झंड खिलार लेंदा वाल खड़े कर लेंदा वो ठंडा कबूतर होगा 100% ठंडा। वेठ कड़े रंग की होगी वेठ दिए दो तीन कलर होंगे ने और लूज वेठ होएगी हार्ड नहीं होगी ओरी निस्बत जरा तला कबूतर जिन्होंने अभी गर्म कबूतर कहने दो तीन निशानियां एक तो बह के तल तेजी दहाएगा लंबे नहीं पेगा आगे तेजी दहाएगा जल्दी बहेगा लेकिन जिम्मे तड़ नहीं रहा तंग कर रहा तो एक्टिव होगा ज्यादा फिर दूसरी ब्लैक कलर की वेट करेगा ज्यादा फिर जी नोक की टिप है ना अगो टिप जी होंगी वह ब्लैक होगी पिंक नहीं होगी वही कबूतर तलख ज्यादा होगा तो दो चार कंडीशन है फिर वेठ भी ब्लैक कलर की ज्यादा होगी तो यह चीज़ों को पता चल जाता कि यार तलख होया है। तो एक कुदरती गल है मैं अपनी गल करना कि मैं जो मैं कबूतर डांदा मैं इं लगता जो मेरे गल कर देने मैं शक्ल देख के मैं आइडिया हो जाता हाँ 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 यार की मसला है मेरी मैं सोचना कि जो उड़ान वाली कबूतर अभी मैं करना ना उड़न वाले कबूतर देख के मैं इंजो मेरे गल कर रहे हैं मैंने बड़ी जल्दी उन्होंने नुस्ख का पता चलता कि कबूतर इस टाइम फिट नहीं है इन्हों की मसला है तो यही कबूतरबाजी है खाली नुस्खेपानी करना सादी नहीं होंगी कबूतर की तबीयत समझना कबूतरबाजी असर कि जो मालक राइट टाइम तो राइट डिसीजन ले ले और कबूतर की तबीयत समझ ले यार इन इस टाइम की मसला है इनू की करना चाहिए वो इंशाला बेहतरी वाले काम चला जाता बाकी इंसान यह गलती कर भी जाता ठीक हो गए। लो जी साहब जी हम नेरा पैन लगा उस तो पहले शॉप करा लीए तो साड़ी गुफ्तगु भी जारी रहेगी जी ठीक उस्ताद जी केड़ी ब्लड लाइन है यह ना नवी में बनाई है कि नस्ल तो नाम हाले कोई डिसाइड नहीं किया लेकिन मैं बड़े पसंद है मैं इन्होंने बड़ा फोकस कर रहा कोई इनशाला कोई छे अठ महीने ही ना कबूतर काफ़ी तादाद मेरे को आने इनशाला ये तीन चार क्रास ने ये फिरोजपुरी भी है ये मेरे फ्लक्शियर कबूतर भी ने एक मगर क्रास भी है चार क्रास ने जोड़े मेरे को कबूतर अवेलेबल ने ना अपने मैं वो चार तीन चार ये मिलाए ने तो ये मेरे फ्लक्शियर कबूतर ने उन्हों का भी क्रास है तो इनशाला बड़ा शानदार इन्हों की परफॉर्मेंस है इन्हों की शेप जी बनती है एल शेप यू शेप ए किस चीज़ की इक्कासी करती है? देखो पता की चीज़ हैगी लेंथ के हिसाब ना कबूतर दी उन्हें तीली देखो ना चपटी तीली बिल्कुल बारीक बिल्कुल बारीक तीली है तुम कभी भी जिंदगी इस तीली का कबूतर ठप्पा नहीं देखोगे। हाँ सही गल तो यह तीली बड़ी शानदार है फिर दरास हों जरा पूरा जरा ना एल बनता तो बगल का भी दराज होना ना बड़ा जरूरी है फिर यह चीज़ यदि चढ़ाव पर बड़ा शानदार कि कोई एयर गैप नहीं बन रहा। अच्छा शोल्डर कबूतर का वेखना तो किस तरह चैक करना? शोल्डर देखा तो जरा आसान तरीका है दस शोल्डर देखना तुम यह किल हों देखो हाँ जोड़ हों कबूतर का जिन्ना जोड़ क्लोज होएगा ना ए ला जोड़ कंधे के करीब जिन्ना यानी क्लोज होएगा छोटा होएगा उन्ना कबूतर अच्छा होएगा यह जरा जोड़ है इनके करीब होना चाहिए। हाँ जी लक के करीब खजाना तो शोल्डर एक तो उनके करीब तर होएगा। हाँ जी दूसरा किल है जेड़ा थे मेरा बाहर वाला किल है। हाँ जी चुप चुपना चाहिए बरीक कुंदे दी निशानी फिर तुम्हें इतों ही फील हो जाता कि ज्यादा गोश्त नहीं है पट्टी के उत्ते जिस तरह मैं फड़िया देखो चपटी होनी चाहिए। ठीक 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 दूसरा दुम है फिर दुम उन्नी भी हो ना चल जाएगा जो दुम कदा ना यदा यानी जी अस गंढ कहने यह नहीं ज्यादा मोटी होनी चाहिए देख लो यदि अख है चमकदार अख है पलक भी तीन चार आदि किस्म दी। हाँ जी बेस्ट या बेहतर पलक केड़ी है? देखो ये पलक जी ना ज्यादा तो अभी बरीक ही पसंद करने लेकिन यह नहीं कि मोटी नहीं उड़ती मोटी भी उड़ती है
ਹੁਣ ਇਹਦਾ ਕਲਰ ਦਾ ਨੋਕ ਦਾ ਕਲਰ ਦੇਖ ਲਓ ਜਿਸ ਤਰ੍ਹਾਂ ਦਾ ਇਹਦਾ ਆਪਣਾ ਕਲਰ ਹੈ ਨਾ ਉਸ ਹਿਸਾਬ ਨਾਲ ਇਹਦਾ ਨੋਕ ਦਾ ਕਲਰ ਹੈ ਬਿਲਕੁਲ ਜ਼ਿਆਦਾ ਬਲੈਕ ਨਹੀਂ ਹੈਗਾ ਬਰਾਊਨ ਟਾਈਪ ਹੈ ਅਤੇ ਇਹ ਵੀ ਮੇਰੇ ਕੋਲ ਹੁੰਦਾ ਸ਼ਾਮ ਤੱਕ ਉੱਡਦੇ ਨੇ ਕਬੂਤਰ ਇਹਨਾਂ ਨੂੰ ਕੋਈ ਨਾਂ ਦਿੱਤਾ ਨਾ ਇਹਨਾਂ ਦਾ ਪੁਰਾਣਾ ਨਾਮ ਮੈਂ ਰੱਖਿਆ ਸੀ ਲੋਰ ਚੈਂਪੀਅਨ ਹੁਣ ਮੈਂ ਜ਼ਰਾ ਨਾਂ ਇਹਨਾਂ ਦਾ ਇਨਸ਼ਾਅੱਲਾ ਚੇਂਜ ਕਰਨਾ ਕਿਉਂਕਿ ਮੈਂ ਇਹਨਾਂ ਨੂੰ ਹੁਣ ਚੇਂਜ ਕੀਤਾ ਥੋੜ੍ਹਾ ਜਿਹਾ ਥੋੜ੍ਹਾ ਇਹਨਾਂ ਦਾ ਫੁੱਲ ਵਿਊ ਇਸ ਤਰ੍ਹਾਂ ਫੜ ਕੇ ਹਾਂਜੀ ਕਿਉਂਕਿ ਮੇਰੇ ਕੋਲ 2011 ਔਰ 14 'ਚ ਨਾ ਇਹ ਮੇਰੇ ਬਗਲ ਪੜਨੀਆਂ ਜੀ ਇਲਾਕੇ ਦੇ ਇਹਨਾਂ ਦੇ ਬੱਚਾ ਚੈਂਪੀਅਨ ਹੋਇਆ ਅਤੇ ਹੁਣ ਇਹਨਾਂ ਦੇ ਵਿੱਚ ਮੈਂ ਯਾਨੀ ਇਹਦਾ ਬੈਗ 'ਤੇ ਫਿਰੋਜ਼ਪੁਰੀ ਵੀ ਆਇਆ ਵੇ ਇਹਨਾਂ ਇੱਕ ਸੂਰੀ ਪਰ ਵੀ ਹੈਗਾ ਵੇ ਅਤੇ ਇਹਨਾਂ ਦੇ ਜੌਂਸਰੇ ਵੀ ਨੇ 3-4 ਪਰ ਨੇ ਇਨਸ਼ਾਅੱਲਾ ਹੋਰ ਬੜੇ ਅੱਛੇ ਔਰ ਇੱਕ ਤਾਦਾਦ ਦੇ ਵਿੱਚ ਇਨਸ਼ਾਅੱਲਾ ਹੋਣਗੇ ਕਬੂਤਰ ਇਨਸ਼ਾਅੱਲਾ ਵਾਹ ਹੁਣ ਨੈਕਸਟ ਕਿਹੜੇ ਬਹਾਰ ਹੈ ਨੈਕਸਟ ਤੁਹਾਨੂੰ ਕਿਸੇ ਬਗਲ ਪਾਟੇ ਦਾ ਸ਼ੋਅ ਕਰਾਉਂਦੇ ਹਾਂ ਇਸ ਅੱਜ ਬਗਲ ਪਾਟੇ ਆ ਕੇ ਹਾਂਜੀ ਹਾਂ ਦੇਖੋ ਨਾ ਜਿਸ ਤਰ੍ਹਾਂ ਮੈਂ ਇਹਦੇ ਹੈਡ ਨੂੰ ਫੜਿਆ ਹੈ ਇਹਦੀਆਂ ਵੇਨਾਂ ਵੀ ਦੱਸ ਰਹੀਆਂ ਇਹਦੀ ਅੱਖ ਦੀ ਮੂਵਮੈਂਟ ਵੀ ਦੱਸ ਰਹੀ ਫਿਰ ਇਹ ਗਰਦਨ ਦੱਸ ਰਹੀ ਹੈ ਫਿਰ ਇਹ ਗਰਦਨ ਦੇ ਉੱਤੇ ਨਾ ਜਦੋਂ ਇੱਥੇ ਅਸੀਂ ਹੱਥ ਫੇਰਦੇ ਨਾ ਸਾਡਾ ਹੱਥ ਆ ਗਿਆ ਕਈ ਵਾਰੀ ਨਾ ਹੱਡੀਆਂ ਚੁੱਭਦੀਆਂ ਉਹ ਨਹੀਂ ਅੱਛੀ ਹੁੰਦੀ ਹੈ ਹੱਡੀ ਮੁਲਾਇਮ ਹੋਣੀ ਚਾਹੀਦੀ ਯਾਨੀ ਗਰਦਨ ਬਿਲਕੁਲ ਮੁਲਾਇਮ ਹੱਡੀ ਇਹਦੀ ਬਿਲਕੁਲ ਫੀਲ ਨਹੀਂ ਹੋ ਰਹੀ ਗਰਦਨ ਦੀ ਔਰ ਕਬੂਤਰ ਦੀ ਹੱਡੀ ਬਰੀਕੀ 'ਚ ਵੀ ਹੈਗੀ ਜੀ 90 ਨੰਬਰ ਕਬੂਤਰ ਔਰ ਤੁਹਾਨੂੰ ਇਹਦੇ ਪਰ ਵੀ ਦਿਖਾਉਂਦੇ ਹਾਂ ਇਹ ਪਰ ਘੱਟ ਤੁਹਾਨੂੰ ਨਜ਼ਰ ਆਏਗਾ ਤੁਸੀਂ ਮਾਸ਼ਾਅੱਲਾ ਕਾਫੀ ਕਬੂਤਰ ਦੇਖਦੇ ਹੋ ਇਹਦੇ ਪਰ 'ਚ ਇੱਕ ਖਾਸੀਅਤ ਇਹਦੇ 4 ਪਰ ਦੇਖ ਲਓ ਬਾਹਰ ਦੇ 7ਵਾਂ 10ਵੇਂ ਦੇ ਬਰਾਬਰ ਹੈ ਦੇਖ ਸਹੀ ਗੱਲ ਹੈ ਇਹ ਦੇਖੋ ਇੱਕ ਯੂਨੀਕ ਸੀ ਹਾਂ ਔਰ ਇਹਦਾ ਰਿਜ਼ਲਟ ਵੀ ਯੂਨੀਕ ਹੀ ਜੇ ਇਹ ਮੇਰਾ ਕਬੂਤਰ ਖੁਦ ਨੇ ਨਾ 2021 ਦੇ ਵਿੱਚ ਸ਼ਾਮ ਤੱਕ ਖੁਦ ਉੱਡਿਆ ਯਾਨੀ ਇਹਦਾ ਮੈਂ 8 ਪਰ ਦਾ ਬੱਚਾ ਪੁੱਟਿਆ ਸੀ 5-6 ਵਜੇ ਤੱਕ ਇਹਦੀਆਂ ਬੇਸ਼ੁਮਾਰ ਫਿਰਦਾ ਹੈ ਫਿਰ ਮੇਰੇ ਵਾਲਦ ਸਾਹਿਬ ਫੋਤ ਹੋ ਗਏ ਤੇਲ ਮਹਾਨਾ ਨਾਲ ਅਤੇ ਮੈਂ ਫਿਰ ਉਸ ਵਜੇ ਤੋਂ ਛੱਤ ਬੰਦ ਕਰਤੀ ਕਲੋਜ਼ ਕਰ ਦਿੱਤੀ ਫਿਰ ਮੈਂ ਉਹ ਕੰਟੀਨਿਊ ਨਹੀਂ ਰੱਖ ਸਕਿਆ ਮੁਕਾਬਲੇ ਅਤੇ ਇਹ ਮੈਂ ਫਿਰ ਘਰ ਲੈ ਆਇਆ ਸਾਂ ਉਸ ਤੋਂ ਬਾਅਦ ਇਹਦਾ ਇੱਕ ਬੱਚਾ ਮੈਂ ਛੱਡਿਆ ਪਿਛਲੇ ਸਾਲ ਸਰਦੀਆਂ 'ਚ ਐਤਕੀ ਪੁੱਠੀ ਜਰਨਲ ਫਿਰਦ 'ਚ 26 ਤਰੀਕ ਨੂੰ 26 ਮਈ ਨੂੰ ਇਹਦੀ ਪੁੱਠੀ ਰਾਤ ਰਹਿ ਗਈ ਸਲੇਟੀ ਨਿਕਲੀ ਸੀ ਸੁਬਹਾ ਹੀ ਪਹਿਲੀ ਬਾਜ਼ੀ ਪਈ ਸ਼ਾਮ ਨੂੰ 5 ਵਜੇ ਆਉਂਦੀ ਆ ਗਈ ਅਤੇ ਫਿਰ ਆਉਂਦੀ ਅੱਗੇ ਲੱਗ ਗਈ ਅਗਲੇ ਦਿਨ ਆਈ ਰਾਤ ਰਹਿ ਕੇ ਉਹ ਬੜੀ ਲਾਜਵਾਬ ਹੁੰਦੀ 90 ਨੰਬਰ ਇਹ ਉਹਦਾ ਬਾਪ ਹੈ ਅਤੇ ਇਹ ਮੇਰੇ ਕਬੂਤਰਾਂ ਦੀ 8ਵੀਂ 9ਵੀਂ ਪੀੜ੍ਹੀ 'ਚ ਵਾਹ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਕਿ ਜਦੋਂ ਮੈਂ ਕਬੂਤਰ ਦੇਖਦਾ ਨਾ ਕਿ ਯਾਰ ਜਿੱਥੋਂ ਸਟਾਰਟ ਹੋਏ ਸੀ ਉਹਨਾਂ ਨੂੰ ਬਹੁਤ ਬਿਹਤਰ ਇਹਦਾ ਦਾਦਾ ਪੜਦਾਦਾ ਸਭ ਮੇਰੇ ਕੋਲ ਨੇ ਕੁਛ ਐਕਸਪਾਇਰ ਹੋ ਗਏ ਨੇ ਕੁਛ ਹੈ ਨੇ ਅਤੇ ਇਹ ਬਹੁਤ ਸ਼ਾਨਦਾਰ ਹੈ ਯਾਨੀ 8ਵੀਂ 9ਵੀਂ ਪੀੜ੍ਹੀ 'ਚ ਆ ਕੇ ਮਜ਼ੀਦ ਬਿਹਤਰ ਹੋ ਗਿਆ ਮਜ਼ੀਦ ਬਿਹਤਰ ਹੋ ਗਿਆ ਵਾਹ ਬਹੁਤ ਰੇਸ਼ਮ ਮੁਲਾਇਮ ਹੈ ਅਤੇ ਉਦੋਂ ਫਿਰ ਰਿਜ਼ਲਟ ਵੀ ਹੈ ਸਭ ਤੋਂ ਮੇਨ ਚੀਜ਼ ਆਈ ਹੈ ਕਿ ਰਿਜ਼ਲਟ ਹੋਵੇ ਨਾਲ ਤਾਂ ਫਿਰ ਹੋਰ ਇੱਕ ਸੋਨੇ ਦੇ ਸੁਹਾਗਾ ਹੋ ਜਾਂਦਾ ਸਹੀ ਗੱਲ ਅਤੇ ਬਾਕੀ ਤੁਹਾਨੂੰ ਹੋਰ ਪਿੰਡਿਆਂ ਦਾ ਇੱਕ ਦੋ ਦਾ ਸ਼ੌਕ ਕਰਾਉਂਦੇ ਹਾਂ ਅੱਛਿਆਂ ਦਾ ਓਕੇ ਇਹ ਵੀ ਫਲਕ ਸ਼ੇਰ ਹੀ ਹਾਂਜੀ ਇਹ ਫਲਕ ਸ਼ੇਰ ਕਬੂਤਰ 88 ਨੰਬਰ ਇਹਦੀ ਮਾਂ ਬਹੁਤ ਉੱਡੀ ਮੇਰੇ ਕੋਲ 2020 ਦੇ ਵਿੱਚ ਪਹਿਲੀਆਂ 4 ਬਾਜ਼ੀਆਂ 5 ਤੋਂ ਪਾਰ ਬੈਠੀ ਸੀ 5ਵੀਂ ਬਾਜ਼ੀ ਉਸ ਥੱਲੇ ਆਈ ਹੋਈ ਅੰਧੇਰੇ 'ਚ ਬਹਿੰਦੀ ਬਹਿੰਦੀ ਚੀ ਲਾਈਆਂ ਅਤੇ ਰਾਤ ਰਹਿ ਗਈ ਔਰ ਬਹਾਦਰ ਕਬੂਤਰੀ ਦੀ ਦੌੜ 'ਚ 8 ਘੰਟੇ ਅੱਗੇ ਜਾ ਰਹੀ ਸੀ ਵਾਹ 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 ਲੇਕਿਨ ਉਹ ਬੈਟ ਦਾ ਕਿਹਾ ਕਿ 5 ਵਜੇ ਯਾਨੀ 4 ਬਾਜ਼ੀਆਂ 5 ਤੋਂ ਪਾਰ ਬੈਠੀ 5ਵੀਂ ਬਾਜ਼ੀ ਸ਼ਾਮ ਨੂੰ 7 ਵਜੇ ਆਈ ਸੀ ਬਿੰਦੀ ਬਿੰਦੀ 7:30 ਵਜੇ ਫਿਰ ਚੀਲ ਆਈਆਂ ਅਤੇ ਬੜੀ ਹਾਈਟ 'ਤੇ ਚਲੀ ਗਈ ਸੁਬਹਾ ਆਈ ਉਹ ਇਸ ਸਾਲ ਫਿਰ ਬਾਜ਼ੀ ਨਾ ਦੂਸਰੀ ਬਾਜ਼ੀ ਆਉਂਦੀ ਦੇ ਵਿੱਚ ਜ਼ਾਇਆ ਹੋ ਗਈ ਮਾਂ ਇਹਦੀ ਉਹਦੇ ਅੰਡੇ ਮੈਂ ਘਰ ਲਿਆ ਕੇ ਅਤੇ ਚਲਾਏ ਸਨ ਉਹਦੇ 'ਚੋਂ ਇਹ ਪੱਠਾ ਨਿਕਲਿਆ ਹੈ ਇਹ ਇਹਦੀ ਟੇਲ ਹੈ ਅਤੇ ਇਹ ਕਬੂਤਰ ਦੀ ਅੱਖ ਜੀ ਸਾਦਾ ਜਿਹਾ ਕਬੂਤਰ ਗੁਲਾਬੀ ਜੀ ਅੱਖ ਦਾ ਬਹੁਤ ਫਲਕਸ਼ੇਰਾਂ 'ਚ ਜੀ ਫਲਕਸ਼ੇਰ ਵਾਹ ਪੂਰਾ ਸਟਰਕਚਰ ਬਣਾਉਣਾ ਇਹਦੀ ਮਾਂ ਥੋੜ੍ਹੀ ਜਿਹੀ ਸੋ ਗਹਿਰੀ ਸੀ ਇਸੇ ਤਰ੍ਹਾਂ ਜਾਂਦੀ ਵੇਖੋ ਸ਼ੇਪ ਵੀ ਬਣਦੀ ਪਈ ਪੂਰੀ ਜੀ ਜੀ ਔਰ ਫੜਨ ਦਾ ਸਟਾਈਲ ਵੀ ਸਾਜੀ ਸਭ ਤੋਂ ਬੈਸਟ ਹੈ ਹੀ ਬਿਹਤਰੀਨ ਪਿੱਛੋਂ ਕਰਕੇ ਫੜਨਾ ਅਸਲ ਨਾ ਜਦੋਂ ਅਸੀਂ ਕਬੂਤਰ ਇਸ ਤਰ੍ਹਾਂ ਫੜਦੇ ਹੁੰਦੇ ਦੇਖੋ ਮੈਂ ਫੜਿਆ ਤੁਹਾਨੂੰ ਇੱਕ ਇੱਕ ਚੀਜ਼ ਉਹਦੀ ਅਜ਼ਾ ਨਜ਼ਰ ਆਉਂਦੇ ਨੇ ਮੈਂ ਕਹਿੰਦਾ ਜੀ ਕਬੂਤਰ ਨੂੰ ਫੜਨਾ ਇੱਕ ਆਰਟ ਹੈ ਫੜਨਾ ਵੀ ਆਰਟ ਤੁਸੀਂ ਸਹੀ ਤਰੀਕੇ ਨਾਲ ਕਬੂਤਰ ਫੜੋਗੇ ਨਾ ਅਤੇ ਕਬੂਤਰ ਦਾ ਤੁਹਾਨੂੰ ਹਰ ਚੀਜ਼ ਕਲੀਅਰ ਪਾਰਟਸ ਉਹਦੇ ਵੱਖਰੇ ਵੱਖਰੇ ਨਜ਼ਰ ਆਉਣਗੇ ਫੜਨਾ ਆਰਟ ਹੈ ਮੈਂ ਅਕਸਰ ਆਪਣੇ ਦੋਸਤਾਂ ਨੂੰ ਕਹਿੰਦਾ ਯਾਰ ਕਬੂਤਰ ਨੂੰ ਸਹੀ ਤਰੀਕੇ ਨਾਲ ਫੜੋਗੇ ਨਾ ਔਰ ਮੇਰੀ ਇੱਕ ਆਦਤ ਹੈ ਮੇਰੇ ਕੋਲ ਅਗਰ 100 ਬੰਦਾ ਕਬੂਤਰ ਦੇਖਣ ਆਇਆ ਨਾ ਅਤੇ ਜੋ 100 ਦਾ 100 ਬੰਦਾ ਕਬੂਤਰ ਫੜ ਕੇ ਇੱਕ ਕਬੂਤਰ ਦੇਖਦਾ ਮੈਨੂੰ ਜੱਜ ਕਰ ਲੈਂਦਾ ਕੀ ਦੇਖਦਾ ਜਾਂ ਕਿਹੜੀ ਕਿਹੜੀ ਚੀਜ਼ 'ਤੇ ਫੋਕਸ ਕਰਦਾ ਅਤੇ ਮੋਸਟਲੀ ਕਬੂਤਰਬਾਜ਼ ਨਾ ਮੇਰੇ ਦੋਸਤ ਨੇ ਭਾਈ ਨੇ ਕਹੀ ਉਹਨਾਂ ਨੂੰ ਕਬੂਤਰ ਫੜਨ ਦਾ ਤਰੀਕਾ ਨਹੀਂ ਠੀਕ ਦੇਖਣ ਦਾ ਤਰੀਕਾ ਨਹੀਂ ਠੀਕ ਜਿਹੜਾ ਬੇਸ ਹੈ ਤੁਸੀਂ ਉਹਨਾਂ ਨੂੰ ਦੇਖੋਗੇ ਤੁਸੀਂ ਕੁਛ ਨਹੀਂ ਦੇਖਿਆ ਸਹੀ ਗੱਲ ਅਤੇ ਬਸ ਇਸੇ ਤਰ੍ਹਾਂ ਹੀ ਹੈ ਕੋਸ਼ਿਸ਼ ਕਰਨੀ ਚਾਹੀਦੀ ਸਿੱਖਣ ਦੀ
ਵਾਹ ਵਾਹ ਇਹਨਾਂ ਚੋਂ ਜਿਹੜੇ ਗ੍ਰੇ ਨਿਕਲਦੇ ਉਹ ਵੀ ਵਾਹ ਜੀ ਮੈਂ ਵੀ ਦਿਖਾਉਂਦਾ ਵਾਹ ਸਾਹ ਜੀ ਕੀ ਬਾਤ ਇਹ ਬਗਲ ਪੋਟਾ ਪੁੱਠਾ ਔਰ ਇਹਨਾਂ ਦੇ ਵਿੱਚ ਨਾ ਤਿੰਨ ਤਰ੍ਹਾਂ ਦੇ ਕਲਰ ਨਿਕਲਦੇ ਮੇਰੇ ਕਬੂਤਰਾਂ 'ਚ ਕੁਦਰਤੀ ਮਸਲਾ ਇਹਨਾਂ ਸਲੇਟੀ ਜੋਸ਼ਰਾ ਜੋੜਾ ਲਾਇਆ ਹੋਗਾ ਸਲੇਟੀ ਨਿਕਲ ਆਏਗਾ ਜਿਸ ਤਰ੍ਹਾਂ 90 ਨੰਬਰ ਦਾ ਮੈਂ ਜ਼ਿਕਰ ਕਰ ਰਿਹਾ ਸਾਂ ਅਤੇ ਇੱਕ ਨੀਲਨੁਮਾ ਕਲਰ ਕੱਢ ਦਿੰਦੇ ਆ ਇੱਕ ਹੈ ਜੋਸ਼ਰਾ ਇਹਨਾਂ ਦਾ ਆਪਣਾ ਜ਼ਾਤੀ ਕਲਰ ਜਿਹੜਾ ਤਿੰਨ ਕਲਰ ਨੇ ਇਹਨਾਂ ਦੇ ਵਿੱਚ ਸਹੀ ਪਰ ਦੀ ਲੈਂਥ ਦੇਖ ਲਓ ਤੇਲੀ ਬੜੀ ਸ਼ਾਈਨਿੰਗ ਵਾਲੀ ਹਾਂਜੀ ਇਹ ਦੁੰਮ ਦੇਖ ਲਓ ਜੀ ਟੇਲ ਦੇਖ ਲਓ ਮਾਸ਼ਾਅੱਲਾ ਮੈਂ ਇਹਨਾਂ ਚੀਜ਼ਾਂ 'ਤੇ ਬੜਾ ਫੋਕਸ ਕਰਨਾ ਕੋਸ਼ਿਸ਼ ਕਰਨਾ ਕਿ ਯਾਰ ਜਿਹੜੀ ਚੀਜ਼ ਅਸੀਂ ਖੁਦ ਕਹਿੰਦੇ ਹਾਂ ਉਹ ਸਾਡੇ ਕਬੂਤਰਾਂ 'ਚ ਵੀ ਨਜ਼ਰ ਆਵੇ ਸਹੀ ਗੱਲ ਹੈ ਜੱਜ ਹੀ ਉੱਥੋਂ ਬੰਦਾ ਹਾਂ ਇਹ ਜੀ ਆਖੇ ਬਗਲ ਪਾਟੀ ਜੀ ਬਗਲ ਪਾਟੀ ਮਾਰਦੀ ਹੈ ਤਿੰਨ ਨੰਬਰ ਯਾਨੀ ਇਹਦੀ ਇੱਕ ਪੁੱਫੀ ਮੇਰੇ ਕੋਲ ਉੱਡੀ ਹੈ ਪੰਜ ਸਾਲ ਇੱਕ ਪੁੱਫੀ ਮੇਰੇ ਦੋਸਤ ਮੀਆਂ ਨਦੀਮ ਸਾਹਿਬ ਵਕੀਲ ਨਾਲ ਉਹਨਾਂ ਕੋਲ ਉੱਡੀ ਹੈ ਔਰ ਇਹ ਖੁਦ ਵੀ ਮੇਰੀ ਉੱਡੀ ਹੈ ਇਹ ਮਾਦੀ ਨਾ ਲੱਗਦੀ ਹੈ ਲੀਅਰਲੀ ਟਾਈਮ ਹਾਂ ਪਰ ਇਹ ਪਰ ਇਹਦਾ ਉੜਦੀ ਸੀ ਪੁੱਠੀ ਲੇਕਿਨ ਮੈਨੂੰ ਬੜੀ ਪਸੰਦ ਸੀ ਮੈਂ ਫਿਰ ਇਹਨੂੰ ਕਰ ਲਿਆ ਜੀ ਇਸ ਚੀਜ਼ ਨੂੰ ਨੋਕ ਕਹਿ ਰਹੇ ਸੀ ਤੁਸੀਂ ਜੀ ਇਹ ਨੁਕੀਲਾ ਪਰ ਕਹਿ ਰਹੇ ਸੀ ਹਾਂ ਨਹੀਂ ਨਹੀਂ ਉਹ ਬਿਲਕੁਲ ਹੀ ਜਿੰਦੀ ਟਿਪ ਨੋਕ ਵਾਲੀ ਹੁੰਦੀ ਮੈਂ ਉਹਦੀ ਗੱਲ ਕਰ ਰਿਹਾ ਇੰਨਾ ਕੁ ਤੇ ਸਾਜੀ ਬਹੁਤ ਅੱਛਾ ਕਬੂਤਰ ਹੁੰਦਾ ਇਹ ਜ਼ਰਾ ਜ਼ਿਆਦਾ ਪ੍ਰਵਾਜੀ ਕਬੂਤਰ ਹੁੰਦੇ ਨੇ ਬੁਰਾ ਲੇਕਿਨ ਜਿਹੜੀ ਮੈਂ ਸਮਝ ਰਿਹਾ ਸੀ ਨਾ ਬਿਲਕੁਲ ਜਿਹੜੀ ਨੋਕ ਬਣੀ ਹੁੰਦੀ ਹੈ ਟੇਲ ਇਹਦੀ ਇਹ ਕਲਰ ਇਹਦਾ ਬਾਈ ਨੰਬਰ ਪੇਅਰ ਹੈ ਮੇਰਾ ਸਤਾਈ ਨੰਬਰ ਸੋਰੀ ਅੱਛੇ ਰਿਜ਼ਲਟ ਹੈ ਅਸੀਂ ਮਾਦੀ ਤਿੰਨ ਨੰਬਰ ਇਹ ਤਿੰਨ ਨੰਬਰ ਬਰੀਡ ਹੈ ਯਾਨੀ ਬਗਲ ਪਾਟੇ ਜਿਹੜੇ ਮੇਰੇ ਕਬੂਤਰ ਨੇ ਇਹਨਾਂ ਦੀ ਨੰਬਰ ਸਨ ਯਾਨੀ ਕਿ ਮੇਰੇ ਕੋਲ ਹੈਗੇ 17 18 ਭਰਾ ਉਹ ਫਿਰ ਜਿਹੜੇ ਵੱਡਿਆਂ ਦੇ ਨੰਬਰ ਇਹਨਾਂ ਦੇ ਚੱਲਦੇ ਆ ਰਹੇ 3 ਨੰਬਰ 5 ਨੰਬਰ 7 ਨੰਬਰ 10 ਨੰਬਰ ਯਾਨੀ ਇੱਕ ਜੋੜੇ ਦੇ ਮੇਰੇ ਕੋਲ ਤਕਰੀਬਨ 17 ਭਰਾ ਸਨ ਅੱਛਾ ਸਰ ਜੀ ਇਸ ਸਾਲ ਨਾਲ ਗਰਮੀ ਵੀ ਬੜੀ ਹੈਵੀ ਪਈ ਹੈ ਹਾਂ ਕੋਈ ਬੜੇ ਲੋਕਾਂ ਦੇ ਨਾ ਕਬੂਤਰ ਗਏ ਵੀ ਨੇ ਹਾਂ ਕੋਈ ਸ਼ੱਕ ਨਹੀਂ ਇਸੇ ਤਰ੍ਹਾਂ ਹੀ ਮੇਰਾ ਆਪਣਾ ਬੜਾ ਨੁਕਸਾਨ ਹੋਇਆ ਮੈਂ ਥੋੜ੍ਹਾ ਇਹਨਾਂ ਲੇਟ ਹੋ ਗਿਆ ਕਬੂਤਰ ਥੋੜ੍ਹੇ ਲੇਟ ਕੱਢੇ ਤੇ ਉਹਦੇ ਜਦੋਂ ਕੋਈ ਥੋੜ੍ਹਾ ਨੁਕਸਾਨ ਹੋਇਆ ਪੱਠੀਆਂ ਪੁੱਠੇ ਕਾਫੀ ਜ਼ਿਆਦਾ ਹੋਏ ਲੇਕਿਨ ਫਿਰ ਵੀ ਜਿਹੜੇ ਮੇਰੇ ਕੋਲ ਬਾਜ਼ੀ ਕਬੂਤਰ ਲੱਗੇ ਸੀ ਦੀ ਬੈਸਟ ਲੱਗੇ ਸੀ ਯਾਨੀ ਅੱਛੇ ਪਰਫਾਰਮ ਕਰ ਰਹੇ ਸਨ ਉਹਨਾਂ 'ਚ ਯਾਨੀ ਮੈਂ ਜਿਹੜੀ ਜਰਨਲ ਫਿਰ ਤੁਮਾਰੀ ਨਾ ਆਖਰੀ ਲਾਸਟ ਉਸ ਦਿਨ ਵੀ ਮੇਰੇ ਤਕਰੀਬਨ ਕੋਈ 10-11 ਕਬੂਤਰ ਥੋੜ੍ਹੇ ਸਨ ਲੇਕਿਨ ਜਿਹੜੇ 10-11 ਕਬੂਤਰ ਮੈਂ ਡਾਏ ਨਾ ਉਹ ਪਹਿਲਾ ਕਬੂਤਰ 3 ਵਜੇ ਤੋਂ ਬਾਅਦ ਬੈਠਾ ਸੀ ਤੇ ਤਕਰੀਬਨ ਮੈਂ ਗੱਲ ਪੁੱਛਣਾ ਚਾਹ ਰਿਹਾ ਕਿ ਕੀ ਟੈਕਨੀਕ ਹੋਣੀ ਚਾਹੀਦੀ ਹੈ 6:30 ਵਜੇ ਤੱਕ ਬੈਠੇ ਕਿ ਉਹ 90 ਨੰਬਰ ਮੇਰੀ ਮਾਦੀ ਰਾਤ ਰਹਿ ਗਈ ਉਹ ਸੁਬਾਹ ਹੀ ਟੈਕਨੀਕ ਇਹ ਹੀ ਕਿ ਤੁਸੀਂ ਕਬੂਤਰ ਨਾਲ ਲਾੜ ਨਾ ਕਰੋ ਬਸ ਗੱਲ ਬੰਦਾ ਖਵਾਉਂਦਾ ਜ਼ਿਆਦਾ ਉਡਾਉਂਦਾ ਘੱਟ ਉਹ ਵੀ ਖਰਾਬੀ ਹੈ ਬੇਸ਼ੱਕ ਇਹਨਾਂ ਨੇ ਖਿਲਾਓ ਸੋਨੇ ਦਾ ਨਿਵਾਲਾ ਦੇਖੋ ਸ਼ੇਰ ਕੀ ਆਂਖ ਸੇ ਖਵਾਓ ਜ਼ਰੂਰ ਲੇਕਿਨ ਨਾਲ ਡੰਡਾ ਵੀ ਉਹਨਾਂ ਫੇਰੋ ਹਾਂਜੀ ਉੱਡਿਆ ਕਬੂਤਰ ਹੀ ਬਣਦਾ ਕੋਈ ਮਾਲਕ ਦਾ ਸਾਥ ਦਿੰਦਾ ਪਿਆਰ ਕਰੋਗੇ ਡਰੋਗੇ ਉਹ ਕਬੂਤਰਬਾਜ਼ੀ ਨਹੀਂ ਹੈਗੀ ਵਾਹ ਜਿਹੜਾ ਬੰਦਾ ਡਰ ਜਾਂਦਾ ਘਬਰਾ ਜਾਂਦਾ ਮੌਸਮਾਂ ਤੋਂ ਡਰਦਾ ਉਹ ਨਹੀਂ ਕਬੂਤਰਬਾਜ਼ੀ ਕਰ ਸਕਦਾ ਸਹੀ ਗੱਲ ਹੈ ਦਿਲ ਵੱਡਾ ਰੱਖਣਾ ਚਾਹੀਦਾ ਬੰਦੇ ਨੂੰ ਆਪਣੇ 'ਤੇ ਸੈਲਫ ਕੌਨਫੀਡੈਂਸ ਹੋਣਾ ਚਾਹੀਦਾ ਕਿ ਯਾਰ ਮੈਂ ਅਚੀਵ ਕਰ ਸਕਦਾ ਮੈਂ ਕਰ ਸਕਦਾ ਔਰ ਨਡਰ ਹੋ ਕੇ ਡਾਣੇ ਚਾਹੀਦੇ ਨੇ ਕਬੂਤਰ ਦੇਖੋ ਅਸੀਂ ਕਰਦੇ ਹਾਂ ਆਪਣੇ ਇੰਜੋਏ ਵਾਸਤੇ ਕਬੂਤਰਬਾਜ਼ੀ ਔਰ ਯਕੀਨ ਕਰੋ ਕਿ ਸਾਰਾ ਸਾਲ ਫਿਰਤਾਂ 'ਚ ਕਬੂਤਰ ਅਸੀਂ ਮਜ਼ਾ ਲੈਣਾ ਹੁੰਦਾ ਫਿਰਤਾਂ 'ਚ ਬਾਜ਼ੀ 'ਚ ਫਿਰ ਰਸ਼ ਇੰਨਾ ਹੁੰਦਾ ਦੋਸਤ ਆਏ ਗਏ ਉਹਨਾਂ ਨੂੰ ਮਿਲਣਾ ਮਿਲਾਉਣਾ ਮਾਮਲਾ ਸਾਰੇ ਦੇਖਣੇ ਦੁੱਖਣੇ ਉਹਦੇ ਲੋਕ ਦੋਸਤ ਇੰਜੋਏ ਕਰਦੇ ਨੇ ਅਸੀਂ ਤਾਂ ਫਿਰਤਾਂ 'ਚ ਇੰਜੋਏ ਕਰਦੇ ਹਾਂ ਅਤੇ ਇਸ ਲਈ ਡਰਨਾ ਨਹੀਂ ਚਾਹੀਦਾ ਅਗਰ ਤੁਸੀਂ ਜੋ ਡਾਂਨ ਲੱਗ ਪਏ ਹੋ ਨਾ ਤੁਹਾਨੂੰ ਇਹ ਕੌਨਫੀਡੈਂਸ ਹੋ ਜਾਂਦਾ ਜੇ ਅੱਲਾ ਨਾ ਕਰੇ ਤੁਹਾਡੇ ਕੋਲ ਦਰਮਿਆਨੇ ਪਰਿੰਦੇ ਰਹਿ ਗਏ ਮੈਂ ਉਹਨਾਂ ਨਾਲ ਵੀ ਫਾਈਟ ਕਰ ਲਾਂਗਾ ਅੱਛੇ ਹੋਣ ਤਾਂ ਫਿਰ ਤਾਂ ਕਿਆ ਬਾਤ ਹੈ ਬੰਦਾ ਦਲੇਰ ਹੁੰਦਾ ਅਤੇ ਜੇ ਅੱਛੇ ਚਲੇ ਵੀ ਜਾਂਦੇ ਤੁਸੀਂ ਫਿਰ ਵੀ ਦਿਲ ਨਾ ਹਾਰੋ ਦਿਲ ਨਾ ਛੱਡੋ ਉਹਨਾਂ ਦੇ ਨਾਲ ਹੀ ਗੇਮ ਕਰੋ ਇਨਸ਼ਾਅੱਲਾ ਅੱਛੀ ਗੇਮ ਹੋਏਗੀ ਇੱਕ ਸੈਲਫ ਕੌਨਫੀਡੈਂਸ ਹੋਣਾ ਚਾਹੀਦਾ ਇਨਸਾਨ ਨੂੰ ਕਿ ਯਾਰ ਮੈਂ ਕੰਮ ਕਰ ਸਕਦਾ ਔਰ ਬੜਾ ਕੋਈ ਐਡਾ ਮੁਸ਼ਕਲ ਨਹੀਂ ਮੈਂ ਕਹਿੰਦਾ ਸਭ ਤੋਂ ਮਜ਼ੇਦਾਰ ਔਰ ਆਸਾਨ ਗੇਮ ਜੇਡ ਦੀ ਅਗਰ ਤੁਹਾਨੂੰ ਵੱਲ ਆਈਏ ਤਾਂ ਜੋ ਮਜ਼ਾ ਜੇਡ ਦੀ ਗੇਮ ਦਾ ਨਾਗੇ ਨਾਗ ਦੀ ਤਾਂ ਉਹ ਕਿਸੇ ਗੇਮ ਦਾ ਮਜ਼ਾ ਨਹੀਂ ਹੈਗਾ ਠੀਕ ਹੋ ਗਿਆ ਸਾਹ ਜੀ ਇਹ ਦੇਖੋ ਨਾ ਇਹਦੀ ਹੱਡੀ ਕਿਸ ਤਰ੍ਹਾਂ ਇਹ ਕਸ਼ਤੀ ਨੂੰ ਖੁਦ ਹੀ ਬਣਦੀ ਪਈ ਹੈ ਅਤੇ ਇਹ ਨਾ ਬਗਲ ਪਾਟਾ ਕਬੂਤਰ ਮੇਰਾ 91 ਨੰਬਰ ਨਾ ਇਹ ਦੇਖੋ ਇਹਦਾ ਪਰ ਉਹ ਹੀ ਪਰ ਆ ਗਿਆ ਸੇਮ ਸਹੀ ਗੱਲ ਇਹਦੀ ਟੇਲ ਇਹਦੀ ਆਖੀ ਹੁਣ ਕਈ ਦੋਸਤ ਦੇਖੇ ਕਹਿਣਗੇ ਟੈਡੀ ਹਾਲਾਂਕਿ ਇਹਦੀ ਦੂਰ ਦੂਰ ਤੱਕ ਟੈਡੀ ਨਹੀਂ ਹੈਗਾ ਤਾਂ ਇਹ ਜ਼ਰੂਰ ਹੈ ਕਿ ਇਹਦੇ ਜਿਹੜੇ ਬਹੁਤ ਜਦਾਜ ਸਨ ਨਾ ਜੱਦ ਦੇ ਐਮਜੇ ਸੀ ਉਹਨਾਂ ਦੇ ਵਿੱਚ ਫਿਰੋਜ਼ਪੁਰੀ ਪਰ ਜ਼ਰੂਰ ਸੀ ਉਹਦੀ ਵਜ੍ਹਾ ਤੋਂ ਅੱਖ ਜਿਹੜੀ ਨਾ ਇਸ ਕਲਰ ਦੀ ਬਣਾ ਜਾਂਦਾ ਬੜੀ ਸ਼ੇਪ ਹੈਗੀ 91 ਨੰਬਰ ਕਬੂਤਰ ਨੇ
जी ये फिरोजपुरी कबूतर है। ये मेरे एक शिगिर्द ने मलक तनवीर साहब ने मैं उस्ताद किया है उन्होंने को फिरोजपुरी कबूतर ने बड़े अच्छे। मैं एक दिन लाइव शोक भी कराया सी अपने पेज तो उन्होंने को मैं कबूतर लैके आया अपने कबूतर लाने लिये देखो ना। लेकिन इन्हें मैंने बड़ा मायूस किया। तीन झोलों ने सर्दी की वजह से शायद बच्चे कट के मारे ने हूँ ये मैं फिर मादी चेंज की। मैं मादी ना मेरी खराब हुई है हूँ एक स्लेटी मादी मैं लाई बगल पट्टी ना ठीक ठीक हाँ। लेकिन बड़ा अच्छा है उ सेम पॉइंट ने जो मेरे कबूतर ने मेरे की यानी जो अच्छा कबूतर होगा तुम पॉइंट तक इस तरह फट के मारना उन्होंने को बड़े अच्छे फिरोजपुरी कबूतर ने छे सत भरा सन तो मैं बड़ा पसंद आया निशानी भी मैं उधर ही लाई थी उन्होंने तरफ ना दो पर कट्टे ये तो फिर मैं क्या मैं यार एक पट्ठा चाहिए तो कहीं जो मर्जी लाइ फिर मैं लैके आया सर ठीक हो वाह स्लेटी साजी बहाव जो इन्ना चो निकल देने जी मैं दिखा लो जी दोस्तों ए नहीं स्लेटी परिंदे मेरी बड़ी प्यार वाली कबूतरी इसे फिरोजपुरी ने लाई मैं जो फिरोजपुरी का शो कराया असल बेस है कबूतर ने मेरे यानी जी जरा सा इश्क है ना इन्होंने कबूतर का ही है लास्ट वाले वेखो पर किन्ने करीब तर है। हाँ जी ट्रेल है मेरे को बड़े शहजादे कबूतर ने और गर्मी च बड़ा मजा देते हैं मेरा ये सा शौक है कबूतर कराते हैं तकबर गुरूर नहीं होना चाहिए। असि कहने यार मैं इस तरह इंसान की हसी कुछ भी नहीं हैगी आज दिन सारी अल्लाह की जात पसंद है तकबर अल्लाह की जात अच्छा लगता क्योंकि वह साडा खालिक और मालिक है सानू ये अच्छा मैसेज देना चाहिए एक दूसरे ना कबूतरबाजी प्यार मुहब्बत को बताना चाहिए बजाय कि असं तकबर गुरूर आने पैदा करिए यार मैं बड़ा वड्डा मेरे नज़दीक कोई छोटा कबूतरबाजी वो भी काबिल एहतराम है क्योंकि साढ़े एक बरादरी कबूतरबाजी शौक न रिलेटिड है तो वह एहतराम करना चाहिए साढ़े तकबर गुरूर नहीं होना चाहिए इस चीज़ को खत्म करना चाहिए अपने अंदरों सारे प्यार देना चाहिए रिस्पैक्ट देनी चाहिए कोई छोटा शकीन है कोई वड्डा शकीन है जो शौक कर रहा है वो काबिल एहतराम है वो नाल मुहब्बत करनी चाहिए है ते तुसी कुछ नहीं कर सकते तो मिठा बोल ही बोल लो वो भी काफ़ी हुंदा है ते तकबर गुरूर नहीं इंसान नू करना चाहिए कि यार मैं बहुत वड्डा कबूतरबाज हाँ या मेरे अंदर इस तरह या मैं इनू हराता या मैं फलां नू इस तरह कर दिता यह चीज़ नहीं अप्रीशिएट करना चाहिए एक दूसरे को ठीक है तुसी भी कोशिश करो अज हरे हैं कल जित भी जावांगे अगर जो अज जीते हैं तो कल हार भी सकते हैं यह पार्ट ऑफ गेम है तो लेकिन है कि लड़ाई झगड़े वाला शौक बेईमानी वाला शौक धोखेबाजी वाला शौक किसी नीचा दिखाने वाला शौक वह वह चीज़ा नहीं होनी चाहिए कि असी शौक के रफड़ पाइए लड़ाई करिए नजायज़ किसी ज्यादती करिए चीज़ा नहीं होनी चाहिए शौक से सानू साफ सुथरा शौक करना चाहिए असं अलहमदुल्ला इन्ने साल शौक किया कभी किसी ना लड़ाई नहीं कोई झगड़ा नहीं कोई मामला नहीं कोई सानू नहीं उंगली नहीं खड़ी करेगा कि यार है गलत शौक करना तो वजह यही है कि कोशिश यह करी दी कि यार अच्छा शौक करके दिखाइए एक सानू ना मैं कहना कि जी मैं इसी शौक करने दिल की तस्कीन अस ਤੁਹਾਡਾ ਦਿਲ ਅੰਦਰੋਂ ਮੁਤਮਿਨ ਹੋਵੇ ਤੁਹਾਨੂੰ ਇੱਕ ਆਪਣਾ ਆਪਣੇ ਆਪ 'ਚ ਇੱਕ ਇੰਜੋਇਮੈਂਟ ਹੋਵੇ ਇਸ ਕਬੂਤਰਬਾਜ਼ੀ ਕੋਈ ਯਾਨੀ ਨਾ ਦੇ ਪੈਸਿਆਂ ਵਾਸਤੇ ਕਰੀ ਸੀ ਅਤੇ ਨਾ ਹੀ ਕੋਈ ਕਿਸੇ ਹੋਰ ਮਕਸਦ ਵਾਸਤੇ ਇਨਸਾਨ ਨੂੰ ਹੁੰਦਾ ਕਿ ਤੁਹਾਡੇ ਅੰਦਰ ਦਾ ਦਿਲ ਦੀ ਮੁਤਮਿਨ ਹੋਵੇ ਇੰਜੋਏ ਕਰਨ ਵਾਸਤੇ ਹੋਵੇ ਅੱਛਾ ਟਾਈਮ ਪਾਸ ਹੋਵੇ ਫਿਰ ਉਸ ਤੋਂ ਇਲਾਵਾ ਅੱਛਾ ਸ਼ੌਕ ਕਰਕੇ ਲੋਕਾਂ ਨੂੰ ਦਿਖਾਈਏ ਤਾਂ ਜੀ ਵਾਹ ਵਾਹ ਹੀ ਹੁੰਦੀ ਹੈ ਕਿ ਕੋਈ ਤੁਸੀਂ ਐਪਰੀਸ਼ੀਏਟ ਕਰੋਗੇ ਯਾਰ ਤੁਸੀਂ ਅੱਛਾ ਸ਼ੌਕ ਕੀਤਾ ਅੱਛੇ ਕਬੂਤਰ ਉਡਾ ਕੇ ਦਿਖਾਏ ਨੇ ਅਤੇ ਇਹ ਚੀਜ਼ਾਂ ਬੜੀਆਂ ਕੌਣ ਕਰਦੀਆਂ ਔਰ ਇਹਨਾਂ ਚੀਜ਼ਾਂ 'ਤੇ ਫੋਕਸ ਕਰਨਾ ਚਾਹੀਦਾ ਅਤੇ ਜਿਹੜੇ ਤੁਹਾਡੇ ਹਰੀਫ ਨੇ ਉਹ ਵੀ ਤੁਹਾਡੇ ਨਾਲ ਮੁਹੱਬਤ ਕਰਨ ਤੁਹਾਡੀ ਇੱਜ਼ਤ ਕਰਨ ਰਿਸਪੈਕਟ ਕਰਨ ਇੱਕ ਦੂਸਰੇ ਨੂੰ ਰਿਸਪੈਕਟ ਦੇਈਏ ਅਤੇ ਬਾਕੀ ਸਾਰੇ ਮਾਮਲਾ ਜ਼ਿੰਦਗੀ ਦੇ ਚੱਲਦੇ ਰਹਿੰਦੇ ਨੇ ਵਾਹ ਲਓ ਜੀ ਉਸਤਾਦ ਜੀ ਤੁਹਾਡਾ ਬਹੁਤ ਸ਼ੁਕਰੀਆ ਤੁਸੀਂ ਇਹ ਸਪੈਸ਼ਲ ਟਾਈਮ ਦਿੱਤਾ ਜੀ ਕੋਈ ਗੱਲ ਅਤੇ ਦੋਸਤੋ ਉਮੀਦ ਕਰਨਾ ਅੱਜ ਦਾ ਸ਼ੌਕ ਸ਼ਿਕਾਰ ਅੱਜ ਦਾ ਇੰਟਰਵਿਊ ਤੁਹਾਨੂੰ ਪਸੰਦ ਆਇਆ ਹੈਗਾ ਮਿਲਦੇ ਹਾਂ ਨਈ ਵੀਡੀਓ 'ਚ ਨਵੇਂ ਸ਼ੌਕ ਦੇ ਨਾਲ ਖੁਦਾ ਹਾਫਿਜ਼।